हेलो हेलो मर जावे बकरा ते खादा जांदा मीट ओदा खल दा बना के ढोल तबला मढ़ाया जांदा मर जावे हाथी कहंदे सवा लख मुल पैंदा दंदा दा बना के चूड़ा बीबियां दे पाया जांदा मर जावे शेर ता लुहा के ओदी खल ताई संतां ते महात्मा दा आसन बनाया जांदा हड मास नाड़ी चम बंदे दा नहीं किसे कम सिव्यां च रख के ता इस नूं जलाया जांदा जस अप जस पिछों रहिंदा करतार सिंघा योध्या का जस ही जहान विच गाया जांदा सो योधे संत फकर फकीर जिस धरती दे उत्ते बहिंदे आ धरती पूजण योग हुंदी आ ते अज भी आपां धन धन पीर बाबा रत्ता जी पिंड मोहन भंडारियां जिन्हां दे सलाना जोड़ मेले ते इकट्ठे होए आ सारिआं नूं बहुत सारी मुबारकबाद आ प्रधान साहब इकबाल सिंह जी बलजिंदर सिंह जी बाऊ सेठी पन्नू गोपी कंग सरबण आरती पाली आरती निर्मल सिंह पन्नू चंचल शर्मा और गुरजीत सिंह माल तस्वीर पन्नू मेजर लोहारका सारियां नूं दिली मुबारकबाद और इन्हां तों इलावा बलविंदर सिंह जी सरपंच धर्म सिंह जी कंग सरदूल सिंह जी कंग गुरप्रीत सिंह कंग सोनी डीजले कोटला सोनी डीजे कोटला सदर और सांझ स्टूडियो अड्डा दयाल तो सारे नूं बहुत सारी मुबारकबाद और इन्हां तों इलावा जिहड़े NRI वीर खास तौर दे उत्ते उन्हां नूं बहुत सारी मुबारकबाद दूर बैठिआं नूं रमन पन्नू कृपाल सिंह जी चेयरमैन मन्ना कंग अमन दिलजीत कंग रमिंदर पन्नू चन दिलप्रीत शेरा पन्नू ते शैली संधु समेत सारे नूं बहुत सारी मुबारकबाद ते आओ दोस्तों इंतजार दीआं घड़ियां खत्म करा
पेश कर लग्या तुहाडे सामने पंजाबी मां बोली दा ओ लाडला हीरा कलाकार जिहदी माखन मिठी आवाज एक नहीं बहुत सारिया सीढ़ी सुनिया क्योंकि कुड़ी चिरां तों विछड़ी एल्बम तो लैके झांजर एल्बम तक फुल लेंथ एल्बम रिलीज हुई सारिया तुसीं कबूलियां ते उस तों बाद जदों सिंगल ट्रैक का युग आया तो जट्टी तरीका जट 24 कैरट का रीसेंटली रिलीज साडा गाना दिल जानी इस गीत नूं बहुत सारा प्यार दे रहे हो दो कैसटां धार्मिक रिलीज हुई सिंह सूरमे अते शाने कौम जो सुनिया गई संभालिया गई एक पंजाबी फिल्म रिलीज हुई सी देसी रोमियो इस फिल्म दे विच हरजीत हरमन होरां नूं तुसीं एक्टर वजो कबूलिया ते आउण वाले समय च फिल्मां नूं प्यार दोगे गाणियां नूं प्यार दोगे लाइव शोज नूं प्यार दोगे इस उम्मीद नाल उहनां नूं तुहाडे रूबरू करन तों पहलां कहूंगा कि जिहदे पैरीं पाई आ छिलकणी जुत्ती पैरीं पाई आ छिलकणी जिहदे पैरीं पाई आ छिलकणी जुत्ती जिहदे पैरीं पाई आ ते सिर ते सोहणी टरबन आप जी दे रूबरू जनाब हरजीत हरमन सिंपल साउंड जिन्हां दी बदौलत रूबरू थैंक यू ਇਹ ਗੱਲ ਤਾਂ ਹਰ ਕੋਈ ਜਾਣਦਾ ਮੇਲਾ ਮੇਲੀਆਂ ਦਾ ਯਾਰਾਂ ਬੇਲੀਆਂ ਦਾ ਰਾਂਝਾ ਭਾਈਆਂ ਨੂੰ ਛੱਡ ਫਕੀਰ ਹੋਇਆ ਸਾਥ ਛੱਡ ਗਈ ਸੀ ਸਹੇਲੀਆਂ ਦਾ ਇੱਕ ਦਿਨ ਅਸਾਂ ਪਰਦੇਸੀਆਂ ਵੀ ਤੁਰ ਜਾਣਾ ਬੂਹਾ ਮਾਰ ਕੇ ਇਹਨਾਂ ਹਵੇਲੀਆਂ ਦਾ ਕਿਉਂਕਿ ਯੁੱਗ ਬੜਾ ਤੇਜ਼ ਬੜਾ ਫਾਸਟ ਆ ਗਿਆ ਭਾਗਾਂ ਵਾਲਿਓ ਮੇਰੀਆਂ ਭੈਣਾਂ ਬੈਠੀਆਂ ਬਜ਼ੁਰਗ ਬੈਠਿਆ ਸਾਰਾ ਨਗਰ ਇਲਾਕਾ ਇਕੱਠਾ ਹੋਇਆ ਬੈਠਾ ਸੋ ਮੈਨੂੰ ਲੱਗਦਾ ਕਿ ਇਹੋ ਜਿਹੇ ਸਮੇਂ 'ਤੇ ਉਹ ਲਾਈਨਾਂ ਚੰਗੀਆਂ ਲੱਗਦੀਆਂ ਗੁਰਬਾਣੀ ਦੀਆਂ ਕਿ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ ਸੋ ਪ੍ਰਮਾਤਮਾ ਆਪ ਸਭ ਨੂੰ ਚੜ੍ਹਦੀ ਕਲਾ ਬਖਸ਼ੇ ਸੋ ਜਿੰਨੇ ਵੀ ਧੰਨ ਧੰਨ ਪੀਰ ਬਾਬਾ ਰੱਤਾ ਪੀਰ ਜੀ ਦੀ ਪਵਿੱਤਰ ਜਗ੍ਹਾ ਦੇ ਉੱਤੇ ਇਸ ਸਲਾਨਾ ਜੋੜ ਮੇਲੇ ਦੇ ਵਿੱਚ ਤੁਸੀਂ ਇਕੱਠੇ ਹੋਏ ਹੋ ਦੁਆ ਕਰਦਾ ਪ੍ਰਮਾਤਮਾ ਜੀ ਅੱਗੇ ਕਿ ਆਪ ਸਭ ਦੀਆਂ ਮਨੋਕਾਮਨਾਵਾਂ ਪੂਰੀਆਂ ਕਰੇ ਮੇਰ ਭਰਿਆ ਹੱਥ ਰੱਖੇ ਸੋ ਪਲੀਜ਼ ਇੱਕ ਵਾਰ ਜ਼ੋਰਦਾਰ ਤਾੜੀ ਆਪਣੇ ਲਈ ਮਾਰ ਦਿਓ ਤੁਹਾਡੀ ਇੰਨੀ ਸ਼ਰਧਾ ਇਸ ਪਵਿੱਤਰ ਜਗ੍ਹਾ ਦੇ ਉੱਤੇ ਕਿਉਂਕਿ ਬੜੀ ਗਰਮੀ ਹੈ ਟੈਂਪਰੇਚਰ ਸਭ ਤੋਂ ਮੇਰੇ ਖਿਆਲ ਸਾਲਾਂ ਦੇ ਉੱਤੋਂ ਇਸ ਵਾਰ ਮੈਂ ਦੇਖ ਰਿਹਾ ਕਿ ਗਰਮੀ ਦਾ ਲੈਵਲ ਜਿਹੜਾ ਬਹੁਤ ਹਾਈ ਹੈ ਪਰ ਤੁਸੀਂ ਫਿਰ ਵੀ ਇਕੱਠੇ ਹੋਏ ਹੋ ਸੋ ਉੱਦਾਂ ਹੀ ਢਾਡੀ ਆਪਣੇ ਸਿੰਘ ਸ਼ੌਂਕੀ ਸਾਹਿਬ ਨੇ ਲਿਖਿਆ ਹੈ ਰੌਣਕ ਦੋ ਘੜੀਆਂ ਜਾਣਾ ਵਿਛੜ ਭਰਾਵੋ ਮੇਲਾ ਗੱਲ ਇੱਥੋਂ ਸ਼ੁਰੂ ਕਰਦੀਆਂ ਕਿਉਂਕਿ ਬੰਦੇ ਨੂੰ ਨਾ ਤਾਂ ਇਸ ਕਰਕੇ ਪਹਿਚਾਣਿਆ ਜਾਂਦਾ ਕਿ ਫਲਾਣਾ ਸਿੰਘ ਬਹੁਤ ਵੱਡਾ ਪੈਸੇ ਵਾਲਾ ਬੰਦਾ ਸੀ ਜਾਂ ਉਹਦੀਆਂ ਬਹੁਤ ਵੱਡੀਆਂ ਕੋਠੀਆਂ ਨੇ ਜਾਂ ਪੈਸੇ ਪੱਖੋਂ ਵੱਡਾ ਪਰ ਬੰਦੇ ਨੂੰ ਉਹਨੂੰ ਯਾਦ ਕੀਤਾ ਜਾਂਦਾ ਜਿਹਨੇ ਕਿਸੇ ਲਈ ਕੁਛ ਕੀਤਾ ਹੋਵੇ ਕਿਉਂਕਿ ਬੰਦਾ ਉਹ ਹੁੰਦਾ ਜਿਹੜਾ ਆਪ ਨਾ ਖੁਸ਼ ਹੋਵੇ ਜੀ ਤੋਂ ਦੂਜੇ ਸਾਰੇ ਖੁਸ਼ ਹੋਣ ਸੋ ਉੱਥੇ ਇਸ
मेले की शुरुआत करते हैं। आसक का प्यार दोगे माण दोगे समूह प्रबंधक कमेटी जी कि आए साल किसी ना किसी आर्टिस्ट को तुहाडे रूबरू करते हैं, सो उन्हें सहयोग देने तुसी स्वास्थक का माण दोगे प्यार दोगे। तू इस दुनिया दे विच बंदे आया के तू इस दुनिया दे विच ओ क्यों जान अपनी नूरों में ओ हाथ मारिया तेनू कुछ नहीं हो लपना हो क्यों अन्या वांगर ठोवें होर मरे तो तेनू लख खुशियां वे यारा लख खुशियां जब आपदा मरे ता तू रोवे ओ मंजूर करी ना तू कल दा वादा यो खबर है कल नू तू ना होवे खबर है कल नू तू ना होवे। रूप जवानी भई जिसनू अपनी अपनी कहना ओ जिसनू अपनी अपनी कहना बिलकुल की जवानी पारे की हथ लैके पारे की हथ लैके बनिया फिर बानी न मेला ढाई दिन की जिंदगानी भी मेला ढाई दिन की जिंदगानी भी मेला दो दिन का तिरले कूड़ चढ़ाते बड़े लोग परीता सारे तिरले कूड़ चढ़ाते बड़े लोग परीता सारे तिरले कूड़ चढ़ाते दिल लाए के तगा कमाते ने दिल लाए के तगा दिल लाए के तगा कमाते ने दिलदार दिलों के दो दिन का मेला नहीं जिंदड़िए ढाई दिन की दो दिन का मेला नहीं जिंदड़िए ढाई दिन की जिंदगानी क्यों पंडे तनवाने बने बड़े महंगे धर्म कथाने बने क्यों क्यों पंडे तनवाने बड़े महंगे धर्म क्यों क्यों पंडे तनवाने बड़े महंगे धर्म बिच सोने दे भगवान बने बिच सोने दे भगवान बने पैगान देन अग्या दो दिन का मेला नहीं जिंदड़िए दो दिन का मेला नहीं जिंदड़िए ढाई दिन की जिंदगानी पैसा पहला है वो वेले का दा मेला है जी जे कोर ना पैसा पहला है वो वेले का दा ए दुनिया एक चमेला है ए दुनिया एक ए दुनिया एक चमेला है वो वेले दुनिया ओ दिन का मेला
ਜਿੰਦੜੀ ਦੋ ਦਿਨ ਤਾਂ ਮੇਲਾ ਨੀ ਜਿੰਦੜੀਏ ਬਾਈ ਜਿੰਦੜੀ ਜਿੰਦਗਾਨੀ ਤੂੰ ਨੱਚ ਗਾ ਲੈ ਭੰਗੜੇ ਪਾ ਲੈ ਤੂੰ ਪੀ ਖਾ ਲੈ ਮੌਜ ਨੱਚ ਗਾ ਲੈ ਭੰਗੜੇ ਖਾ ਪੀ ਲੈ ਮੌਜ ਨੱਚ ਗਾ ਲੈ ਭੰਗੜੇ ਉਸ ਰੱਬ ਦਾ ਨਾਮ ਪਿਆ ਲੈ ਤੂੰ ਉਸ ਰੱਬ ਦਾ ਨਾਮ ਉਸ ਰੱਬ ਦਾ ਨਾਮ ਪਿਆ ਲੈ ਤੂੰ ਰਹੁ ਦੁਨੀਆਂ ਵਿੱਚ ਦੋ ਦਿਨ ਤਾਂ ਮੇਲਾ ਨੀ ਜਿੰਦੜੀਏ ਦੋ ਦਿਨ ਤਾਂ ਮੇਲਾ ਨੀ ਜਿੰਦੜੀਏ ਉਹ ਸਦਾਨਾ ਬਾਕੀ ਬੁੱਲ ਬੁੱਲ ਬੋਲੇ ਸਦਾਨਾ ਰੂਪ ਜਵਾਨੀ ਓਏ ਜਿਸ ਨੂੰ ਆਪਣੀ ਆਪਣੀ ਕਹਿਣਾ ਜਿਸ ਨੂੰ ਆਪਣੀ ਆਪਣੀ ਕਹਿਣਾ ਬਿਲਕੁਲ ਕੀ ਜੀ ਬਗਾਨੀ ਪਹਾੜੇ ਦੀ ਹੱਕ ਲੈ ਕੇ ਉਹ ਪਹਾੜੇ ਦੀ ਹੱਕ ਸੋ ਬਹੁਤ ਬਹੁਤ ਫਿਰ ਤੋਂ ਵਧਾਈ ਤੇ ਅਗਲਾ ਗੀਤ, ਕਿਉਂਕਿ ਕੁਛ ਨੱਚਣ ਵਾਲੇ ਕੁਛ ਰੋਮੈਂਟਿਕ ਸੌਂਗ ਕੁਛ ਇਹੋ ਜਿਹੇ ਗਾਏ ਜਿਹਨਾਂ ਨੂੰ ਬੇਹੱਦ ਪਿਆਰ ਦਿੱਤਾ। ਪੰਜਾਬ ਉਜਾੜਨ ਵਾਲੇ ਖੁਦ ਹੀ ਉੱਜੜ ਗਏ, ਪੰਜਾਬ ਗੁਰਾਂ ਦੀ ਕਿਰਪਾ ਦੇ ਨਾਲ ਵਸਦਾ ਹੈ, ਕਿਉਂਕਿ ਬਾਰਡਰ ਦੇ ਕੋਲ ਬੈਠੇ ਆ। ਜਦੋਂ ਵੀ ਵਿਪਤਾ ਪਈ ਤਾਂ ਪੰਜਾਬ 'ਤੇ ਪਈ, 1947 ਦੀ ਜਦੋਂ ਵੰਡ ਹੋਈ ਤਾਂ ਪੰਜਾਬ ਵੰਡਿਆ ਗਿਆ, ਫਿਰ ਹਿਮਾਚਲ ਅਤੇ ਹਰਿਆਣਾ ਦੋ ਸੂਬੇ ਹੋਰ ਪੰਜਾਬ ਦੇ ਵਿੱਚੋਂ ਬਣੇ, ਅਤੇ ਕੁਛ ਹਿੱਸਾ ਉਹ ਗੰਗਾਨਗਰ ਤੱਕ ਪੰਜਾਬੀ ਬੋਲਦਾ ਇਲਾਕਾ ਰਾਜਸਥਾਨ 'ਚ ਚਲਿਆ ਗਿਆ। ਇੱਕ ਛੋਟਾ ਜਿਹਾ ਪੰਜਾਬ ਸਾਡੇ ਹਿੱਸੇ ਆਇਆ, ਪਰ ਪਰਮਾਤਮਾ ਦੀ ਕਿਰਪਾ ਦੇ ਨਾਲ ਇਹੋ ਜਿਹੇ ਪੰਜਾਬ, ਅਮੈਰੀਕਾ, ਕਨੇਡਾ, ਇੰਗਲੈਂਡ, ਇਹੋ ਜਿਹੇ ਮੇਲੇ ਅਤੇ ਆਹੀ ਸਾਡਾ ਪੰਜਾਬੀ ਭਾਈਚਾਰਾ, ਉੱਥੇ ਵੀ ਇੱਦਾਂ ਦੇ ਮਾਹੌਲ ਆ। ਪਤਾ ਨਹੀਂ ਕਿੰਨੇ ਇੱਕ ਪੰਜਾਬ ਵੱਸ ਗਏ, ਪਰ ਜਿਨ੍ਹਾਂ ਨੇ ਪੰਜਾਬ ਨੂੰ ਬੁਰੀ ਨਜ਼ਰ ਨਾਲ ਧੱਕਿਆ ਜਾਂ ਉਜਾੜਨ ਦੀ ਕੋਸ਼ਿਸ਼ ਕੀਤੀ, ਪਰਮਾਤਮਾ ਦੀ ਬਖਸ਼ਿਸ਼ ਦੱਸਾਂ ਗੁਰੂਆਂ ਦੀ ਪਰ ਧਰਤੀ ਦੇ ਉੱਤੇ ਕਿ ਉਹਨਾਂ ਦਾ ਨਾਮੋ ਨਿਸ਼ਾਨ ਤੱਕ ਇਤਿਹਾਸ ਦੇ ਪੰਨਿਆਂ 'ਤੇ ਨਾ ਰਿਹਾ, ਪਰ ਪੰਜਾਬ ਫਿਰ ਵੀ ਗੁਰਾਂ ਦੀ ਕਿਰਪਾ ਦੇ ਨਾਲ ਹਮੇਸ਼ਾ ਵੱਸਦਾ ਹੀ ਰਿਹਾ। ਆਪ ਸਭ ਦੀ ਨਜ਼ਰ ਕਰਦਾ ਸਕਦਾ ਮਾਣ ਦਿਓ ਕੇ ਪਿਆਰ ਦਿਓ। ਅਸੀਂ ਲੋਕ ਹਾਂ ਪੰਜਾਬ ਦੇ ਪਰ ਬੋਲੇ ਮੂੰਹ ਆਈ ਗੱਲ ਹਾਂ ਬੋਲ ਦਿੰਦੇ ਬਿਫਤਾ ਮਾਰੇ ਬੰਦੇ ਨੂੰ ਜੇ ਲੋੜ ਪੈ ਜੇ ਅਸੀਂ ਖਜ਼ਾਨੇ ਤਜੋਰੀਆਂ ਖੋਲ ਦਿੰਦੇ ਖੋਲ ਦਿੰਦੇ ਜੇਕਰ ਇੱਜ਼ਤ ਸਾਡੀ ਨੂੰ ਕੋਈ ਹੱਥ ਪਾਵੇ ਉਹਨੂੰ ਸਦਾ ਲਈ ਮਿੱਟੀ ਵਿੱਚ ਰੋਲ ਦਿੰਦੇ ਪ੍ਰਗਟ ਲੋੜ ਜੇ ਪੈ ਜੇ ਕੌਮ ਤਾਈ ਜਿੰਦ ਹੱਸ ਕੇ ਫਾਂਸੀ ਤੇ ਤੋਲ ਦਿੰਦੇ ਜਿੰਦ ਹੱਸ ਕੇ ਫਾਂਸੀ ਤੇ ਤੋਲ ਦਿੰਦੇ ਉਜਾੜਨ ਵਾਲੇ ਖੁਦ ਹੀ ਉੱਜੜ ਗਏ ਪੰਜਾਬ
ਬੰਦਰਾਂ ਦੀ ਕਿਰਪਾ ਦੇ ਰਣ ਵਸਦਾ ਪੰਜਾਬ ਉਜਾਲ ਨਵਾਲੇ ਖੁਦ ਹੀ ਉੱਚੜ ਗਏ ਪੰਟਣ ਵਾਲੇ ਬੰਦ ਕੇ ਪੰਜ ਦਰਿਆਵਾਂ ਨੂੰ ਪੰਜਾਬ ਗੁਰਾਮ ਕਿਰਪਾ ਦੇ ਨਾਲ ਵਸਦਾ ਤਖਤ ਨੂੰ ਟਾਉਂਦੇ ਮਿਟ ਗਏ ਤਖਤ ਕਈ ਅਕਾਲ ਤਖਤ ਨੂੰ ਟਾਉਂਦੇ ਮਿਟ ਗਏ ਤਖਤ ਕਈ ਅਕਾਲ ਤਖਤ ਅਬਦਾਲੀ ਮੱਥੇ ਰੰਗੜ ਵਰ ਕੇ ਦਫ਼ਨ ਹੋਏ ਪੰਜਾਬ ਉਜਾੜ ਮਟਾਲੇ ਖੁਦ ਹੀ ਉੱਜੜ ਗਏ ਕਿਰਪਾ ਦੇ ਵਸਦਾ ਖਤਮ ਹੋਈ ਖਤਮ ਹੋਈ ਨਾ ਖਤਮ ਹੋਈ ਕਈ ਹਕੂਮਤ ਜ਼ੋਰ ਲਾਇਆ ਨਾ ਖਤਮ ਹੋਈ ਸਿੱਖ ਕੌਮ ਦੇ ਹੱਥ ਵਾਹਿਗੁਰੂ ਕਈ ਹਕੂਮਤ ਜ਼ੋਰ ਲਾਇਆ ਨਾ ਖਤਮ ਹੋਈ ਸਿੱਖ ਕੌਮ ਦੇ ਹੱਥ ਵਾਹਿਗੁਰੂ ਭਾਈ ਤਾਰ ਤੇ ਰਾਜੇ ਕਦੋਂ ਦੇ ਖਤਮ ਹੋਏ ਪੰਜਾਬ ਉਜਾੜਨ ਵਾਲੇ ਖੁਦ ਹੀ ਉੱਜੜ ਗਏ ਕਿਰਪਾ ਦੇ ਵਸਦਾ ਝੂਠੀ ਬੱਤੀ ਪ੍ਰਗਟ ਆਖਿਰ ਬੁੱਝ ਜਾਂਦੀ ਝੂਠੀ ਬੱਤੀ ਪ੍ਰਗਟ ਆਖਿਰ ਬੁੱਝ ਜਾਂਦੀ ਸੱਚਦਾਸੀ ਦਾ ਰਾਜ ਕਰੇਗਾ ਖਾਲਸਾ ਪੰਥ ਨੂੰ ਪਹੁੰਚਾਉਣ ਲਈ ਪੰਜਾਬ ਉਜਾੜਨ ਵਾਲੇ ਖੁਦ ਹੀ ਉੱਜੜ ਗਏ ਪੰਟਣ ਵਾਲੇ ਪੰਡ ਕੇ ਪੰਜ ਦਰਿਆਵਾਂ ਨੂੰ ਪੰਜਾਬ ਗੁਰਾਂ ਦੀ ਕਿਰਪਾ ਦੇ ਪੰਜਾਬ ਗੁਰਾਂ ਦੀ ਕਿਰਪਾ ਦੇ ਪੰਜਾਬ ਗੁਰਾਂ ਦੀ ਕਿਰਪਾ ਦੇ ਨਾਲ ਵਸਦਾ ਪੁੱਟੂ ਸ਼ਾਹ ਜੀ ਕਾਕੇ ਸਾਹ ਜੀ ਸੋ ਮੈਨੂੰ ਦੇਖ ਨਹੀਂ ਰਹੇ ਸੀ ਬੈਠੇ ਕਿੱਥੇ ਹੁਣ ਨਿਗਾਹ ਪਈ ਆ ਮੈਂ ਪਹਿਲਾਂ ਪਤਾ ਲੱਗ ਗਿਆ ਸੀ ਬਹੁਤ ਹੀ ਕਮੇਟੀ ਪੰਜਾਬੀ ਕਮੇਟੀ ਦੇ ਵਿੱਚ ਨਾ ਹੁਣ ਇਹ ਤਾਂ ਕਹਿਣਾ ਮੈਂ ਵੀ ਕੈਸਟਾਂ ਸੁਣਦਾ ਰਿਹਾ ਬੰਦਾ ਵੱਡਾ ਜਿਹਾ ਲੱਗਣ ਲੱਗ ਜਾਂਦਾ ਆਪਣੇ ਆਪ ਨੂੰ ਪਰ ਮੈਂ ਗਾਉਣਾ ਸ਼ੁਰੂ ਕੀਤਾ ਸੀ ਉਦੋਂ ਸਾਰੀਆਂ ਟੇਪਾਂ ਚੱਲੀਆਂ ਅਤੇ ਹੌਲੀ ਹੌਲੀ ਪ੍ਰਾਵਾਂ 'ਚ ਵੇਚਣ ਲੱਗੇ ਬੜਾ ਮੁਹੱਬਤ ਅਤੇ ਖੂਬਸੂਰਤ ਜੋੜੀ ਸੋ ਬਹੁਤ ਬਹੁਤ ਵਧਾਈ ਦਿੰਦਾ ਉਹਨਾਂ ਨੂੰ ਹਾਜ਼ਰੀ ਲਵਾਤੀ ਤੁਸੀਂ ਆਇਓ ਲਾਓਗੇ ਨਾ ਓਕੇ ਚਲੋ ਵਧੀਆ ਹੋਇਆ ਬਹੁਤ ਬਹੁਤ ਖੁਸ਼ੀ ਸਾਰੇ ਪਲੀਜ਼ ਇੱਕ ਵਾਰ ਜ਼ੋਰਦਾਰ ਤਾੜੀ ਮਾਰ ਦਿਓ ਇਸ ਖੂਬਸੂਰਤ
ਜੋੜੀ ਟਿਕੜੀ ਆ ਮੇਰਾ ਖਿਆਲ, ਤੁਸੀਂ ਵੀ ਨਾਲ ਹੋ। ਓਕੇ ਥੈਂਕ ਯੂ ਜੀ, ਬਹੁਤ ਬਹੁਤ ਜੀ ਆਇਆਂ ਨੂੰ। ਅਤੇ ਅਗਲਾ ਗੀਤ, ਕਿਉਂਕਿ ਗੀਤ ਥੋੜ੍ਹੇ ਜਿਹੇ ਗੱਲਾਂ ਦੇ ਨੇ, ਫਿਰ ਉਦੋਂ ਬਾਅਦ ਮਿੱਤਰਾਂ ਦਾ ਨਾਂ ਚੱਲਦਾ, ਸੁਣ ਸੁਣਾਉਣ ਨੂੰ ਤਾਂ ਕੁਛ ਹੁੰਦਾ ਨਹੀਂ, ਫਿਰ ਤਾਂ ਢੋਲਦੇ ਹੱਥ ਫੇਰਨਾ ਆਪਾਂ ਨੇ। ਜਿਹੜੇ ਹੁੰਦੇ ਸੀ ਆਵਾਜ਼ਾਂ ਦੂਰੋਂ ਮਾਰ ਦੇ ਕੋਲੋਂ ਦੀ ਲੰਘੇ ਬਿਨਾਂ ਬੋਲ ਕੇ, ਕਿਉਂਕਿ ਵਕਤ ਇਹੋ ਜਿਹਾ, ਪਤਾ ਨਹੀਂ ਲੱਗਦਾ ਕਦੋਂ ਗਾਉਣ ਵਾਲਾ ਬਣ ਜੇ, ਕਦੋਂ ਸ਼ੋਹਰਤ ਮਿਲ ਜੇ, ਫਿਰ ਬੰਦਾ ਲੱਭਦਾ ਨਹੀਂ ਕਦੇ ਜਾ ਕੇ ਮਿਲਦਾ। ਜਦੋਂ ਬੰਦਾ ਸ਼ੁਰੂਆਤੀ ਦੌਰ ਹੁੰਦਾ ਤਾਂ ਫਿਰ ਕੁਛ ਹੋਰ ਹੁੰਦਾ, ਜਦੋਂ ਬੰਦੇ ਕੋਲ ਚਾਰ ਪੈਸੇ ਇਕਨੋਮਿਕਲੀ ਸਟਰੋਂਗ ਹੋਵੇ ਤਾਂ ਫਿਰ ਬੰਦੇ ਦੀ ਨਿਗਾਹ ਵੀ ਬਦਲ ਜਾਂਦੀ, ਕੋਈ ਰੱਬ ਦਾ ਭਗਤ ਜਿਹੜਾ ਧਰਤੀ 'ਤੇ ਚੱਲਦਾ ਹੋਵੇ, ਲੀਡਰਾਂ ਦੀ ਵੀ ਬਦਲ ਜਾਂਦੀ ਹੈ ਵੋਟਾਂ ਤੋਂ ਬਾਅਦ, ਮਾਹੌਲ ਏਦਾਂ ਦਾ, ਕਿਉਂਕਿ ਸ਼ੁਰੂ ਤੋਂ ਹੀ ਚੜ੍ਹਦੇ ਸੂਰਜ ਨੂੰ ਦੁਨੀਆ ਸਲਾਮਾਂ ਕਰਦੀ ਆਈ ਆ। ਉਹ ਗੀਤ ਦੀ ਭਰਾਵਾਂ ਨੇ ਫਰਮਾਇਸ਼ ਕੀਤੀ, ਆਪ ਸਭ ਦੀ ਨਜ਼ਰ ਕਰਦਾ ਅੱਜ ਬਿਨਾ ਹੀ ਪਛਾਣੇ ਕੋਲੋਂ ਲੰਘ ਗਏ, ਅੱਜ ਬਿਨਾ ਹੀ ਪਛਾਣੇ ਕੋਲੋਂ ਲੰਘ ਗਏ, ਜੋ ਮਿਲਦੇ ਸੀ ਤੋੜ ਤੋੜ ਕੇ, ਜਿਹੜੇ ਹੁੰਦੇ ਸੀ ਆਵਾਜ਼ਾਂ ਦੂਰ ਮਾਰਦੇ ਕੋਲੋਂ ਵੀ ਲੰਘੇ, ਲੰਘੇ ਬਿਨਾ ਬੋਲ ਕੇ, ਸਾਹਾਂ ਤੋਂ ਪਿਆਰਾ ਸੀ ਕੇ ਆਖਦੇ ਅੱਜ ਅਸੀਂ ਕੌਣ ਹੋ ਗਏ, ਪਿਆਰ ਚਾਹੁੰਦੇ ਸੀ ਪਿੱਛੋਂ ਦੀ ਹਵਾ ਬਾਰੇ ਦਾ ਪੁਰੇ ਬਾਰੀ ਪਹੁਣ ਹੋ ਗਏ, ਹੁਣ ਬਾਰੀਆਂ ਵੀ ਉਹਨਾਂ ਬੰਦ ਕੀਤੀਆਂ, ਹੁਣ ਬਾਰੀਆਂ ਵੀ ਉਹਨਾਂ ਬੰਦ ਕੀਤੀਆਂ, ਜੋ ਰੱਖਦੇ ਸੀ ਬੂਹੇ ਖੋਲ ਗਏ, ਜਿਹੜੇ ਹੁੰਦੇ ਸੀ ਆਵਾਜ਼ਾਂ ਦੂਰੋਂ ਮਾਰਦੇ ਕੋਲੋਂ ਵੀ ਲੰਘੇ, ਕੋਲੋਂ ਵੀ ਲੰਘੇ ਬਿਨਾਂ ਬੋਲ ਕੇ, ਮੀਆਂ ਦੀ ਬੋੜ ਨਾ ਰਹੀ ਸਾਨੂੰ, ਟੋਟੀਆਂ ਨੂੰ ਫੇਰ ਕਿਹੜਾ ਪੁੱਛਦਾ, ਜਾਂ ਹੀਰਿਆਂ ਦੀ ਥੋੜ ਨਾ ਰਹੀ ਸਾਨੂੰ, ਸੋਨੇ ਤੋਂ ਵੀ ਮਹਿੰਗੇ ਮੁੱਲ ਵਾਪਸੀ ਦੇ, ਸਾਨੂੰ ਸੋਨੇ ਤੋਂ ਵੀ ਮਹਿੰਗੇ ਮੁੱਲ ਵਾਪਸੀ ਦੇ, ਕੱਖਾਂ ਦੇ ਪਾ ਗਏ ਰੋਲ ਕੇ, ਜਿਹੜੇ ਹੁੰਦੇ ਸੀ ਆਵਾਜ਼ਾਂ ਦੂਰੋਂ ਮਾਰਦੇ ਕੋਲੋਂ ਵੀ ਲੰਘੇ, ਕੋਲੋਂ ਵੀ ਲੰਘੇ ਬਿਨਾਂ ਬੋਲ ਕੇ, ਚੱਲਦੇ ਹਵਾ ਦਾ ਰੁੱਖ ਦੇਖ ਕੇ ਉਹਨਾਂ ਦਾ ਕਸੂਰ ਨਾ ਕੋਈ, ਇਹ ਤਾਂ ਪਰ ਕਿੱਟ ਇੱਦਾਂ ਹੀ ਹੁੰਦੀ ਆਈ ਏ, ਨਵਾਂ ਦਸਤੂਰ ਨਾ ਕੋਈ, ਰੱਖ ਤਰ ਤਨ ਦਿਲਾਂ ਚ ਛੁਪਾ ਕੇ, ਰੱਖ ਤਰ ਤਨ ਦਿਲਾਂ ਚ ਛੁਪਾ ਕੇ, ਫਾਇਦਾ ਕੀ ਆ ਦੁੱਖ ਭੁੱਲ ਕੇ, ਜਿਹੜੇ ਹੁੰਦੇ ਸੀ ਆਵਾਜ਼ਾਂ ਦੂਰ ਮਾਰਦੇ ਕੋਲੋਂ ਵੀ ਲੰਘੇ,
ਜੀ ਲੰਗੇ ਜੋ ਰੱਖ ਦੇ ਬੂਹੇ ਖੋਲ ਕੇ ਕੋਹਦੀ ਲੰਗੇ ਬਿਨਾ ਬੋਲ ਕੇ लो जी पहला खिंच लो फिर मैनू पता ही नहीं ना गाने बस हो गया जी रिवाज हो गया अजकल बहुत जरूरत है सो बहुत बहुत मेहरबानी ਜਦੋਂ ਵੀ ਗੀਤ ਹੋਵੇ ਕਿਉਂਕਿ ਮੈਨੂੰ ਪਤਾ ਵਕਤ ਅਡਵਾਂਸ ਹੋ ਗਿਆ ਹੁਣ ਸੀਡੀਆਂ ਵੀ ਫਿਜ਼ੀਕਲ ਰੂਪ ਪਤਾ ਹੀ ਨਹੀਂ ਤੀ ਇੱਡੀ ਛੇਤੀ ਵੱਧ ਲੂ ਪਹਿਲਾਂ ਅਸੀਂ ਫੋਟੋਆਂ ਜਾਂ ਫਿੱਟ ਕਰਨੀਆਂ ਜਾ ਕੇ ਫਿਰ ਦੇਖਣਾ ਵੀ ਕਿੱਥੇ ਕਿੰਨੀ ਵਿਕੀ ਹੁਣ ਕਿ ਵਿਊ ਜੇ ਆਉਂਦੇ ਆ ਉਹੀ ਦੇਖੀ ਜਾਂਦੇ ਨੇ ਕਈ ਵਾਰੀ ਸੋ ਵਕਤ ਆਪਣੀ ਚਾਲ ਚੱਲਦਾ ਗਿਆ ਪਰ ਜਦੋਂ ਵੀ ਪਿੰਡਾਂ 'ਚ ਆਉਂਦੇ ਹਾਂ ਤਾਂ ਸਾਨੂੰ ਤਾਂ ਸਾਡੇ ਉਹ ਵੇਲੇ ਯਾਦ ਆਉਂਦੇ ਨੇ ਜਦੋਂ ਸੱਥਾਂ ਪਿੰਡਾਂ ਦੀਆਂ ਗਲੀਆਂ ਬਨੇਰੇ 'ਤੇ ਬੋਲਦੇ ਕਾਂਬਾਂ ਦੀ ਗੱਲ ਹੋਵੇ ਉਹਨਾਂ ਫੁਲਕਾਰੀਆਂ ਦੀ ਗੱਲ ਹੋਵੇ ਉਹਨਾਂ ਚਰਖਿਆਂ ਦੀ ਤਰੰਜਣਾਂ ਦੀ ਗੱਲ ਹੋਵੇ ਤਾਂ ਦਿਲ ਦੇ ਵਿੱਚ ਇੱਕ ਖਿੱਚ ਪੈਦਾ ਹੁੰਦੀ ਜਿਹੜੀ ਕਿ ਇਸ ਗੱਲ ਦਾ ਸਬੂਤ ਦਿੰਦੀ ਹੈ ਕਿ ਅੱਜ ਵੀ ਸਾਨੂੰ ਉਹ ਚੀਜ਼ਾਂ ਚੰਗੀਆਂ ਲੱਗਦੀਆਂ ਨੇ ਹਜੇ ਤੱਕ ਤਾਂ ਮੇਰੀ ਆਂਟੀ ਦੀਆਂ ਭੈਣਾਂ ਬੈਠੀਆਂ ਕੁਛ ਕੁ ਚੀਜ਼ਾਂ ਨੂੰ ਜਾਣਦੀਆਂ ਹੋਣੀਆਂ ਛੋਟੇ ਛੋਟਿਆਂ ਨੂੰ ਨਹੀਂ ਪਤਾ ਹੋਣਾ ਵੀ ਕਿੱਦਾਂ ਹੋਇਆ ਕਿਉਂਕਿ ਕੋਈ ਨਾ ਕੋਈ ਤਿਉਹਾਰ ਹੁੰਦਾ ਕੁੜੀਆਂ ਪੇਕਿਆਂ ਦੇ ਘਰ ਇਕੱਠੀਆਂ ਹੁੰਦੀਆਂ ਮਿਲ ਗਿਲ ਲੈਂਦੀਆਂ ਕੋਈ ਤੀਆਂ ਦਾ ਬਹਾਨਾ ਬਣਾਇਆ ਹੋਇਆ ਸੀ ਲੋਕਾਂ ਨੇ ਕੋਈ ਮੇਲੇ ਦਾ ਬਹਾਨਾ ਹੋ ਗਿਆ ਪਰ ਹੁਣ ਤਾਂ ਫੋਨ 'ਤੇ ਪਤਾ ਲੱਗ ਜਾਂਦਾ ਤੜਕੀ ਨਾਨਕੀ ਕਰ ਲਈਦਾ ਬਿਲਕੁਲ ਭੂਆ ਦਾ ਹਾਲ ਵੀ ਫੋਨ 'ਤੇ ਪੁੱਛ ਲਈਦਾ ਮਿਲਣ ਦੀ ਲੋੜ ਹੀ ਨਹੀਂ ਪੈਂਦੀ ਕਈ ਵਾਰੀ ਕਿਉਂਕਿ ਜਿਹੜੀ ਮਿਲਣ ਦੀ ਭੁੱਖ ਹੁੰਦੀ ਆ ਗੱਲਾਂ ਬਾਤਾਂ ਨਹੀਂ ਹੁੰਦੀਆਂ ਉਹ ਫੋਨ 'ਤੇ ਬੰਦਾ ਹਾਏ ਹੈਲੋ ਕਰਕੇ ਇਹ ਵਕਤ ਦੀ ਗੱਲ ਰਹੀ ਪਰ ਮੈਨੂੰ ਚੰਗਾ ਲੱਗਦਾ ਕੋਈ ਨਾ ਕੋਈ ਗੀਤ ਚਰਖੇ ਦਾ ਹੋਵੇ ਇੱਕ ਗੀਤ ਸੀ ਕਿਉਂਕਿ ਮੈਂ ਚਾਦਰ ਕੱਢਦੀ ਬੈਠੀ ਦਰਵਾਜ਼ੇ ਪਾਵਾਂ ਮੋਰ ਉਡੀਕ ਦਾ ਗੀਤ ਆਸ ਰੱਖਦਾ ਤੁਹਾਨੂੰ ਪਸੰਦ ਆਊਗਾ ਮਾਣ ਦਿਓਗੇ ਥੈਂਕ ਯੂ ਮਾਰ ਕੇ ਬੇਚ ਦੋ
सोने मेरे बोल प्यार दी की हार जान बेबे तेरे दो टकिया सबसे ओकी जाने सबसे ओकी जाने हम दी की इश्क के दो और पे मैं काजल कर बैठे दरवाजे है पाम मोर आउंदियां ने ठंडी ना हवा इक अख सुई ते टिकी बे दूजी तकदी ते हेरी नारावा जब तेरी आवे सजना जदों आउंदियां ने ठंडी ना इक अख सुई ते टिकी बे दूजी तकदी ते हेरी हे मैं नी नी पाके परगत पुछाना तेरी मोहर पे मैं चादर कर बैठी दरवाजे है पाम मोहर पे ताड़ी तूड़ी मार दिया करो प्रभु बड़ी क्योंकि ताड़ी नाल हौसला जब बनया रहिंदा लगदा क्योंकि ताड़ी मैं नहीं कहना मेरे गाने करके कि खुशी का हर एक चीज़ का संबल जिहड़ा किसी चीज़ का कोई मकसद होंदा ताड़ियां का खुशी सारे साल बाद इकट्ठे हो पापा खुश रखे चढ़दी कला बख्शे डिंपल साउंड मैं आपे कह देना बड़ा प्यारा घट बंदे मिलते ने सोहना साउंड चलाउण वाले कुछ ਭਰਾ ਜਦੋਂ ਵੀ ਮਿਲਦਾ ਤਾਂ ਇੱਕ ਤਾਂ ਹੱਸਦਾ ਰਹਿੰਦਾ ਇੱਡੀ ਬਹੁਤ ਵੱਡੀ ਗੱਲ ਹੈ ਇਹ ਅਤੇ ਬਹੁਤ ਹੀ ਅੱਛਾ ਸਾਊਂਡ ਸਫਾਈ ਦੀ ਬਦੌਲਤੀ ਅੱਜ ਤੁਹਾਡੇ ਰੂਬਰੂ ਹੋਇਆ ਫਿਰ ਤੋਂ ਬਹੁਤ ਬਹੁਤ ਵਧਾਈ ਆਪ ਸਭ ਨੂੰ ਸੋ ਥੈਂਕ ਯੂ ਜੀ ਥੈਂਕ ਯੂ ਵੈਰੀ ਮੱਚ ਸੋ ਸ਼ੁਕਰੀਆ ਸੋ ਬੜੇ ਪਿਆਰੇ ਪਿਆਰੇ ਸ਼ਰੋਤੇ ਬੈਠੇ ਨੇ ਸੋ ਗਰਮੀ ਦਾ ਆਨੰਦ ਲੈ ਰਹੇ ਨੇ ਸੋ ਬੜਾ ਮਜ਼ਾ ਆ ਰਿਹਾ ਹੈ ਸਾਡੇ ਬੜੇ ਪਿਆਰੇ ਜਿਹੇ ਸਿੰਗਰ ਜਿਨ੍ਹਾਂ ਨੂੰ ਕਿਸੇ ਨਾਂ ਦੇ ਮੁਹਤਾਜ ਨਹੀਂ ਨੇ ਜਿਨ੍ਹਾਂ ਨੇ ਅਮੈਰੀਕਾ ਕੈਨੇਡਾ ਪੂਰੇ ਵਰਲਡ ਵਿੱਚ ਉਹਨਾਂ ਦਾ ਨਾਂ ਹੈ ਜ਼ਰਾ ਜ਼ੋਰਦਾਰ ਤਾੜੀਆਂ ਸਾਡੇ ਹਰਜੀਤ ਹਰਮਨ ਜੀ ਸੋ ਮੁਕੱਦਰ ਮੇ ਲਿਖਾ ਤੋ ਮਿਲ ਜਾਏਗਾ ਮੌਲਾ ਮੁਝੇ ਵੋ ਚੀਜ਼ ਦੇ ਜੋ ਮੇਰੇ ਮੁਕੱਦਰ ਮੇ ਨਹੀਂ ਹੈ ਸ਼ਾਮ ਹੋਤੇ ਹੀ ਚਿਰਾਗੋ ਕੋ ਬੁਝਾ ਦੇਤੇ ਹੈ ਦਿਲ ਹੀ ਕਾਫੀ ਹੈ ਉਨਕੀ ਯਾਦ ਮੇ ਜਲਨੇ ਕੇ ਲੀਏ ਬੜੇ ਧੋਖੇ ਖਾ ਕੇ ਬੈਠੇ ਹਾਂ ਜਿੰਦ ਮਸਾਂ ਬਚਾ ਕੇ ਬੈਠੇ ਹਾਂ ਭਾਵੇਂ ਤੁਸੀਂ ਪੱਥਰ ਦਿਲ ਦੇ ਹੋ ਬਟ ਅਸੀਂ ਰੱਬ ਬਣਾ ਕੇ ਬੈਠੇ ਹਾਂ ਸੋ ਰੱਬ ਵਰਗੇ ਸ਼ਰੋਤਿਆਂ ਦੇ ਦੀਦਾਰ ਹੋਏ ਨੇ ਸੋ ਬੜਾ ਪਿਆਰਾ ਜਿਹਾ ਮਾਹੌਲ ਬਣਿਆ ਹੋਇਆ ਸਾਡੇ ਹਰਜੀਤ ਹਰਮਨ ਜੀ ਜ਼ੋਰਦਾਰ ਤਾੜੀਆਂ ਜ਼ਰਾ ਉੱਪਰ ਹੱਥ ਕਰਕੇ ਤਾੜੀਆਂ ਹੋਣੀਆਂ ਚਾਹੀਦੀਆਂ ਨੇ ਸੋ ਸਾਡਾ ਬੜਾ ਪਿਆਰਾ ਜਿਹਾ ਸਿੰਗਰ ਹੈ ਸੋ ਉੱਪਰ ਹੱਥ ਕਰਕੇ ਜ਼ਰਾ ਜ਼ੋਰਦਾਰ ਤਾੜੀਆਂ ਮੈਨੂੰ ਆਵਾਜ਼ ਨਹੀਂ ਆਈ ਤਾੜੀਆਂ ਦੀ ਜਿੰਨਾ ਮੇਲਾ ਭਰਿਆ ਹੋਇਆ ਇਹ ਤਾੜੀਆਂ ਦੀ ਆਵਾਜ਼ ਤਾਂ ਬਿਲਕੁਲ ਨਹੀਂ ਆਈ ਸੋ ਥੈਂਕ ਯੂ ਵੈਰੀ ਮੱਚ ਸੋ ਰਿਸਪੈਕਟਿਡ ਸਰਦਾਰ ਲਖਬੀਰ ਸਿੰਘ ਪੰਨੂ ਸਾਹਿਬ ਜਿਨ੍ਹਾਂ ਦਾ ਇਸ ਮੇਲੇ ਵਿੱਚ ਬਹੁਤ ਸਹਿਯੋਗ ਹੈ ਸਾਡੇ ਰਮਨ ਜੀ ਪੰਨੂ ਜੀ ਐਂਡ ਮੰਨਾ ਕੰਗ ਜੀ
सो जिन्हों का इस मेले में बहुत सहयोग है असं उन्हों का वेलकम करते हैं, सो स्वागत करते हैं, सो थैंक यू वेरी मच। सो इतने बहुत महान महान शख्सियत पहुंचिया हुई ने, सो सत श्री अकाल जी साडे कोटू शाह जी एंड कविता पल्ला जी एंड काका शाह जी, जरा जोरदार ताड़ियां ला दो हासियां दे बादशाह कोटू जी एंड काका शाह जी, सो थैंक यू, ये भी कहे ना दे मोहताज नहीं ने, सो थैंक यू वेरी मच। सो प्लीज कम ऑन द स्टेज साडे हरमन जी, हरजीत हरमन जी, सो थैंक यू वेरी मच हरमन जी, थैंक यू वेरी मच। सो बहुत प्यारे शब्द साडी तारीफ च, नीतू मैडम जी अमृतसर तो बोल के गए ने कि बहुत घट कुड़ियां इस फील्ड दे विच ने, सो बहुत बहुत बधाई पहली बार मिले, प्लीज जोरदार ताड़ी मार दिओ। लो जी पोटू शाह जी, तो बाद तैयार रहो, बस एक गाना गा के फिर मैं थोड़ा भी इंजॉय करना, कुछ मैं भी देख लूंगा, बहुत बहुत मेहरबानी। सीधी साधी जट्टी साडी परियां तो सोहणी सी कि लैणा किसे दे मुख शिंगारे तो मित्र अपने ठीक हुंदा सारा कुछ, वो गीत जिसनू सोचा नहीं इन्ना मुहब्बत आप सब ने दिते, आप सब की नजर सिद्धी साधी जट्टी साधी परियां तो सोहनी, परियां तो सोहनी अभी की लैना किसे दे मुख शिंगारे तो मित्रा, साढ़े पिंड अभी कि लैने नकली रूप निखारे तो सिद्धी साधी जट्टी साधी परियां तो सोहनी, परियां तो सोहनी अभी कि लैना किसे दे मुख शिंगारे तो खेता बिचली खुली बई मेरा रूप रूप भर असी की लैना किसे दे चवारे तो हरे भी मित्रों
ਸੱਚੀ ਰੱਖ ਸੋ ਆਪੀ ਰੱਖਦੀ ਏ ਦੱਸ ਅਸੀਂ ਕੀ ਲੈਣਾ ਚਿਕਨ ਕਰਾਰੇ ਤੋਂ ਸੋ ਹੁਣ ਸੱਦਾ ਮੈਂ ਦੇ ਮੈਂ ਮੈਡਮ ਆਓ ਜੀ ਫੋਟੋ ਸ਼ਾਹ ਜੀ ਤੋਂ ਸੋ ਫਿਰ ਮੇਰੇ ਵੱਲੋਂ ਬਹੁਤ ਬਹੁਤ ਵਧਾਈ ਬਹੁਤ ਚਿਰ ਬਾਅਦ ਭਰਾ ਮਿਲੇ ਅੱਜ ਥੈਂਕ ਯੂ ਸੋ ਸ਼ੁਕਰੀਆ ਇਹਨਾਂ ਨੇ ਮਾਂ ਬੋਲੀ ਦੀ ਬਹੁਤ ਸੇਵਾ ਕੀਤੀ ਹੈ ਸੋ ਪੰਜਾਬੀ ਬੋਲੀ ਨਾਲ ਇਹਨਾਂ ਦਾ ਬਹੁਤ ਪਿਆਰ ਹੈ ਸੋ ਜ਼ੋਰਦਾਰ ਤਾੜੀਆਂ ਹਰਜੀਤ ਹਰਮਨ ਜੀ ਸੋ ਥੈਂਕ ਯੂ ਵੈਰੀ ਮਚ ਸੋ ਸ਼ੁਕਰੀਆ ਜ਼ਿੰਦਗੀ ਕੇ ਮੇਲੇ ਕਭੀ ਕਮ ਨਾ ਹੋਗੇ ਅਫਸੋਸ ਕੇ ਕਭੀ ਹਮ ਨਾ ਹੋਗੇ ਕਹਿੰਦੇ ਰੰਗ ਬਿਰੰਗੀ ਦੁਨੀਆਂ ਤੇ ਰੰਗ ਬਿਰੰਗੇ ਮੇਲੇ ਵੇ ਦੋ ਗੱਲਾਂ ਕਰੀਏ ਫਿਰ ਸਬੱਬੀ ਮੇਲੇ ਕਹਿੰਦੇ ਬਚਪਨ ਵਰਗੀ ਮੌਜ ਨਹੀਂ ਲੱਭਣੀ ਬਚਪਨ ਵਰਗੀ ਮੌਜ ਨਹੀਂ ਲੱਭਣੀ ਤੇ ਭਾਵੇਂ ਲੱਖ ਬਹਾਰਾਂ ਮੇਲੇ ਮਿੱਤਰਾਂ ਦੇ ਯਾਰਾਂ ਨਾਲ ਬਹਾਰਾਂ ਸੋ ਯਾਰ ਅਣਮੁੱਲੇ ਹਵਾ ਦੇ ਬੁੱਲੇ ਸੋ ਦੋਸਤਾਂ ਦੀ ਮਹਿਫਿਲ ਸੋ ਸਾਡੇ ਐਨ ਆਰ ਆਈ ਦੋਸਤ ਸੋ ਜਿਨ੍ਹਾਂ ਨੇ ਬਾਹਰ ਤੋਂ ਬਹੁਤ ਸਾਰਾ ਪਿਆਰ ਭੇਜਿਆ ਹੈ ਸਾਡੇ ਰਮਨ ਪੰਨੂ ਜੀ ਐਂਡ ਮੰਨਾ ਕੰਗ ਜੀ ਐਂਡ ਅਮਨ ਜੀ ਦਿਲਜੀਤ ਕੰਗ ਜੀ ਐਂਡ ਚੰਨਪ੍ਰੀਤ ਪੰਨੂ ਸਾਹਿਬ ਐਂਡ ਦਿਲਪ੍ਰੀਤ ਪੰਨੂ ਜੀ ਐਂਡ ਰਮਿੰਦਰ ਸਿੰਘ ਪੰਨੂ ਸਾਹਿਬ ਐਂਡ ਸ਼ੈਲੀ ਸੰਧੂ ਜੀ ਐਂਡ ਤਲਜਿੰਦਰ ਸਿੰਘ ਪੰਨੂ ਸਾਹਿਬ ਜਿਨ੍ਹਾਂ ਨੇ ਬਹੁਤ ਸਾਰਾ ਪਿਆਰ ਭੇਜਿਆ ਹੈ ਸੋ ਥੈਂਕ ਯੂ ਵੈਰੀ ਮਚ ਸੋ ਸਾਡੇ ਪ੍ਰਧਾਨ ਸਾਹਿਬ ਰਿਸਪੈਕਟਿਡ ਸਰਦਾਰ ਇਕਬਾਲ ਸਿੰਘ ਜੀ ਸੋ ਉਹਨਾਂ ਵੱਲੋਂ ਵੀ ਬੜਾ ਪਿਆਰਾ ਜਿਹਾ ਮਾਣ ਮਿਲਿਆ ਹੈ ਸਾਡੇ ਵੋਇਸ ਪ੍ਰਧਾਨ ਸਾਡੇ ਸੇਠੀ ਪੰਨੂ ਜੀ ਉਹਨਾਂ ਵੱਲੋਂ ਵੀ ਬੜਾ ਪਿਆਰਾ ਜਿਹਾ ਮਾਣ ਮਿਲਿਆ ਹੈ ਸੋ ਥੈਂਕ ਯੂ ਵੈਰੀ ਮਚ ਸੋ ਸ਼ੁਕਰੀਆ ਇੱਕ ਵਾਰੀ ਰੱਤਾ ਪੀਰ ਬਾਬਾ ਜੀ ਦੇ ਨਾਂ ਤੇ ਜ਼ਰਾ ਜ਼ੋਰਦਾਰ ਤਾੜੀਆਂ ਜਿਨ੍ਹਾਂ ਨੂੰ ਬਾਬਾ ਜੀ ਦੇ ਨਾਲ ਪਿਆਰ ਹੈ ਜ਼ੋਰਦਾਰ ਤਾੜੀਆਂ ਸੋ ਹੁਣ ਤੁਹਾਡੇ ਸਾਹਮਣੇ ਰੂਬਰੂ ਕਰਨ ਜਾ ਰਹੀ ਹਾਂ ਉਸ ਮਹਾਨ ਸ਼ਖਸੀਅਤ ਨੂੰ ਜਿਨ੍ਹਾਂ ਨੂੰ ਕਿਸੇ ਗੱਲ ਦੇ ਮੁਹਤਾਜ ਨਹੀਂ ਨੇ ਸਾਡੇ ਕਾਕੇ ਸ਼ਾਹ ਜੀ ਹਾਸਿਆਂ ਦੇ ਬਾਦਸ਼ਾਹ ਸੋ ਪਲੀਜ਼ ਕਮੈਂਟ ਦ ਸਟੇਜ ਕਾਕੇ ਸ਼ਾਹ ਜੀ ਸੋ ਥੈਂਕ ਯੂ ਥੈਂਕ ਯੂ ਜੀ ਥੈਂਕ ਯੂ ਹਾਂਜੀ ਮੈਂ ਆ ਤਾਂ ਗਿਆ ਜੀ ਪਰ ਤਾੜੀਆਂ ਮੇਰੀ ਭੂਆ ਨੇ ਵਜਾਉਣੀਆਂ ਹਾਂ ਤਾੜੀ ਵਜਾ ਦਿਓ ਜ਼ੋਰਦਾਰ ਜਿਹਨਾਂ ਦੇ ਹੱਥ ਖਾਲੀ ਨੇ ਜਿਹਨਾਂ ਦੇ ਹੱਥ ਵਿੱਚ ਗਲਾਸ ਜਾਂ ਜਵਾਕ ਨੇ ਉਹ ਤਾੜੀ ਰਹਿਣ ਦਈਓ ਕਿਉਂਕਿ ਗਲਾਸ ਛੁੱਟ ਜਾਊਗਾ ਤਾਂ ਜਵਾਕ ਐਵੇਂ ਨਹੀਂ ਜਾਇਜ਼ ਕੁੱਟ ਜਾਊਗਾ ਕਿਉਂਕਿ ਤਾੜੀ ਤਾਂ ਮਾਰਨੀ ਤਾੜੀ ਮਾਰ ਦਿਆ ਕਰੋ ਜੀ ਕਿਉਂਕਿ ਤਾੜੀ ਦੇ ਨਾਲ ਥੋੜ੍ਹੀ ਜਿਹੀ ਫਾਇਦੇ ਬਹੁਤ ਆ ਵੀ ਚਲੋ ਲਾਗੇ ਛਾਗੇ ਕਿਤੇ ਪੱਖਾ ਨਹੀਂ ਲੱਗਾ ਤੁਹਾਡੀ ਤਾੜੀ ਨਾਲ ਕੀ ਪਤਾ ਅਗਲੇ ਨੂੰ ਹਵਾ ਹੀ ਆ ਜਾਵੇ ਹੈ ਨਾ ਹਾਂ ਸਿਰ ਠੀਕ ਠਾਕ ਹੋ ਜੀ ਚਲੋ ਵਧੀਆ ਵਧੀਆ ਜੀ ਬੜੇ ਪਿਆਰ ਸਤਿਕਾਰ ਨਾਲ
पिछले 5-6 सालों तो भोटू शाह जी इस दरबार से हाजरी ला रहे हैं। हर साल सुहावन ही बनता मेरा, कभी बाहर होना कभी हूँ भी हरमन भाई होनी माए तो भोटू भाजी 10 दिन पहले इंग्लैंड से साडे शो से, सो इतने हम मेलियां का सीजन शुरू हो गया, तो मैं क्या चलो ऐतकी बड़ा अच्छा लग्या। स्पैशल शुक्रगुजार हाँ बत्रा साहब के, उन्होंने सारी प्रबंधक कमेटी के, थोड़े सारे लगे नगर के, क्योंकि थोड़े मेले का नाम बहुत सुनिया भोटू शाह जी तो, सो अज भोटू शाह जी का हुक्म होया कि चलो अज थानू भी मेले तो लेके चलते हैं। हाँ जी भैन जी बह जाओ, ओ भैना टाइम कदों बहना, तुसी ठीक हो भैना, ठीक हो तो सारिया लंगर खा लिया, लंगर अच्छा पैक करा लिया, हाँ जिहड़े काम आए वो काम पहला करना, मत्था कोई नहीं कल टेक जाएंगे खाधी कड़ी। मैं बड़े बड़े मेलियां वेखिया जाके भैणा लंगर नूं इदां पैंदियां, पता नहीं की होया हुंदा, बंदा बाल्टी ले कहिंदा दाल जी दाल जी दाल जी, मुंडे नूं परे चक के मार दिया डोलू पहला भर दे, कहिंदी कोई नहीं भोलू तां अगले साल ही बाजू तू डोलू भर दे। सो इस करके प्यार करना चाहिए, मेरा नाम काके शाह या भोटू शाह, बहुत बारी टीवी से वेख्या होगा, अज मैं ता नहीं पहचान हो रहा है क्योंकि अज मैं नहा के आया, तुसी जो भी टीवी से वेखिया नाली च डिगया ही वेखे होना, कभी गटर च कभी नाली च कभी गाय थले कभी मझ थले कभी झोटे नहीं झोटे थले नहीं, भी मैं जो भी गाने किए किन्ने साडा भैया कुटिया मैं गई सी मझ चोन इदा इदा के गाने तुम मैंने वेखे है, सो बड़ा मुश्किल ना चिट्टा होया कि मैं बाहरले मुल्कों के टूर लगते सोहनिया क्रीमा चलिया भाई उधर चिट्टे हो जाइए। वैसे भी पंजाब चो दो ही कलाकार सोहने हैं, एक मैं ते दूजा सावरकोटी, हाँ मेरे पुत आ जा की गल होगी, अच्छा जी डैडी का नाम मेजर सिंह है, सो जर्मनजीत एक छोटा जहा बच्चा है जी, ये मम्मी डैडी गवाच गए है, सो दरबारा तो बच्चे लैन आईदा जी किसी देन नहीं आईदा, जे ये मम्मी पापा बाकी कामों वेले हो गए होन तो प्लीज़ अपने साहबजादे क्योंकि बिल्कुल स्टे इन स्टेज पर ले आओ जी, इतों आके लै जाने क्योंकि बच्चे बड़ी मुश्किलों के नाल दरबारा तो मिलते हैं, सुखना सुख सुख के मिलते हैं, सो इदा बच्चे भुलाया नहीं करते। हाँ मैं गल करके हटिया कि मैं हूँ क्रीमा कुरमा ला के गोरा चिट्टा हो गया, तुम पहलियाँ सीढ़ियाँ से मैंने वेखिया होना है, ऐदा लगता भोटू शाह कल ही टेपा करी जाना ना देखे बंदर खड़ा है, तो यह बड़ा करीमा बहुत करीमा बड़ी मेहनत की अपने तो मैं ये तो हूँ शुक्र है मालक का कि मैं करीमा कुरमा ला के गोरा चिट्टा हो गया है, पहले मैं बहुता ही काला सी, ओए होए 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 पहली गल तो जो मैं होया कि चिर तो यही नहीं पता चलिया कि होया की है, पूरे पिंड च भाजना पै गई भी भाई कोई चीज आई है पता करो आई की है, कहिंदे जी लाइट का अरेजमेंट को हाइटा नहीं पता लगना, मैं खूंजे च पिया मेरे तो लाइट पाई, मैं ओ मेरा डैडी कहिंदा बच्चा होया, मेरी माँ नूं बहुत चा सी मुंडे जम्मे तो मावां नूं चा हुंदा ही आ, मेरी माँ ने मैनूं गोदी च लिया बड़ा हौसला करके दाई नूं पुछिया नहीं भैणा हाए नहीं भैणा किन्ने पैसे, दाई ने मेरी शकल देखी कहिंदी दफा करो भैन जी इहो जिहे कम्म ते काहदे पैसे, तुसी मेरे हाथ धोआओ खुसरिया नूं पता लगा फलाने फलाने घर मुंडा जम्मिया खुसरे बारों नच दियां ने कहिंदे काका जीवे, जो मेरे डैडी ने मोहरे की तक दे फिटे मूँ काका मरे, ये तुसी काका कीता जो असी आपा कीता, अजकल दे बच्चे जम्मदे आ सोहणे सुनखे बच्चे पता लगता बच्चे जम्मे आ, साडी मां खरीफीम खांदी रही दर जम्मता, मैं अपनी मां नाल बहुत लड़दा हुंदा, मैं कहा मां काहदी काली सी कच्चा ही लाता, गुस्सा हुंदा यार मेरे तीन भरा बहुत ही गोरे आ मैं कल्ला ही खरीदा बड़े साले नूं फुलबैरी निकली आ, मैं अपनी मां नाल लड़दा हुंदा मैं कहा मां मेरे तीन भाई इन्ने गोरे मैं कल्ला काला क्यों, कहिंदी पुत मेरा कोई कसूर नहीं सारा कसूर तेरे पापे दा, मैं कहा बेबे ओ किदां, कहिंदी पुत तेरा पापा बाड़ा ही क्रिकेट मैच दा बाड़ा शकीन सी, मैं कहा फिर, कहिंदी वड्डा भरा तेरा तां गोरा जदों ओ होया उदों इंडिया तां आस्ट्रेलिया दा मैच लगा सी, मैं कहा अच्छा, कहिंदी उत्तों छोटा तां गोरा जदों ओ होया इंडिया तां इंग्लैंड दा मैच लगा सी, मैं कहा वैरी गुड, कहिंदी उत्तों छोटा तां गोरा जदों ओ होया उदों इंडिया तां न्यूजीलैंड दा मैच लगा सी, ते मैं कहा मां मेरी वारी, कहिंदी उदों श्रीलंका नाल पै गया सी, मैं तां ही मलिंगा जम्मिया,
ਕੀ ਕਰੇ ਘਰੋਂ ਮਾੜੀਆਂ ਹੁੰਦੀਆਂ ਰਹਿੰਦੀਆਂ ਮੇਰੇ ਨਾਲ ਬਹੁਤ ਜ਼ਿਆਦੀਆਂ ਮੇਰੇ ਪੁੱਠੇ ਪੁੱਠੇ ਗਾਣੇ ਤੁਸੀਂ ਬੜੇ ਸੁਣੇ ਆ ਇੱਕ ਗਾਣਾ ਆਇਆ ਸੀ ਵੀਰ ਦਿਲ ਪਰੇ ਢਿੱਲੋ ਦਾ ਕਿ ਲੋਕੀ ਕਹਿੰਦੇ ਤੇਰੇ ਵਿੱਚ ਮੈਂ ਬੋਲਦਾ ਮੇਰੇ ਵਿੱਚ ਬੋਲਦਾ ਹੈ ਬੱਤੀ ਬੋਰ ਦਾ ਹੁਣ ਇਹ ਗਾਣਾ ਜੇ ਕਿਉਂਕਿ ਗਾਣੇ ਭੋਟੂ ਸ਼ਾਹ ਜੀ ਨੂੰ ਮੈਂ ਸੁਣਾਉਣਾ ਇਹ ਗਾਣਾ ਜੇ ਭਈਆ ਗਾਵੇ ਤਾਂ ਕਿਵੇਂ ਗਾਊਗਾ ਭਈਆ ਕੀ ਕਹਿੰਦਾ ਹੋ ਜੱਟ ਨੇ ਤਿਹਾਰੀ ਮੈਨੂੰ ਤੇ ਨਹੀਂ ਛੱਡਤੀ ਨਾਲੇ ਗੰਦੀ ਜਹੀ ਪਾਪਾ ਗਾਲ ਕੱਢਤੀ ਹੋ ਜੱਟ ਨੇ ਤਿਹਾਰੀ ਮੈਨੂੰ ਤੇ ਨਹੀਂ ਛੱਡਤੀ ਨਾਲੇ ਗੰਦੀ ਜਹੀ ਪਾਪਾ ਗਾਲ ਕੱਢਤੀ ਕਹਿੰਦਾ ਤੋੜ ਦੂੰਗਾ ਦੰਦ ਜਿਹੜੇ ਮੂੰਹ ਚੋਂ ਬੋਲਦਾ ਤੋੜ ਦੂੰਗਾ ਦੰਦ ਜਿਹੜੇ ਮੂੰਹ ਚੋਂ ਬੋਲਦਾ ਹੱਲੋ ਕੀ ਕਹਿੰਦੇ ਲੋਕੀ ਕਹਿੰਦੇ ਜੱਟ ਮੋਰੇ ਭਈਆ ਬੋਲਦਾ ਤੇ ਭਈਏ ਵਿੱਚ ਬੋਲਦਾ ਏ ਪੀਪਾ ਚੌਲਦਾ ਤਾੜੀਆਂ ਨਾ ਵਜਾਈਓ ਦਾਂਦੀ ਕੱਢੀ ਜਾਈਏ ਤਾੜੀਆਂ ਤੂੜੀਆਂ ਮਾਰਦਿਆਂ ਕਹਿੰਦਾ ਜੋਸ਼ ਮਾਰਦਾ ਰਹਿੰਦਾ ਕਲਾਕਾਰਦਾ ਸੋ ਮੈਂ ਤਾਂ ਪਹਿਲਾਂ ਮਸ਼ਹੂਰੀ ਜੀ ਦਿੱਤੀ ਆ ਕਿਉਂਕਿ ਮੈਂ ਬੜਾ ਕਰੇਜ਼ੀ ਸੀ ਇਸ ਮੇਲੇ 'ਚ ਆਉਣ ਦਾ ਕਿਉਂਕਿ ਭੋਟੂ ਸ਼ਾਹ ਜੀ ਨਾਲ ਹਰ ਸਾਲ ਗੱਲ ਹੁੰਦੀ ਰਹੀ ਸੀ ਕੁਦਰਤੀ ਸਵੱਬ ਨਹੀਂ ਬਲਿਆ ਕਹਿੰਦੇ ਜਦੋਂ ਦਾਤਿਆਂ ਦਾ ਹੁਕਮ ਹੋਵੇ ਕਲਾਕਾਰ ਦੀ ਹਾਜ਼ਰੀ ਉੱਦਾਂ ਹੀ ਲੱਗਦੀ ਪੰਜਾਬ 'ਚ ਲੱਖਾਂ ਹੀ ਕਲਾਕਾਰ ਹੈ ਪਰ ਅੱਜ ਦਾਤਿਆਂ ਦਾ ਹੁਕਮ ਸੀ ਕਿ ਇੱਥੇ ਹਰਜੀਤ ਹਰਮਨ ਜੀ ਨੇ ਗਾਉਣਾ ਅਤੇ ਉਹ ਤਾਂ ਹੀ ਉਹਨਾਂ ਦੇ ਹੁਕਮ ਸਦਕਾ ਇੱਥੇ ਪਹੁੰਚੇ ਹੈ ਸੋ ਜਦੋਂ ਸਰਕਾਰਾਂ ਦਾ ਹੁਕਮ ਹੁੰਦਾ ਉਦੋਂ ਕਿਸੇ ਦੀ ਹਾਜ਼ਰੀ ਲੱਗਦੀ ਹੈ ਸੋ ਬੜੀ ਅੱਛੀ ਸਾਊਂਡ ਜਿਹੜੀ ਸਾਡੀ ਆਵਾਜ਼ ਤੁਹਾਡੇ ਕੰਨਾਂ ਤੱਕ ਪਹੁੰਚਾ ਰਹੀ ਹੈ ਡਿੰਪਲ ਸਾਊਂਡ ਵਾਸਤੇ ਜ਼ੋਰਦਾਰ ਤਾੜੀਆਂ ਮਾਰੋ ਇੱਕ ਵਾਰੀ ਜ਼ੋਰਦਾਰ ਤਾੜੀਆਂ ਕਿਉਂਕਿ ਸਾਊਂਡ ਨਾ ਹੋਵੇ ਆਵਾਜ਼ ਨਾ ਆਉਂਦੀ ਹੋਵੇ ਤਾਂ ਕਲਾਕਾਰ ਨੂੰ ਗਾਉਣ ਦਾ ਰਹੇ ਸਾਨੂੰ ਹਸਾਉਣ ਦਾ ਮਜ਼ਾ ਨਹੀਂ ਆਉਂਦਾ ਸੋ ਸਾਡਾ ਪਲੇ ਗਿਆ ਸੀ ਪਿੱਛੇ ਦੇ ਭੋਟੂ ਸ਼ਾਹ ਜੀ ਚੱਲੇ ਫੋਰਨ ਜਿਹੜੇ ਅਸੀਂ ਕੈਨੇਡਾ ਸ਼ੋ ਕਰਕੇ ਆਏ ਹਾਂ ਸੋ ਹੁਣੇ ਆਪਣੇ ਸਤੰਬਰ ਦੇ ਵਿੱਚ ਸਾਡੇ ਇੰਗਲੈਂਡ ਦੇ ਵਿੱਚ ਸ਼ੋਅ ਹੋ ਰਹੇ ਆ ਸੋ ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰਨੀਆਂ ਹੱਥ ਕੋਈ ਰਹਿਣਾ ਨਹੀਂ ਚਾਹੀਦਾ ਬਾਈ ਹਰਜੀਤ ਹਰਮਨ ਵਾਸਤੇ ਜ਼ੋਰਦਾਰ ਤੁਹਾਨੂੰ ਕਸਮ ਹੈ ਤੁਹਾਡੇ ਮਾਂ ਬਾਪ ਦੀ ਦਰਬਾਰ ਦੀ ਕਿ ਤਾੜੀ ਰਹਿਣੀ ਨਹੀਂ ਚਾਹੀਦੀ ਕਿਉਂਕਿ ਬਾਈ ਕਹਿ ਕੇ ਹਟਿਆ ਕਿ ਭੋਟੂ ਸ਼ਾਹ ਦੀਆਂ ਅਤੇ ਕਾਕੇ ਸ਼ਾਹ ਦੀਆਂ ਸੀੜੀਆਂ ਅਸੀਂ ਸੁਣਦੇ ਰਹੇ ਹਾਂ ਪਰ ਅਸੀਂ ਸੁਣਦੇ ਤਾਂ ਰਹੇ ਹਾਂ ਬਾਈ ਨੂੰ ਪਰ ਅੱਜ ਤੱਕ ਸੁਣ ਰਹੇ ਹਾਂ ਇੱਕ ਵਾਰੀ ਜ਼ੋਰਦਾਰ ਤਾੜੀਆਂ ਜਿੱਥੇ ਗਾਇਕੀ ਬੰਦੂਕਾਂ ਦੀ ਚੱਲ ਰਹੀ ਹੈ ਜਿੱਥੇ ਮਸ਼ੂਕਾਂ ਦੀ ਚੱਲ ਰਹੀ ਹੈ ਜਿੱਥੇ ਨਸ਼ਿਆਂ ਦੇ ਸਾਰੇ ਗਾਣੇ ਕੀਤੇ ਜਾ ਰਹੇ ਸਾਡੇ ਪੰਜਾਬ ਦਾ ਮਾਹੌਲ ਬਣਾ ਰਿਹਾ ਉਹੀ ਬਾਈ ਜਿਹੜਾ 15 ਸਾਲ ਪਹਿਲਾਂ ਆਪਣੀ ਗਾਇਕੀ ਲੈ ਕੇ ਤੁਰਿਆ ਸੀ ਅੱਜ ਵੀ 15-16 ਸਾਲ ਦੇ ਉਸੇ ਪਰਿਵਾਰਕ ਗੀਤਾਂ ਦੇ ਨਾਲ ਤੁਹਾਡੇ ਦਿਲਾਂ ਵਿੱਚ ਹਾਜ਼ਰੀ ਲਾਉਂਦਾ ਉਹੀ ਗੀਤ ਉਹੀ ਕੈਸਟਾਂ ਜਿਹੜੇ ਕਿਉਂਕਿ ਇੰਨੀ ਭੀੜ ਦੇ ਵਿੱਚ ਜੇ ਹਰਜੀਤ ਹਰਮਨ ਬਾਈ ਸਭ ਤੋਂ ਅਲੱਗ ਦਿਖਦਾ ਉਹ ਇਸ ਕਰਕੇ ਦੇਖਦੇ ਕਿਉਂਕਿ ਸਾਡੇ ਪਰਿਵਾਰ ਹਰਜੀਤ ਹਰਮਨ ਨੂੰ ਪਸੰਦ ਕਰਦੇ ਕੱਲਾ ਯੂਥ ਪਸੰਦ ਨਹੀਂ ਕਰਦਾ ਇਸ ਲਈ ਜ਼ੋਰਦਾਰ ਤਾੜੀਆਂ ਬਾਈ ਹਰਮਨ ਦੇ ਨਾਂ 'ਤੇ ਸੋ ਕੁਝ ਹੀ ਪਲਾਂ ਪਹਿਲਾਂ ਅਸੀਂ ਥੋੜ੍ਹੇ ਦਿਨ ਪਹਿਲਾਂ ਇੰਗਲੈਂਡ ਸੀਗੇ ਉੱਥੇ ਵੀ ਸਾਡੇ ਸ਼ੋਅ ਸੀਗੇ ਬਾਈ ਹੁਣਾਂ ਨੂੰ ਪੂਰੇ ਵਰਲਡ ਦੇ ਵਿੱਚ ਸੁਣਿਆ ਜਾਂਦਾ ਸੋ ਹੁਣ ਜ਼ਿਆਦੀਆਂ ਗੱਲਾਂ ਨਾ ਕਰਦੇ ਹੋਏ ਮੈਂ ਪੇਸ਼ ਕਰ ਰਿਹਾ ਕਿਉਂਕਿ ਸਾਡੀ ਪੂਰੀ ਟੀਮ ਇੱਕ ਬਣ ਚੁੱਕੀ ਹੈ ਕਿਉਂਕਿ ਸਾਡੇ ਨਾਲ ਬਹੁਤ ਅੱਛੀ ਆਰਟਿਸਟ ਕਵਿਤਾ ਭੱਲਾ ਉਹਨਾਂ ਨੇ ਵੀ ਤੁਹਾਡੀ ਨਜ਼ਰ ਹੋਣਾ ਸੋ ਤੁਹਾਡੀਆਂ ਜ਼ੋਰਦਾਰ ਤਾੜੀਆਂ ਦੇ ਵਿਚਕਾਰ ਤੁਹਾਡੀਆਂ ਜ਼ੋਰਦਾਰ ਤਾੜੀਆਂ ਦੇ ਵਿਚਕਾਰ ਤੁਹਾਡਾ ਸਭ ਦਾ ਪਿਆਰ ਭੋਟੂ ਸ਼ਾਹ ਅਤੇ ਕਵਿਤਾ ਭੱਲਾ ਵਾਸਤੇ ਜ਼ੋਰਦਾਰ ਤਾੜੀਆਂ ਮਾਰੋਗੇ ਉਹ ਵੀ ਹੁਣ ਤੁਹਾਨੂੰ ਹਸਾਉਣਗੇ ਇੱਕ ਵਾਰੀ ਸ਼ੁਕਰਗੁਜ਼ਾਰ ਆ ਫਿਰ ਬੱਤਰਾ ਸਾਹਿਬ ਦੇ ਸਾਰੀ ਟੀਮ ਦੇ ਸੋ ਆ ਜਾਓ ਸ਼ਾਹ ਜੀ ਸੋ ਹਾਂਜੀ ਥੈਂਕ ਯੂ ਸੋ ਥੈਂਕ ਯੂ ਜੀ ਨੀਤੂ ਜੀ ਦਾ ਜਿਹਨਾਂ ਨੇ ਆਪਣੇ ਪਿਆਰੇ ਪਿਆਰੇ ਸ਼ਬਦਾਂ ਦੇ ਨਾਲ ਸ਼ੇਰੋ ਸ਼ਾਇਰੀ ਨਾਲ ਸਾਡੀ ਨੂੰ ਪੇਸ਼ ਕਰ ਰਿਹਾ ਸੋ ਨੀਤੂ ਜੀ ਥੈਂਕ ਯੂ ਸੋ ਭੋਟੂ ਸ਼ਾਹ ਜੀ ਥੈਂਕ ਯੂ ਜੀ ਇੱਕ ਵਾਰੀ ਜ਼ੋਰਦਾਰ ਤਾਲੀਆਂ ਕਾਕੇ ਸ਼ਾਹ ਲਈ ਹੈਲੋ ਇੱਕ ਤਾਲੀ ਬਾਈ ਹਰਜੀਤ ਹਰਮਨ ਲਈ ਇੱਕ ਤਾਲੀ ਸਾਡੇ ਬੱਤਰਾ ਸਾਹਿਬ ਲਈ ਜਿਨ੍ਹਾਂ ਦੀ ਬਦੌਲਤ ਤੁਹਾਡੇ ਦਰਸ਼ਨ ਕਰ ਰਹੇ ਹਾਂ ਖਿੱਚ ਕੇ ਵਜਾ ਦਿਓ ਔਰ ਨੀਤੂ ਜੀ ਤੁਹਾਡਾ ਵੀ ਧੰਨਵਾਦ ਤੁਸੀਂ ਪੇਸ਼ ਕੀਤਾ ਫਨਕਾਰਾਂ ਨੂੰ ਆ ਜਾ ਬੀਬਾ ਸ਼ੁਰੂ ਹੋਈ ਹੈ ਆਪਾਂ ਹੁਣ ਕਿਉਂਕਿ ਸੰਗਤ ਨੂੰ ਖੁਸ਼ ਕਰਨ ਆਏ ਹਾਂ ਅਤੇ ਸੰਗਤ ਤਾਂ ਇੱਥੋਂ ਖੁਸ਼ ਜਾਣੀ ਚਾਹੀਦੀ ਆ ਮੇਰਾ ਵੀਰ ਡਿੰਪਲ ਸਾਊਂਡ ਖਾਸ ਮੈਂ ਧੰਨਵਾਦੀ ਹਾਂ ਮੇਰੇ ਵੀਰ ਦਾ ਇਸ ਇਲਾਕੇ 'ਚ ਸੰਗਤ ਦੇ ਦਰਸ਼ਨ ਕਰਾਉਂਦਾ ਸਾਨੂੰ ਹਾਂਜੀ ਆਓ ਹਾਂਜੀ ਭੋਟੂ ਸ਼ਾਹ ਜੀ ਸਭ ਤੋਂ ਪਹਿਲਾਂ ਸਾਰੀ ਸੰਗਤ ਨੂੰ ਪੀਰ ਬਾਬਾ ਰੱਤਾ ਪੀਰ ਜੀ ਦੀਆਂ ਲੱਖ ਲੱਖ ਮੁਬਾਰਕਾਂ ਮੁਬਾਰਕਾਂ ਜੀ ਹੁਣ ਆਪਾਂ ਸ਼ੁਰੂ ਕਰੀਏ ਸ਼ਰਾਰਤਾਂ ਚਲੋ ਜੀ ਸ਼ੁਰੂ ਕਰੀਏ ਸ਼ਰਾਰਤਾਂ ਮੇਰੀ ਸਭ ਤੋਂ ਪਹਿਲਾਂ ਬੇਨਤੀ ਹੈ ਆ ਜਿਹੜੇ ਖੜੇ ਆ ਉਹ ਬਹਿ ਜਾਓ ਜਿਹੜੇ ਖੜੇ ਆ ਬਹਿ ਜਾਓ ਹਾਂਜੀ ਜਿਹੜੇ ਬੈਠੇ ਆ ਲੰਮੇ ਪੈ ਜਾਓ ਤੇ ਜਿਹੜੇ ਲੰਮੇ ਪੈ ਗਏ ਉਹਨਾਂ ਨੂੰ ਚੱਕ ਕੇ ਲੰਗਰ ਵੱਲ ਲੈ ਜਾਓ ਚਾਹ ਪਾਣੀ ਛਕਣਗੇ ਓਹੋ ਗੱਲਾਂ ਸ਼ੁਰੂ ਕਰੋ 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 ਸਟਾਰਟ ਕਰੋ ਮੈਂ ਤਾਂ ਕਹਿੰਦਾ ਕਰੋ ਮੇਲਾ ਵੇਖੋ ਕਿਵੇਂ ਭਰਿਆ ਹੋਇਆ ਮੇਲਾ ਭਰਿਆ ਹੋਇਆ ਬਹੁਤ ਵਧੀਆ ਸੰਗਤ ਹੈ ਬਹੁਤ ਵਧੀਆ ਸੰਗਤ ਮੈਂ ਕਿਹਾ ਗੱਲ ਕਰੋ ਅੱਗੇ ਮੈਂ ਕਿਹਾ ਗੱਲ ਕਰੋ ਅੱਗੇ ਭੋਟੂ ਸ਼ਾਹ ਤੈਨੂੰ ਕੀ ਹੋ ਗਿਆ ਭੋਟੂ ਸ਼ਾਹ ਤੈਨੂੰ ਕੀ ਹੋ ਗਿਆ ਉਹ ਜਿੱਦਾਂ ਮੈਂ ਬੋਲਦੀ ਉਦਾਂ ਬੋਲੀ ਜਾਂਦਾ ਜਿੱਦਾਂ ਮੈਂ ਬੋਲਦੀ ਉਦਾਂ ਬੋਲੀ ਜਾਂਦਾ ਤੇਰਾ ਦਿਮਾਗ ਤਾਂ ਨਹੀਂ ਖਰਾਬ ਹੋ ਗਿਆ ਤੇਰਾ ਦਿਮਾਗ ਤਾਂ ਨਹੀਂ ਖਰਾਬ ਹੋ ਗਿਆ ਓਹੋ ਤੇ ਇਹ ਗੱਲ ਆ ਤੇ ਇਹ ਗੱਲ ਆ ਤੂੰ ਐ ਨਹੀਂ ਟਲਣਾ ਤੂੰ ਐ ਨਹੀਂ ਟਲਣਾ
ਹੁਣ ਸੁਣ ਫਿਰ ਮੈਂ ਪਾਗਲ ਆ ਮੈਂ ਪਾਗਲ ਆ ਮੈਂ ਪਾਗਲ ਆ ਸਾਲੀਏ ਤੂੰ ਹੋਊਗੀ ਮੈਂ ਤਾਂ ਠੀਕ ਆ ਮੈਂ ਹੀ ਪਤਾ ਕਰਨਾ ਹੀ ਇਹਨਾਂ ਗੱਲਾਂ ਨੂੰ ਨਾ ਸਾਈਡ ਤੇ ਰੱਖਿਆ ਕਰੋ ਰੱਖਤਾ ਮੈਨੂੰ ਪਤਾ ਲੱਗਾ ਕਲਾਕਾਰ ਆਇਆ ਗਾਣਿਆਂ ਦੀ ਗੱਲ ਕਰੋ ਕੋਈ ਗਾਣਿਆਂ ਦੀ ਗੱਲ ਹਾਂ ਭੁੱਲ ਜਾਂਦੇ ਤੁਸੀਂ ਗਾਣਾ ਸੁਣਿਆ ਤੁਸੀਂ ਸੁਣਾਓ ਇੱਕੋ ਘਟਾ ਦਿਓ ਇੱਕੋ ਥੋੜੀ ਜਿਹੀ ਘਟਾ ਦਿਓ ਜੀ ਥੋੜੀ ਜਿਹੀ ਘਟਾ ਦਿਓ ਦਸ ਵੀਹ ਰੁਪਏ ਦੀ ਘਟਾ ਦਿਓ ਮੈਂ ਦੇ ਜੂੰ ਜਾਂਦਾ ਹੋਇਆ ਵੀਹ ਤੀਹ ਰੁਪਏ ਦੀ ਘਟਾ ਦਿਓ ਠੀਕ ਹੈ ਹਾਂਜੀ ਘੱਟ ਗਈ ਇੱਕੋ ਮੈਂ ਗਾਣਾ ਗਾ ਰਹੀ ਹਾਂ ਮੈਂ ਕਿਹਾ ਗਾਓ ਕਾਂ ਭੁੱਲ ਬਣੇ ਰੇ ਤੇ ਤੂੰ ਕਿਉਂ ਚੀਕਾਂ ਮਾਰਦੀ ਬਿੱਠ ਕਰ ਗਿਆ ਤੇਰੇ ਤੇ ਆ ਦਫਾ ਕਰ ਉਹਨੂੰ ਬੋਲਦਾ ਬੋਲੀ ਜਾਣ ਦੇ ਮੈਂ ਗਾਣਾ ਗਾ ਰਹੀ ਹਾਂ ਤੁਸੀਂ ਮੇਰੀ ਬੇਇੱਜ਼ਤੀ ਕਰੀ ਜਾਂਦੇ ਨਿੰਜੇ ਦਾ ਗਾਣਾ ਸੁਣਾ ਕੋਈ ਨਿੰਜੇ ਦਾ ਹਾਂ ਜਿਹੜੇ ਤੇਰੇ ਪਿੱਛੇ ਮਾਰਦਾ ਸੀ ਗੇੜੀਆਂ ਮੈਂ ਕੱਲਾ ਕੱਲਾ ਠੋਕਦਾ ਰਿਹਾ ਏਦਾਂ ਨਹੀਂ ਕਹਿੰਦੀ ਉਹ ਗਲੀ ਵਿੱਚ ਮਾਰਦਾ ਸੀ ਗੇੜੀਆਂ ਤੇ ਕੁੱਤਾ ਸਾਡਾ ਭੌਂਕਦਾ ਰਿਹਾ ਏਦਾਂ ਦੇ ਗਾਣੇ ਆ ਰਹੇ ਅੱਜ ਕੱਲ੍ਹ ਮੈਂ ਤਾਂ ਹੈਰਾਨ ਆ ਕਿਸੇ ਕੋਲ ਬੱਤੀ ਬੋਰ ਆ ਕਿਸੇ ਕੋਲ ਛੱਤੀ ਬੋਰ ਆ ਦਸ ਕੁ ਦਿਨ ਗਾਣੇ ਚੱਲਦੇ ਮੁੜ ਕੇ ਲੋਕੀ ਬੋਰ ਆ ਪੁਰਾਣੇ ਸਿੰਗਰ ਹੁੰਦੇ ਸਟੇਜ ਤੇ ਆਉਂਦੇ ਧਿਆਉਂਦੇ ਸੀ ਰੱਬ ਤੇ ਅੱਜ ਦੇ ਸਟੇਜ ਤੇ ਆਉਂਦੇ ਪਾਉਂਦੇ ਜੱਬ ਮੈਂ ਤੇਰੇ ਭਾਈ ਦੀ ਪੱਗ ਲਾ ਦੂੰਗਾ ਉਹਦੀ ਬਾਂਹ ਲਾ ਦੂੰਗਾ ਉਹਦੀ ਐਂ ਕਰ ਦੂੰਗਾ ਫਲਾਣ ਕਰ ਦੂੰਗਾ ਇਹ ਗਾਣੇ ਵੱਡਿਆਂ ਦੀ ਇੱਜ਼ਤ ਨਹੀਂ ਰਹੀ ਹਾਂ ਮੇਰੇ ਪੁੱਟੂ ਸ਼ਾ ਹਾਂਜੀ ਮੈਨੂੰ ਪਤਾ ਲੱਗਾ ਸੀ ਤੇਰੇ ਦਾਦਾ ਜੀ ਪੂਰੇ ਹੋ ਗਏ ਦਾਦਾ ਪੂਰਾ ਹੋ ਗਿਆ ਤੂੰ ਕਿਹੜਾ ਅਫਸੋਸ ਕਰਨ ਆਈ ਹੈ ਅਫਸੋਸ ਦੀ ਕਿਹੜੀ ਗੱਲ ਆ ਹਾਂ ਮੈਂ ਹੁਣੇ ਕਰ ਲੈਣੀ ਆ ਚੱਲ ਕਰ ਅਫਸੋਸ ਮੇਰਾ ਦਾਦਾ ਮਰ ਗਿਆ ਸੀ ਤੂੰ ਤਾਂ ਆਈ ਨਹੀਂ ਤੂੰ ਤਾਂ ਪੁੱਟੂ ਸ਼ਾ ਜੀ ਤੁਹਾਡੇ ਦਾਦੇ ਨੂੰ ਕੀ ਹੋਇਆ ਤੁਹਾਡੇ ਦਾਦਾ ਜੀ ਮਰੇ ਕਿੱਦਾਂ ਨਾ ਮਰਿਆ ਕਿੱਦਾਂ ਮੈਂ ਤੈਨੂੰ ਦੱਸਦਾ ਦੱਸੋ ਦਾਦਾ ਰੋਜ਼ ਨਾ ਉੱਠ ਕੇ 4 ਕੁ ਵਜੇ ਸੈਰ ਕਰਨ ਜਾਂਦਾ ਸੀ 4 ਵਜੇ ਉੱਠ ਕੇ ਸੈਰ ਕਰਨ ਜਾਂਦੇ ਸੀ ਤੇ ਉਦੋਂ ਮੈਂ ਜਗਾਇਆ ਮੈਂ ਕਿਹਾ ਦਾਦਾ ਜੀ ਉੱਠੋ ਦਾਦਾ ਜੀ ਉੱਠੋ ਨਹੀਂ ਉੱਠੇ ਨਹੀਂ ਉੱਠੇ 2 ਵਾਰੀ ਕਿਹਾ ਨਹੀਂ ਉੱਠੇ 3 ਵਾਰੀ ਕਿਹਾ ਨਹੀਂ ਉੱਠੇ ਆਏ ਹਾਏ ਮਤਲਬ ਕਿ ਰੱਬ ਨੂੰ ਪਿਆਰੇ ਹੋ ਗਏ ਨਹੀਂ ਫਿਰ ਚੌਥੀ ਪੰਜਵੀਂ ਵਾਰ ਉੱਠ ਗਏ ਸੀ ਉੱਠ ਗਏ ਸੀ ਫਿਰ ਮੈਨੂੰ ਐਂ ਦੱਸੋ ਤੁਹਾਡੇ ਦਾਦਾ ਜੀ ਮਰੇ ਕਿੱਦਾਂ ਲੈ ਦਾਦੇ ਦੀ ਗੱਲ ਸੁਣ ਲੈ ਮੇਰੀ ਦਾਦੀ ਨਾਲ ਲੜ ਕੇ ਅੱਛਾ ਦਾਦੀ ਨਾਲ ਲੜ ਕੇ ਦਾਦਾ ਵੜ ਗਿਆ ਰਸੋਈ ਦੇ ਅੰਦਰ ਦਾਦਾ ਵੜ ਗਿਆ ਰਸੋਈ ਦੇ ਅੰਦਰ ਜਾਂਦੇ ਦਾਦੇ ਨੇ ਤੇਲ ਪਾ ਲਿਆ ਹਾਏ ਆਪਣੇ ਉੱਪਰ ਨਹੀਂ ਸਟੋਵ 'ਚ ਕਹਿੰਦਾ ਮੈਂ ਤਾਂ ਚਾਹ ਪੀਵਾਂ ਇਹਨੂੰ ਭੌਂਕੀ ਜਾਣ ਦੇ ਮੈਨੂੰ ਇਹ ਦੱਸੋ ਚਾਹ ਪਲਾਈ ਜਾਂਦੇ ਦਾਦੇ ਨੂੰ ਦਾਦਾ ਜੀ ਮਰੇ ਕਿੱਦਾਂ ਦਾਦਾ ਮੈਂ ਤੈਨੂੰ ਦੱਸਦਾ 1:30 ਵਜੇ ਰੋਟੀ ਖਾ ਲੈਂਦਾ ਸੀ ਦੁਪਹਿਰੇ ਹਾਂ 1:30 ਵਜੇ ਰੋਟੀ ਖਾ ਲੈਂਦੇ ਸੀ ਉਦੋਂ ਮੈਂ ਕਿਹਾ ਦਾਦਾ ਜੀ ਰੋਟੀ ਖਾ ਲਓ ਕਹਿੰਦੇ ਨਹੀਂ ਖਾਣੀ ਮੈਂ ਕਿਹਾ ਦਾਦਾ ਜੀ ਰੋਟੀ ਖਾ ਲਓ ਨਹੀਂ ਖਾਣੀ ਕਹਿੰਦੇ ਇਦਾਂ ਕਰੋ ਭਟੂਰੇ ਮੰਗਾ ਲਓ ਮੈਂ ਜਿੱਦਾਂ ਭਟੂਰੇ ਲਿਆ ਬੁਰਕੀ ਤੋੜ ਕੇ ਦਾਦੇ ਦੇ ਮੂੰਹ 'ਚ ਪਾਈ ਆ ਦਾਦਾ ਜੀ ਉੱਪਰ ਉੱਠ ਗਏ ਨਹੀਂ ਕਹਿੰਦੇ ਸਵਾਦ ਬੜੇ ਕੱਲ ਫੇਰ ਲਿਆਈ ਉਹ ਤੂੰ ਦਾਦੇ ਨੂੰ ਕਦੇ ਚਾਹ ਪਲਾਈ ਜਾਂਦਾ ਤੇ ਕਦੇ ਭਟੂਰੇ ਖਵਾਈ ਜਾਂਦਾ ਮੈਨੂੰ ਐਂ ਦੱਸ ਤੇਰੇ ਦਾਦਾ ਮਰਿਆ ਕਿੱਦਾਂ ਉਹ ਮੈਂ ਤੈਨੂੰ ਦੱਸਦਾ ਦਾਦਾ ਮਰਿਆ ਕਿੱਦਾਂ ਹਾਂ ਦੱਸੋ ਦਾਦੇ ਨੇ ਸਾਡੀ ਦਾਦੀ ਨਾਲ ਲੜ ਕੇ ਅੰਦਰ ਗਿਆ ਅੰਦਰ ਲੱਗਾ ਸੀ ਪੱਖਾ ਹਾਏ ਛੱਤ ਵਾਲਾ ਪੱਖਾ ਫਾਹਾ ਲੈ ਲਿਆ ਫਾਹਾ ਨਹੀਂ ਲਿਆ ਆ ਟੇਬਲ ਫੈਨ ਪੱਕਾ ਸੀ ਤਾਰਾਂ ਸਿੰਗੀਆਂ ਨੰਗੀਆਂ ਜਿੱਦਾਂ ਹੀ ਦਾਦੇ ਨੇ ਤਾਰਾਂ ਨੰਗੀਆਂ ਨੂੰ ਹੱਥ ਪਾਇਆ ਚਿੰਬੜ ਗਿਆ ਨਹੀਂ ਭਲਾ ਹੋਵੇ ਕੈਪਟਨ ਸਾਹਿਬ ਦਾ ਬੱਤੀ ਗਈ ਹੋਈ ਬਚ ਗਿਆ ਦਾਦਾ ਉਹ ਸੰਗਤ ਨੇ ਲੰਗਰ ਵੀ ਖਾਣਾ ਆ ਧੁੱਪ ਇੰਨੀ ਵਰਦੀ ਪਈ ਮੈਨੂੰ ਐਂ ਦੱਸ ਦੇ ਤੇਰਾ ਦਾਦਾ ਮਰਿਆ ਕਿਵੇਂ ਮੈਂ ਤੈਨੂੰ ਮਾਰ ਦੇਣਾ ਮੈਂ ਤੈਨੂੰ ਦੱਸਾਂ ਦਾਦਾ ਬਾਥਰੂਮ 'ਚ ਨਹਾਉਣ ਬੜਿਆ ਅੱਛਾ ਨਹਾਉਣ ਬੜਿਆ ਅੱਗੇ ਪਿਆ ਸੀ ਸਾਬਣ ਸਾਬਣ ਪਿਆ ਦਾਦਾ ਤਿਲ ਗਿਆ ਸਾਬਣ ਦੇ ਸਿੱਧਾ ਜਾ ਕੇ ਕੰਧ 'ਚ ਵੱਜਾ ਠਾ ਹੁਣ 70 ਸਾਲ ਦਾ ਬਜ਼ੁਰਗ ਕੰਧ 'ਚ ਵੱਜੇ ਤੇ ਬਚਦਾ ਨਹੀਂ ਬਚ ਸਕਦਾ ਨਹੀਂ ਬਚ ਸਕਦਾ ਨਹੀਂ ਬਚ ਸਕਦਾ ਦਾਦਾ ਸਾਡਾ ਬਚ ਗਿਆ ਮੈਨੂੰ ਐ ਦੱਸ ਤੇਰਾ ਦਾਦਾ ਮਰਿਆ ਕਿਵੇਂ ਨਹੀਂ ਤਾਂ ਮੈਂ ਤੈਨੂੰ ਮਾਰ ਦੇਣਾ ਲੈ ਮੈਂ ਦੱਸਦਾ ਕਿੱਦਾਂ ਮਰਿਆ ਦਾਦੇ ਦੀ ਛਾਤੀ 'ਚ ਦਰਦ ਹੋਈ ਆ ਹਾਏ ਮੈਂ ਫੋਨ ਕੀਤਾ ਐਂਬੂਲੈਂਸ ਆ ਗਈ ਫਿਰ ਚੱਕ ਕੇ ਦਾਦੇ ਨੂੰ ਅੰਮ੍ਰਿਤਸਰ ਲੈ ਗਏ ਡਾਕਟਰ ਨੇ ਨਵਜ ਫੜਦਿਆਂ ਕਹਿਤਾ ਦਾਦਾ ਜੀ ਹੁਣ ਨਹੀਂ ਰਹੇ ਨਹੀਂ ਕਹਿੰਦਾ ਇਹਨੂੰ ਗੈਸ ਹੋਈ ਬੁੜੇ ਨੂੰ ਘਰ ਲੈ ਜਾਓ ਠੀਕ ਆ ਤੇਰਾ ਦਾਦਾ ਨਹੀਂ ਮਰਨਾ ਮੁਰਨਾ ਹਾਂ ਤੁਸੀਂ ਤਾਲੀਆਂ ਵਜਾ ਦਿਆ ਕਰੋ ਦਾਦਾ ਨਹੀਂ ਮਰਨਾ ਆਓ ਤੂੰ ਆਪਣੇ ਦਾਦੇ ਦੀ ਗੱਲ ਕਰਦਾ ਤੇਰਾ ਖਾਨਦਾਨ ਹੀ ਐਦਾਂ ਦਾ ਆ ਤੂੰ ਆਪਣੇ ਖਾਨਦਾਨ ਵਿੱਚ ਦੱਸ ਲੈ ਬੈਠੇ ਮਾਝੇ ਵਾਲੇ ਬੈਠੇ ਆ ਦੱਸ ਲੈ ਮੇਰਾ ਖਾਨਦਾਨ ਦੱਸੋ ਜਿਹੜੀ ਮੇਰੀ ਭੈਣ ਆ ਹਾਂ ਕੈਨੇਡਾ ਸੈੱਟ ਆ ਵੈਰੀ ਗੁੱਡ ਭੈਣ ਕੈਨੇਡਾ ਸੈੱਟ ਆ ਭਰਾ ਮੇਰਾ ਇੰਗਲੈਂਡ ਸੈੱਟ ਆ ਉਹ ਭਰਾ ਇੰਗਲੈਂਡ ਸੈੱਟ ਆ ਫੁੱਫੜ ਮੇਰਾ ਆਸਟ੍ਰੇਲੀਆ ਸੈੱਟ ਆ ਤੈਨੂੰ ਇੱਕ ਗੱਲ ਦਾ ਪਤਾ ਹੀ ਨਹੀਂ ਕੀ ਭੂਆ ਤੁਹਾਡੀ ਰੱਖੀ ਵਾਲੇ ਨਾਲ ਸੈੱਟ ਆ ਇੱਥੇ ਕਿਤੇ ਚਲਾਉਂਦਾ ਅੰਮ੍ਰਿਤਸਰ ਸਟੇਸ਼ਨ ਤੇ ਮੈਂ ਵੇਖਿਆ ਉਹਨੂੰ ਉੱਥੇ ਘੁੰਮਦੀ ਹੁੰਦੀ ਉੱਤੇ ਬਹਿ ਕੇ ਉਹ ਮੇਰੇ ਨਾਲ ਫਾਲਤੂ ਗੱਲਾਂ ਨਾ ਕਰਿਆ ਕਰ ਮੈਨੂੰ ਐਂ ਦੱਸ ਤੇਰਾ ਵਿਆਹ ਹੋ ਗਿਆ ਆ ਹੋ ਗਿਆ ਹੁਣ ਤੂੰ ਤਲਾਕ ਕਰਾਉਣਾ ਮੈਨੂੰ ਚਾਹ ਬੜਾ ਹੀ ਵਿਆਹਣ ਦਾ ਜਦੋਂ ਮੈਂ ਵਿਆਹਣ ਗਿਆ ਮੈਂ ਕੱਲਾ ਹੀ ਵਿਆਹਣ ਚਲਾ ਗਿਆ ਕੱਲਾ ਹੀ ਵਿਆਹਣ ਚਲ ਗਿਆ
ਮੇਰੀਆਂ ਸਾਲੀਆਂ ਕਹਿੰਦੀਆਂ ਜੀਜਾ ਕੱਲਾ ਹੀ ਆ ਗਿਆ ਮੂੰਹ ਚੱਕ ਕੇ। ਫਿਰ ਤੂੰ ਕੀ ਕਿਹਾ? ਮੈਂ ਕਿਹਾ ਮੂੰਹ ਚੱਕ ਕੇ ਆਉਣਾ, ਜੇ ਮੈਂ ਮੂੰਹ ਘਰੇ ਰੱਖ ਕੇ ਆਉਣਾ ਤੁਹਾਡੀਆਂ ਭੈਣਾਂ ਨੇ ਜੈਮਾਲਾ ਮੇਰੇ ਗੋਡੇ ਤੇ ਪਾਉਣੀ, ਘਰੇ ਰੱਖ ਕੇ ਆਉਣੀ ਮੈਂ ਮੂੰਹ ਮੇ ਨਹੀਂ। ਜਦੋਂ ਵਿਆਹ ਹੁੰਦਾ ਨਾ ਜਿਹੜਾ ਲਾੜਾ ਲਾੜੀ ਹੁੰਦੇ ਆ, ਹਾਂਜੀ, ਬਾਹਾਂ ਵਿੱਚ ਬਾਹਾਂ ਪਾ ਕੇ ਇੱਕ ਡਾਂਸ ਕਰਦੇ ਆ, ਕਪਲ ਡਾਂਸ, ਕਪਲ ਡਾਂਸ ਕਰਦੇ ਆ। ਤੂੰ ਆਪਣੇ ਵਿਆਹ ਤੇ ਕਪਲ ਡਾਂਸ ਕੀਤਾ? ਮੇਰਾ ਤਾਂ ਸਾਲਾ ਉਦੋਂ ਹੀ ਕਪਲ ਡਾਂਸ ਹੋਇਆ ਜਦੋਂ ਦੀ ਵਿਆਹ ਗਿਆ ਸੀ, ਉਸ ਤੋਂ ਬਾਅਦ ਚੱਪਲ ਡਾਂਸ ਹੀ ਹੋਇਆ। ਕਦੇ ਮੈਂ ਉਹਦੇ ਮਾਰ ਦਿੰਦਾ, ਕਦੇ ਉਹ ਮਾਰ ਦਿੰਦੀ, ਸੋਹਣਾ ਪ੍ਰੋਗਰਾਮ ਚੱਲਦਾ। ਪੇਕੇ ਤਾਂ ਨਹੀਂ ਜਾਂਦੀ? ਪਿੱਛੇ ਜੇ ਪੇਕੇ ਚੱਲ ਗਈ, ਬੱਚੇ ਛੱਡ ਗਈ ਘਰ ਹੀ, ਬੱਚੇ ਕਹਿੰਦੇ ਪਾਪਾ ਕੁਛ ਬਣਾ ਕੇ ਖਵਾ। ਤੁਸੀਂ ਕੀ ਕੀਤਾ? ਮੈਂ ਕਦੇ ਰਸੋਈ 'ਚ ਵੜਿਆ ਹੀ ਨਹੀਂ, ਮੈਂ ਘਰ ਦੀ ਨੂੰ ਫੋਨ ਲਾ, ਮੈਂ ਕੀ ਕਰਨ ਡਿਆ? ਕੀ ਕਹਿੰਦੀ? ਕਹਿੰਦੀ ਸਾਡੇ ਨਾ ਟੀਵੀ 'ਚ ਬਾਬਾ ਰਾਮਦੇਵ ਆਉਂਦਾ ਯੋਗਾ ਕਰਦੇ ਪਏ ਆ। ਮੈਂ ਕਿਹਾ ਤੁਸੀਂ ਕੀ ਕਰਨ ਡਿਆ? ਆਂਦੀ ਮੈਂ ਕਿਹਾ ਸਾਡੇ ਟੀਵੀ 'ਚ ਅੰਨਾ ਹਜ਼ਾਰੇ ਆਉਂਦਾ ਸੀ, ਭੁੱਖੇ ਮਰਦੇ ਪਏ। ਰਕਸ਼ਾ ਰੁਕਸ਼ਾ ਕੀਤਾ ਉਸੇ ਵੇਲੇ ਆ ਗਈ। ਅਬੇ ਬਾਬਾ ਰਾਮਦੇਵ ਕੌਣ ਆ? ਬਾਬਾ ਰਾਮਦੇਵ ਢਿੱਡ 'ਚ ਮਧਾਣੀ ਜੀ ਕਮਾਉਂਦਾ ਗੋਲ ਜੀ, ਉਹ ਆ, ਤੈਨੂੰ ਪਤਾ ਨਹੀਂ ਉਹਦਾ? ਓਹੋ, ਇਹਨਾਂ ਗੱਲਾਂ ਛੱਡੋ, ਛੱਡਦੀਆਂ। ਮੈਨੂੰ ਦੱਸੋ ਤੁਸੀਂ ਸ਼ਰਾਬ ਤਾਂ ਨਹੀਂ ਪੀਂਦੇ? ਨਾ ਨਾ, ਮੈਂ ਨਹੀਂ ਸ਼ਰਾਬ ਪੀਂਦਾ, ਮੈਂ ਪਹਿਲਾਂ 10 ਸਾਲ ਸ਼ਰਾਬ ਪੀਤੀ, ਹੁਣ ਮੈਂ ਛੱਡ ਦਿੱਤੀ ਆ। ਤੁਹਾਨੂੰ ਪਤਾ ਜਿਹੜੀ ਸ਼ਰਾਬ ਆ ਨਾ ਇਹਦੇ ਨੁਕਸਾਨ ਬਹੁਤ ਹੁੰਦੇ ਆ। ਨੁਕਸਾਨ ਨਹੀਂ, ਮੈਂ 10 ਸਾਲ ਪੀਤੀ ਪਹਿਲਾਂ, ਉਸ ਤੋਂ ਬਾਅਦ ਮੈਂ ਛੱਡਤੀ, ਮੈਂ ਨਹੀਂ ਸ਼ਰਾਬ ਪੀਤੀ। 10 ਸਾਲ ਸ਼ਰਾਬ ਪੀਤੀ? ਹਾਂ। ਜੇ ਤੁਸੀਂ 10 ਸਾਲ ਸ਼ਰਾਬ ਨਾ ਪੀਤੀ ਹੁੰਦੀ, ਹਾਂਜੀ, ਤੇ ਅੱਜ ਤੁਹਾਡੇ ਕੋਲ ਆਪਣੀ ਵੱਡੀ ਗੱਡੀ ਮਰਸਡੀਜ਼ ਹੋਣੀ ਸੀ। ਤੂੰ ਤਾਂ ਨਹੀਂ ਸ਼ਰਾਬ ਪੀਂਦੀ? ਮੈਂ ਬਿਲਕੁਲ ਨਹੀਂ ਪੀਂਦੀ। ਤੇ ਸਾਲੀਏ ਤੇਰੀ ਮਰਸਡੀ ਕਿੱਥੇ ਆ? ਤਾਲੀਆਂ ਵਜਾ ਦੋ, ਆਪ ਤਾਂ ਬੱਸਾਂ 'ਚ ਆਉਣ ਡਈ ਆ। ਸ਼ਰਾਬ ਢੰਗ ਨਾਲ ਪੀਤੀ ਹੈ, ਮਾੜੀ ਚੀਜ਼ ਨਹੀਂ ਹੈਗੀ, ਥੋੜੀ ਥੋੜੀ ਪੀ ਲੈਣੀ। ਤੁਹਾਨੂੰ ਪਤਾ ਅੱਜ ਕੱਲ ਇੰਟਰਨੈਟ ਦਾ ਜ਼ਮਾਨਾ ਆ। ਮੈਂ ਕਿਹਾ ਪੁੱਛਣਾ ਪਹਿਲਾਂ ਹੁੰਦਾ ਸੀ, ਨੇਕੀ ਕਰ ਤੇ ਖੂਹ 'ਚ ਬਾਜ ਦੇ ਵੇਖ, ਹੁਣ ਜੋ ਮਰਜ਼ੀ ਕਰ ਤਾਂ ਫੇਸਬੁੱਕ ਤੇ ਪਾ। ਪਹਿਲਾਂ ਹੁੰਦਾ ਸੀ ਹਾਂ ਬਾਪੂ ਘਰ ਹੈਗਾ, ਅੱਜ ਕੱਲ ਸਿੱਧਾ ਪੁੱਛਦੇ ਬਾਪੂ ਵਟਸਐਪ ਤੇ ਹੈਗਾ। ਪਹਿਲਾਂ ਭੈਣਾਂ ਬਾਜ਼ਾਰ ਜਾਂਦੀਆਂ, ਭਾਈ ਅੱਧਾ ਕਿਲੋ ਖੰਡ ਪਾ ਦੇ, ਅੱਧਾ ਕਿਲੋ ਪੱਤੀ ਪਾ ਦੇ, ਹੁਣ ਆਉਂਦੀਆਂ ਸੌਦਾ ਰਹਿਣ ਦੇ, ਪਹਿਲਾਂ ਨੈੱਟ ਪੈਕ ਪਾ ਦੇ, ਮੈਂ ਗੁਆਂਢ ਨਾਲ ਚੈਟ ਕਰਨੀ ਆ। ਪਹਿਲਾਂ ਚਾਟ ਤੇ ਲੱਗੀਆਂ, ਹੁਣ ਚੈਟ ਤੇ ਲੱਗ ਗਈਆਂ। ਹੁਣ ਆ ਬੇਬੇ ਸਵੇਰੀ ਮੈਨੂੰ ਪਤਾ ਕੀ ਕਹਿੰਦੀ? ਕੀ ਕਹਿੰਦੀ? ਪੁੱਤ ਮੇਰੀ ਫੇਸਬੁੱਕ ਬਣਾ ਦੇ। ਫਿਰ ਤੂੰ ਕੀ ਕਿਹਾ? ਮੈਂ ਬੇਬੇ ਚਲਾ ਲਊਂਗੀ। ਕਹਿੰਦੀ ਕੋਈ ਨਹੀਂ, ਤੇਰਾ ਬਾਪੂ ਚਲਾ ਲਿਆ ਕਰੂ, ਮੈਂ ਮਗਰ ਬਹਿ ਜਾ ਕਰੂੰ। ਤਾਲੀਆਂ ਖਿੱਚ ਕੇ ਵਜਾ ਦਿਆ ਕਰੋ, ਮਾਹੌਲ ਥੋੜਾ ਵਧੀਆ ਬਣਦਾ। ਔਰ ਇੱਕ ਗਾਣਾ ਕਾਕੇ ਸ਼ਾਹ ਤੁਹਾਨੂੰ ਬਈਆਂ ਦਾ ਹੁਣੇ ਸੁਣਾ ਕੇ ਹਟਿਆ, ਬਾਈ ਜੀ ਮੈਂ ਵੀ ਸੁਣਾ ਦਿੰਦਾ। ਬਾਈ ਹਰਮਨ ਵਾਸਤੇ ਤਾਲੀਆਂ, ਜਿੰਨਾ ਵਧੀਆ ਗਾਉਂਦੇ ਉਨੇ ਵਧੀਆ ਇਨਸਾਨ ਆ। ਖਿੱਚ ਕੇ ਤਾਲੀਆਂ, ਆਪਣੇ ਸੱਭਿਆਚਾਰਕ ਨਾਲ ਜੁੜੇ ਹੋਏ ਇੱਕ ਇੱਕ ਲਾਈਨ ਘਰਾਂ 'ਚ ਬਹਿ ਕੇ ਸੁਣਨ ਵਾਲੀ, ਇੱਦਾਂ ਦੇ ਗੀਤ ਹੋਣੇ ਚਾਹੀਦੇ ਆ। ਜਿਹੜੇ ਗੀਤ ਹੋਣ ਆ ਰਹੇ, ਇਹਨਾਂ ਨੇ ਤਾਲੀਬਾਨ ਪੰਜਾਬ ਨੂੰ ਬਣਾ ਦੇਣਾ, ਜਿਹੜੀਆਂ ਗੋਲੀਆਂ ਗਾਲੀਆਂ ਚੱਲਣ ਡਈਆਂ ਨਾ। ਪਿੰਡ ਖਰੇ ਕੀ ਲੈਂਡ ਲੂੰਡ ਬਣਿਆ, ਇੱਦਾਂ ਦਾ ਗਾਣਾ ਇੱਕ ਆਇਆ। ਅਤੇ ਥੋੜ੍ਹਾ ਜਿਹਾ ਵੀਰੋ ਧਿਆਨ ਰੱਖੋ, ਤੁਸੀਂ ਵੀ ਚੰਗਾ ਸੁਣੋਗੇ ਤਾਂ ਕਲਾਕਾਰ ਵੀ ਤੁਹਾਨੂੰ ਚੰਗੀ ਚੀਜ਼ ਤੁਹਾਡੀ ਝੋਲੀ 'ਚ ਪਾਊਗਾ। ਹਾਂਜੀ ਆਓ ਜੀ। ਬੇ ਪੁੱਟੂ ਸ਼ਾਹ, ਤੈਨੂੰ ਭਈਆਂ ਦਾ ਮਾਸਟਰ ਕਿਹਾ ਜਾਂਦਾ ਹੈ? ਮੈਂ ਭਈਆਂ ਨੂੰ ਪੜ੍ਹਾਉਂਦਾ ਰਿਹਾ ਵਾਂ, ਮਾਸਟਰ ਕਿਹਾ ਜਾਂਦਾ ਵਾ। ਮੇਰਾ ਕਹਿਣ ਦਾ ਮਤਲਬ, ਤੈਨੂੰ ਜਿੱਦਾਂ ਦੀ ਮਰਜ਼ੀ ਸਿਚੁਏਸ਼ਨ ਦੇ ਦੋ, ਹਾਂ ਹਾਂ, ਤੇ ਤੂੰ ਗਾਣਾ ਬਣਾ ਦਿੰਦਾ? ਮੈਂ ਬਿਲਕੁਲ ਬਣਾ ਦਿੰਦਾ। ਤੇ ਮੰਨ ਲਓ ਇਹ ਮਤਲਬ, ਮੈਨੂੰ ਇਹ ਦੱਸੋ ਭਈਆਂ ਦੀ ਗਰਲ ਫਰੈਂਡ ਹੁੰਦੀ ਆ? ਤੇ ਹੋਰ ਹੋਰ, ਉਹ ਮੱਝਾਂ ਨਾਲ ਪਿਆਰ ਕਰਦੇ ਆ, ਉਹਨਾਂ ਦੀ ਵੀ ਗਰਲ ਫਰੈਂਡ ਹੁੰਦੀ ਆ। ਤੇ ਸਮਝ ਲਓ ਇੱਕ ਭਈਏ ਨੂੰ ਨਾ ਪਿਆਰ ਹੋ ਗਿਆ ਕਿਸੇ ਕੁੜੀ ਨਾਲ। ਅੱਛਾ, ਹੋ ਗਿਆ। ਤੇ ਉਹਨੇ ਉਹਦੇ ਪੈਸੇ ਲੁੱਟ ਲਏ ਸਾਰੇ, ਹਾਂ, ਸ਼ੋਪਿੰਗ ਸ਼ੋਪਿੰਗ ਕਰਾ ਕੇ। ਬਾਅਦ ਚ ਕਹਿੰਦੀ ਹੋਰ ਸ਼ੋਪਿੰਗ ਕਰਾ, ਨਹੀਂ ਤਾਂ ਮੈਂ ਤੇਰੇ ਨਾਲ ਨਹੀਂ ਕਰਾਉਣਾ ਵਿਆਹ। ਤੇ ਫਿਰ ਭਈਆ ਹੁਣ ਗਾਊਗਾ ਪਤਾ ਕਿਵੇਂ? ਕਿਵੇਂ? ਸਾਡਾ ਕਿਹੜਾ ਬਾਪੂ ਵੇਚਤਾ ਹੈ ਡੋਡੇ ਨੀ, ਕਿੱਥੋਂ ਮੈਂ ਪੀਆਵਾਂ ਕੌਫੀਆਂ ਤੇ ਸੋਡੇ ਨੀ, ਪੈਸੇ ਮੌਲਾਂ ਵਿੱਚ ਘੁੰਮ ਘੁੰਮ ਮੁੱਕ ਗਿਆ ਭਈਆ ਜੀ, ਹੁਣ ਹੋ ਗਿਆ ਰਰੇ, ਨੀ ਤੂੰ ਸਾਦੀ ਕਰੋ ਵਾਲੇ ਕਿਸੇ ਔਰ ਸੰਗ, ਰਾਮੂ ਜੀ ਕੋ ਰਹਿਣ ਦੇ ਛਰੇ। ਦਿਓ ਤਾਲੀਆਂ ਖਿੱਚ ਕੇ। ਬੇ ਪੁੱਟੂ ਸ਼ਾਹ, ਇੱਕ ਹੋਰ ਗਾਣਾ। ਬਾਈ ਜੀ ਦਾ ਇਸ਼ਾਰਾ ਹੋ ਗਿਆ, ਬਸ ਕੋਈ ਨਹੀਂ, ਤਿਆਰ ਆ ਮਾਰੇ। ਅਸੀਂ ਤਾਂ ਆਪਣੇ ਘਰ 'ਚ ਆਏ, ਸਾਨੂੰ ਤਾਂ ਤੁਸੀਂ ਦੋ ਲਾਈਨਾਂ ਕਹਿ ਕੇ ਵੀ ਕਹਿੰਦੇ ਤਾਂ ਵੀ ਓਕੇ ਸੀਗਾ ਕੋਈ ਨਾ। ਨਾ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਹਾਂਜੀ, ਤੂੰ ਆਪਣੇ ਆਪ ਨੂੰ ਬਹੁਤ ਜ਼ਿਆਦਾ ਸਮਝਦਾ। ਹਾਂ ਮੈਂ ਹੈਗਾ ਹੀ ਹਾਂ। ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦੀ ਕਿ ਪੋਟੂ ਸ਼ਾ ਬਹੁਤ ਕੁੱਤੀ ਚੀਜ਼ ਆ। ਹੈ ਕੀ? ਬਹੁਤ ਕੁੱਤੀ ਚੀਜ਼ ਆ। ਨਹੀਂ ਮੈਂ ਤਾਂ ਕੱਲੀ ਚੀਜ਼ ਹੀ ਹਾਂ। ਤੇ ਕੁੱਤੀ? ਕੁੱਤੀ ਇਹਨਾਂ ਨੂੰ ਤਾਂ ਪਤਾ ਲੱਗ ਗਿਆ, ਤੈਨੂੰ ਠਹਿਰ ਕੇ ਲੱਗ ਜੂਗਾ। ਆਓ ਜੀ, ਮੈਂ ਗੁਜ਼ਾਰਿਸ਼ ਕਰਾਂਗਾ ਨੀਤੂ ਜੀ ਨੂੰ ਮੰਚ ਸੰਭਾਲਣ। ਥੈਂਕ ਯੂ। ਸੋ ਥੈਂਕ ਯੂ ਜੀ। ਜ਼ਰਾ ਜ਼ੋਰਦਾਰ ਤਾੜੀਆਂ ਹਾਸਿਆਂ ਦੇ ਬਾਦਸ਼ਾਹ ਸਾਡੇ ਕੋਟੂ ਸ਼ਾਹ ਜੀ ਲਈ, ਹੋਰ ਜ਼ੋਰਦਾਰ ਤਾੜੀਆਂ। ਕਹਿੰਦੇ ਰੱਬ ਕੋਲੋਂ ਡਰਦਾ ਰਹੇ ਤਾਂ ਚੰਗਾ ਏ, ਬੰਦਾ ਇੱਕੋ ਡਰਦਾ ਰਹੇ ਤਾਂ ਚੰਗਾ ਏ, ਵਿਹਲਾ ਰਹਿ ਕੇ ਨਸ਼ਿਆਂ ਦੇ ਵਿੱਚ ਪੈ ਜਾਂਦਾ, ਸੋ ਗੱਭਰੂ ਪੁੱਤ ਕੰਮ ਕਰਦਾ ਰਹੇ ਤਾਂ ਚੰਗਾ ਏ, ਮੁੱਠੀ ਬੰਦ ਰਹੇ ਤਾਂ ਉਸਦੀ ਕੀਮਤ ਹੈ, ਇੱਜ਼ਤ ਉੱਤੇ ਪੜਦਾ ਰਹੇ ਤਾਂ ਚੰਗਾ ਏ, ਕਿਸੇ ਤੋਂ ਮੰਗਣਾ ਬੇਬੀ ਮੌਤ ਬਰਾਬਰ ਏ, ਉਸ ਰੱਬ ਵੱਲੋਂ ਹੀ ਸਰਦਾ ਰਹੇ ਤਾਂ ਚੰਗਾ ਏ। ਸੋ ਗੁਜ਼ਾਰਿਸ਼ ਕਰਦੀ ਹਾਂ ਜ਼ੋਰਦਾਰ ਤਾੜੀਆਂ। ਸੋ ਮੈਂ ਪਹਿਲੇ ਵੀ ਗੁਜ਼ਾਰਿਸ਼ ਕੀਤੀ ਸੀ, ਆਰਟਿਸਟ ਇੰਨਾ ਜ਼ੋਰ ਲਾ ਦਿੰਦਾ ਹੈ ਪਰ ਤਾੜੀਆਂ ਦੀ ਆਵਾਜ਼ ਬੜੀ ਨਿੰਮੀ ਨਿੰਮੀ ਜਿਹੀ ਆਉਂਦੀ ਹੈ, ਸੋ ਜ਼ੋਰਦਾਰ ਤਾੜੀਆਂ ਹੋਣੀਆਂ ਚਾਹੀਦੀਆਂ ਨੇ। ਸੋ ਪਤਾ ਲੱਗਣਾ ਚਾਹੀਦਾ ਹੈ ਕਿ ਅੱਜ ਸਾਡੇ ਰੱਤਾ ਪੀਰ ਜੀ ਦਾ ਮੇਲਾ ਹੈ, ਉਸ
ਸਿੰਘ ਜੀ ਦੇ ਇਹ ਬ੍ਰਦਰ ਸਰਦਾਰ ਯੁਵਰਾਜ ਸਿੰਘ ਜੀ ਇੱਥੇ ਤਸ਼ਰੀਫ ਫਰਮਾਨ ਨੇ, ਸੋ ਉਹਨਾਂ ਦਾ ਵੈਲਕਮ ਕਰਦੇ ਹਾਂ, ਸਵਾਗਤ ਕਰਦੇ ਹਾਂ ਸਾਡੇ MLA ਸਾਹਿਬ ਸਰਦਾਰ ਹਰਪ੍ਰੀਤ ਸਿੰਘ ਜੀ, ਸੋ ਐਂਡ ਸਾਡੇ ਤ੍ਰਿਪਤਾ ਸਿੰਘ ਬਾਜਵਾ ਜੀ, ਸੋ ਉਹਨਾਂ ਦੇ ਨਾਂ ਤੇ ਵੀ ਜ਼ਰਾ ਜ਼ੋਰਦਾਰ ਤਾੜੀਆਂ, ਸੋ ਵੈਲਕਮ ਐਂਡ ਸਵਾਗਤ। ਨਿਗਾਹੇ ਔਰ ਵੀ ਹੋਗੀ, ਨਜ਼ਾਰੇ ਔਰ ਵੀ ਹੋਗੇ, ਹਮਾਰੇ ਤੋਂ ਆਪ ਹੈ ਆਪਕੇ ਔਰ ਵੀ ਹੋਗੇ, ਸੋ ਪਿਆਰੀ ਪਿਆਰੀ ਆਡੀਅੰਸ, ਆਡੀਅੰਸ ਆਪਣੇ ਆਪ ਤੇ ਜ਼ਰਾ ਜ਼ੋਰਦਾਰ ਤਾੜੀਆਂ ਲਾ ਦਿਓ, ਕਿਉਂਕਿ ਇੰਨੀ ਗਰਮੀ ਵਿੱਚ ਸਾਰੇ ਜਣੇ ਬੈਠੇ ਹੋਏ ਨੇ, ਸੋ ਥੈਂਕ ਯੂ ਵੈਰੀ ਮਚ। ਸੋ ਅਗਲੀ ਪੇਸ਼ਕਸ਼ ਸਾਡੇ ਹਰਜੀਤ ਹਰਮਨ ਜੀ, ਹਰਜੀਤ ਪਲੀਜ਼ ਕਮ ਔਨ ਦਾ ਸਟੇਜ, ਸਾਡੇ ਹਰਜੀਤ ਹਰਮਨ ਜੀ, ਸੋ ਪਲੀਜ਼ ਕਮ ਔਨ ਦਾ ਸਟੇਜ ਸਾਡੇ ਹਰਜੀਤ ਹਰਮਨ। ਬਹੁਤ ਬਹੁਤ ਵਧਾਈਆਂ, ਮੈਂ ਪ੍ਰਬੰਧਕਾਂ ਨਾਲ ਗੱਲ ਕਰਦਾ ਸੀ, ਮੈਂ ਕਿਹਾ ਜੀ ਬੰਦੇ ਨੂੰ ਵੈਸੇ 500 ਰੁਪਈਆ ਦੇ ਕੇ ਧੁੱਪ 'ਚ ਬਿਠਾਉਣਾ ਪਿਆ ਜੀ, ਬੈਠ ਨਹੀਂ ਸਕਦਾ, ਤੁਸੀਂ ਸਾਰੇ ਬੈਠੋ, ਕਿਤੇ ਕਿਤੇ ਇਹੋ ਜਿਹਾ ਇਕੱਠ ਮਿਲਦਾ, ਬਹੁਤਾ ਤਾਂ ਨਹੀਂ ਮਿਲਦਾ ਪੰਜਾਬ ਦੇ ਵਿੱਚ, 100-200 ਕਿਤੇ 400 ਦਾ ਮੇਲਾ, ਪਰਮਾਤਮਾ ਇਹਦੀ ਤੁਹਾਡੀ ਭਾਈਚਾਰਕ ਸਾਂਝ ਬਣਾਈ ਰੱਖੇ, ਇੱਦਾਂ ਹੀ ਇਤਫਾਕ ਆਪਦੇ ਵਿੱਚ ਬਣਿਆ ਰਹੇ, ਸੋ ਬਹੁਤ ਬਹੁਤ ਮੁਬਾਰਕਾਂ। ਗੀਤ ਆਪਦੇ ਰੂਬਰੂ ਜਮਾਨੀ ਨੇ ਮਿੱਤਰਾਂ ਦਾ ਨਾਂ ਚੱਲਦਾ, ਸਿੱਪ ਮਰਜੀ ਬੰਗਾ ਚੜਵਾਲੀ ਨੇ ਮਿੱਤਰਾਂ ਦਾ ਨਾਂ ਚੱਲਦਾ, ਸਿੱਪ ਮਰਜੀ ਬੰਗਾ ਚੜਵਾਲੀ ਨੇ ਮਿੱਤਰਾਂ ਦਾ, ਚਾਰੀ ਚਾਰਾਂ ਦੀ ਕਿਤੇ ਅਜਮਾਨੀ ਨੇ ਮਿੱਤਰਾਂ ਦਾ, ਸਿੱਪ ਮਰਜੀ ਬੰਗਾ ਚੜਵਾਲੀ ਨੇ ਮਿੱਤਰਾਂ ਦਾ, ਸਿੱਪ ਮਰਜੀ ਬੰਗਾ ਚੜਵਾਲੀ ਨੇ ਮਿੱਤਰਾਂ ਦਾ ਨਾਂ ਚੱਲਦਾ। ਉਹਨਾਂ ਨਾਲ ਪੈਸੇ ਵਾਲੀ ਸਾਦਰੇ ਬਾਜ਼ਾਰ ਬਾਰ ਜਿੰਨੇ ਨੇ ਬਜਾਜਨੀ ਕੱਟਦੀ ਆ ਉਹਨਾਂ ਨਾਲ, ਜਿੱਥੋਂ ਮਰਜੀ ਸੂਟ ਬਣਵਾਲੀ ਨੇ ਮਿੱਤਰਾਂ ਦਾ ਨਾਂ, ਜਿੱਥੋਂ ਮਰਜੀ ਬੰਗਾ ਚੜਵਾਲੀ ਨੇ ਮਿੱਤਰਾਂ ਦਾ ਨਾਂ ਚੱਲਦਾ, ਜਿੱਥੋਂ ਮਰਜੀ ਬੰਗਾ ਚੜਵਾਲੀ ਨੇ ਮਿੱਤਰਾਂ ਦਾ ਨਾਂ ਚੱਲਦਾ। ਸ਼ੱਗ ਲਾਉਂਦੇ ਸਾਡੇ ਨਾਲ ਸੁਨਿਆਰ ਨੇ, ਹਰ ਹੀ ਬਾਜ਼ਾਰ ਨਾਲ ਸਾਡੇ ਗੂੜੇ ਪਿਆਰ ਨੇ, ਇੱਕ ਸ਼ੱਗ ਲਾਉਂਦੇ ਸਾਡੇ ਜਿੱਥ ਮਰਜੀ ਕੋਕਾ ਕਢਵਾਲੀ ਨੇ ਮਿੱਤਰਾਂ ਦਾ, ਜਿੱਥੋਂ ਮਰਜੀ ਬੰਗਾ ਚੜਵਾਲੀ ਨੇ ਮਿੱਤਰਾਂ ਦਾ, ਜਿੱਥੋਂ ਮਰਜੀ ਬੰਗਾ ਚੜਵਾਲੀ ਨੇ ਮਿੱਤਰਾਂ ਦਾ।
ਮਰਜ਼ੀ ਕਿਤੇ ਅਨਮਾਨ ਮਿੱਤਰਾਂ ਅੱਖਾਂ ਵਿੱਚ ਤੇ ਮੁਹੱਬਤਾਂ ਪਾਵਾਂ ਨੇ ਮਿੱਤਰਾਂ ਅੱਖਾਂ ਵਿੱਚ ਤੇ ਮੁਹੱਬਤਾਂ ਪਾਵਾਂ ਨੇ ਮਿੱਤਰਾਂ ਦਾ ਨਾਂ ਚੱਲਦਾ ਹੈਗੀ ਜ਼ਬਾਨ ਜੋ ਪਟਾ ਤੂੰ ਸਾਰੇ ਬੋਲੀ ਫੁੱਲਾ ਵਾਂਗੂ ਰੱਖੂ ਤੈਨੂੰ ਪਾਰ ਗੱਟ ਬੋਲਦੀ ਹੈਗੀ ਜ਼ਬਾਨ ਜੋ ਜਿੱਥੇ ਮਰਜ਼ੀ ਕਿਤੇ ਪਰ ਪਿਆਰ ਨੇ ਮਿੱਤਰਾਂ ਦਾ ਨਾਂ ਜਿੱਥੋਂ ਮਰਜ਼ੀ ਬੰਦਾ ਚੜਵਾਲੀ ਨੇ ਮਿੱਤਰਾਂ ਦਾ ਜਿੱਥੋਂ ਮਰਜ਼ੀ ਬੰਦਾ ਚੜਵਾਲੀ ਨੇ ਕਿਵੇਂ ਬਈ ਖੁਸ਼ ਰਹੋ ਇੱਦਾਂ ਹੀ ਪਰਮਾਤਮਾ ਚੜ੍ਹਦੀ ਕਲਾ ਬਖਸ਼ੇ ਆਪ ਸਭ ਨੂੰ ਕਿਵੇਂ ਹੋ ਠੀਕ ਹੈ ਜੱਟ ਚੌਵੀ ਕੈਰਟ ਦਾ ਜੱਟ ਚੌਵੀ ਕੈਰਟ ਦਾ ਨਿਜੱਟੀਏ ਜੱਟ ਖੋਟਣਾ ਕੋਈ ਜੱਟ ਚੌਵੀ ਕੈਰਟ ਦਾ ਨਿਜੱਟੀਏ ਜੱਟ ਖੋਟਣਾ ਕੋਈ ਜਿੱਥੇ ਮਰਜ਼ੀ ਪਰਖ ਲਵੀ ਜੱਟੀਏ ਜੱਟ ਖੋਟਣਾ ਕੋਈ ਜੱਟ ਚੌਵੀ ਕੈਰਟ ਦਾ ਜੱਟੀਏ ਜੱਟ ਖੋਟਣਾ ਕੋਈ ਜਿਸ ਬਦਲੇ ਵਿਕ ਜਾਵੇ ਜਿਸ ਬਦਲੇ ਵਿਕ ਜਾਵੇ ਉਹ ਕਦੇ ਛੱਪਣਾ ਨੋਟ ਨਾ ਕੋਈ ਚੌਵੀ ਕੈਰਟ ਦਾ ਗੱਡੀਏ ਜੱਟ ਖੋਟਣਾ ਕੋਈ ਜਿੱਥੇ ਮਰਜ਼ੀ ਪਰਖ ਦੇਵੀ ਕਰ ਕਰਕੇ
ਵਿੱਚ ਖੜ ਜਾਵੀਂ ਜੇ ਤੂੰ ਹੱਕ ਵਿੱਚ ਖੜ ਜਾਵੀਂ ਮੰਗਦਾ ਹੋਰ ਸਪੋਰਟ ਨਾ ਕੋਈ ਜਿੱਥੇ ਮਰਜ਼ੀ ਪਰਖ ਦੇਵੀ ਮਰਜ਼ੀ ਪਰਖ ਲਵੀ ਜਿੱਥੇ ਮਰਜ਼ੀ ਪਰਖ ਲਵੀ ਬਾਈ ਲਈ ਤਾਰੀ ਵਰ ਦਿਓ ਜਿਹੜਾ ਆਇਆ ਸੀ ਸਟੇਜ ਤੇ ਦਿਲ 'ਚ ਖੁਸ਼ੀ ਹੋਵੇ ਫਿਰ ਨਹੀਂ ਰੁਕਦਾ ਬੰਦਾ ਵੈਸੇ ਨੱਚਣਾ ਔਖਾ ਬਹੁਤ ਆ ਸਮੇਂ ਦੇ ਵਿੱਚ ਬਹੁਤ ਬਹੁਤ ਵਧਾਈ ਸੋ ਸਾਰੇ ਭਰਾਵਾਂ ਹਾਂਜੀ ਆਓ ਜੀ ਸੋ ਥੈਂਕ ਯੂ ਜੀ ਹਰਮਨ ਜੀ ਤੁਹਾਨੂੰ ਬਾਰ ਬਾਰ ਡਿਸਟਰਬ ਕਰਦੀ ਹਾਂ ਸੋ ਪ੍ਰਬੰਧਕਾਂ ਦਾ ਹੁਕਮ ਹੈ ਸੋ ਬੜੇ ਪਿਆਰੇ ਪਿਆਰੇ ਸ਼ਰੋਤੇ ਬੈਠੇ ਨੇ ਉਹ ਤਾਂ ਸਾਰੇ ਸ਼ਰੋਤੇ ਮੇਰੇ ਲਈ ਅਜ਼ੀਜ਼ ਨੇ ਕਿਉਂਕਿ ਸਾਰੇ ਇੰਨੀ ਗਰਮੀ ਵਿੱਚ ਮੇਲੇ ਦਾ ਆਨੰਦ ਮਾਣ ਰਹੇ ਨੇ ਸੋ ਸਾਰਿਆਂ ਦਾ ਵੈਲਕਮ ਕਰਦੀ ਹਾਂ ਰਿਸਪੈਕਟਿਡ ਸਾਡੇ NRI ਦੋਸਤ ਸ਼ੈਲੀ ਸੰਧੂ ਜੀ ਜੋ ਸਾਡੇ 'ਚ ਵਿਰਾਜਮਾਨ ਹੋ ਚੁੱਕੇ ਨੇ ਜ਼ਰਾ ਜ਼ੋਰਦਾਰ ਤਾੜੀਆਂ ਕਿਉਂਕਿ ਉਹਨਾਂ ਦਾ ਇਸ ਮੇਲੇ ਵਿੱਚ ਬਹੁਤ ਸਹਿਯੋਗ ਹੈ ਸੋ ਸਾਡੇ ਸ਼ੈਲੀ ਸੰਧੂ ਜੀ ਸੋ ਉਹਨਾਂ ਦਾ ਵੈਲਕਮ ਕਰਦੇ ਹਾਂ ਸੋ ਸਵਾਗਤ ਕਰਦੇ ਹਾਂ ਰਿਸਪੈਕਟਿਡ ਸਾਡੇ MLA ਸਾਹਿਬ ਸਰਦਾਰ ਹਰਪ੍ਰੀਤ ਸਿੰਘ ਜੀ ਅਜਨਾਲਾ ਜੋ ਇੱਥੇ ਤਸ਼ਰੀਫ ਫਰਮਾਨ ਨੇ ਸੋ ਉਹਨਾਂ ਦਾ ਵੀ ਵੈਲਕਮ ਹੈ ਸਾਡੇ ਕਵਰ ਪ੍ਰਤਾਪ ਸਿੰਘ ਜੀ ਸੋ ਉਹਨਾਂ ਦਾ ਵੀ ਵੈਲਕਮ ਹੈ ਯੁਵਰਾਜ ਸਿੰਘ ਜੀ ਇੱਕ ਵਾਰੀ ਆ ਕੇ ਜੀ ਆਪਣੇ ਹੱਥਾਂ ਨਾਲ ਲਿਖ ਕੇ ਦੇ ਜਿਓ ਦੱਸਣ ਲੱਗੇ ਸਾਊਂਡ ਵਿੱਚ ਦੱਸਿਆ ਸੀ ਇਹਨਾਂ ਦਾ ਕੋਈ ਕਸੂਰ ਨਹੀਂ ਆ ਹਾਂਜੀ ਪੇਪਰ ਦੇ ਦਿਓ ਜੀ MLA ਸਾਹਿਬ ਤਸ਼ਰੀਫ ਲੈ ਕੇ ਆਏ ਨੇ ਜੀ ਸੋ ਨਗਰ ਵੱਲੋਂ ਸਟੇਜ ਕਲਾਕਾਰਾਂ ਵੱਲੋਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਕਿਰਪਾ ਕਰਕੇ ਸਟੇਜ ਦੇ ਉੱਤੇ ਕੋਈ ਨਾ ਆਵੇ ਜੀ ਜਿਹੜੇ ਵੀਰ ਇੰਜੋਏ ਕਰਨਾ ਚਾਹੁੰਦੇ ਆ ਥੱਲੇ ਖੜੋ ਜੀ ਮਾਣ ਸਨਮਾਨ ਕਰਨਾ ਸਟੇਜ ਦਾ ਸਟੇਜ ਦੇ ਸਾਹਮਣੇ ਆ ਕੇ ਕਰ ਦਿਓ ਜੀ ਹਾਂਜੀ ਕੋਈ ਨਹੀਂ ਕੋਈ ਨਹੀਂ ਉਹ ਕੋਈ ਵੀ ਦੱਸਣ ਲੱਗੇ ਵੱਡੀ ਸਾਊਂਡ ਚੱਲ ਰਹੀ ਸੀਗੀ ਡਿੰਪਲ ਸਾਊਂਡ ਲੱਗੀ ਆ ਜੀ ਇੱਥੇ ਪਤਾ ਹੀ ਨਹੀਂ ਲੱਗਦਾ ਵੀ ਕੀ ਹੋ ਰਿਹਾ ਕੀ ਨਹੀਂ ਐਡੀ ਆਵਾਜ਼ ਆ ਪੂਰੇ ਅੰਮ੍ਰਿਤਸਰ ਜ਼ਿਲ੍ਹੇ 'ਚ ਜਾ ਰਹੀ ਆ ਸਾਡੀ ਆਵਾਜ਼ ਸ਼ਾਇਦ ਬਾਰਡਰ ਵੀ ਟੱਪਦੀ ਹੋਵੇ ਤਾੜੀ ਮਾਰ ਦਿਓ ਡਿੰਪਲ ਸਾਊਂਡ ਲਈ ਇੱਕ ਵਾਰੀ ਫਤਿਹਗੜ੍ਹ ਚੂੜੀਆਂ ਸਾਡੇ ਵੀਰ ਨੇ ਸੋ ਰਿਸਪੈਕਟਿਡ ਸਰਦਾਰ ਹਰਪ੍ਰੀਤ ਸਿੰਘ ਅਜਨਾਲਾ ਹਰਪ੍ਰਤਾਪ ਸਿੰਘ ਅਜਨਾਲਾ ਸੋ ਰਿਸਪੈਕਟਿਡ ਸਾਡੇ MLA ਸਾਹਿਬ ਇੱਥੇ ਤਸ਼ਰੀਫ ਫਰਮਾਨ ਨੇ ਸੋ ਉਹਨਾਂ ਦਾ ਵੈਲਕਮ ਕਰਦੇ ਹਾਂ ਸੋ ਸਵਾਗਤ ਕਰਦੇ ਹਾਂ ਸਾਡੇ ਕਵਰ ਪ੍ਰਤਾਪ ਸਿੰਘ ਜੀ ਉਹ ਵੀ ਇੱਥੇ ਤਸ਼ਰੀਫ ਫਰਮਾਨ ਨੇ ਸੋ ਉਹਨਾਂ ਦਾ ਵੀ ਵੈਲਕਮ ਕਰਦੇ ਹਾਂ ਸੋ ਸਵਾਗਤ ਕਰਦੇ ਹਾਂ ਸੋ ਯੁਵਰਾਜ ਸਿੰਘ ਜੀ ਸੋ ਉਹਨਾਂ ਦਾ ਵੀ ਵੈਲਕਮ ਕਰਦੇ ਹਾਂ ਸੋ ਸਵਾਗਤ ਕਰਦੇ ਹਾਂ ਸੋ ਮੇਰੇ ਲਈ ਸਾਰੇ ਸ਼ਰੋਤੇ ਬੜੇ ਅਜ਼ੀਜ਼ ਨੇ ਥੋੜ੍ਹੇ ਜਿਹੇ ਨਾਮ ਲੈਣੇ ਬਹੁਤ ਮੁਸ਼ਕਿਲ ਹੋ ਚੁੱਕੇ ਨੇ ਕਿਉਂਕਿ ਮੇਰੇ ਕੋਲ ਲਿਸਟਾਂ ਬਹੁਤ ਲੰਬੀਆਂ ਨੇ ਸੋ ਇਸ ਲਈ ਸੌਰੀ ਸੋ ਬੜੇ ਮੇਰੇ ਲਈ ਸਾਰੇ ਸ਼ਰੋਤੇ ਬੜੇ ਅਜ਼ੀਜ਼ ਨੇ ਸੋ ਗਰਮੀ 'ਚ ਭੈਣਾਂ ਵੀ ਬੈਠੀਆਂ ਨੇ ਬੜੇ ਪਿਆਰੇ ਪਿਆਰੇ ਦੋਸਤ ਵੀ ਬੈਠੇ ਨੇ ਸੋ ਸੌਰੀ ਸੋ ਸ਼ੈਲੀ ਸੰਧੂ ਜੀ ਸਾਡੇ NRI ਦੋਸਤ ਇੱਥੇ ਵਿਰਾਜਮਾਨ ਹੋ ਚੁੱਕੇ ਨੇ ਸੋ ਉਹਨਾਂ ਦਾ ਵੀ ਵੈਲਕਮ ਕਰਦੇ ਹਾਂ ਸੋ ਸਵਾਗਤ ਕਰਦੇ ਹਾਂ ਸੋ ਬੜੇ ਪਿਆਰੇ ਪਿਆਰੇ ਸ਼ਰੋਤੇ ਨੇ ਸਰਦਾਰ ਇਕਬਾਲ ਸਿੰਘ ਜੀ ਸਾਡੇ ਪ੍ਰਧਾਨ ਸਾਹਿਬ ਐਂਡ ਸਾਡੇ ਸੇਠੀ ਪੰਨੂ ਜੀ ਐਂਡ ਬੜੇ ਪਿਆਰੇ ਜੋ ਦੋਸਤ ਨੇ ਉਹਨਾਂ ਦਾ ਵੀ ਵੈਲਕਮ ਕਰਦੇ ਹਾਂ ਸਾਡੇ ਬੱਤਰਾ ਸਾਹਿਬ ਜੀ ਸੋ ਉਹਨਾਂ ਦਾ ਵੀ ਵੈਲਕਮ ਕਰਦੇ ਹਾਂ ਰਿਸ਼ਪਾਲ ਸਿੰਘ ਪਾਲੀ ਸਾਹਿਬ ਸਰਦਾਰ ਸਰਵਨ ਸਿੰਘ ਆੜਤੀਆ ਸਾਹਿਬ ਉਹਨਾਂ ਦਾ ਵੀ ਵੈਲਕਮ ਕਰਦੇ ਹਾਂ ਸੋ ਗਰਮੀ 'ਚ ਇੱਕ ਮੈਂ ਨਹੀਂ ਬਹਿਣਾ ਬਹੁਤ ਮੁਸ਼ਕਿਲ ਹੈ ਮੇਲੇ ਦੀ ਤਾਂ ਗੱਲ ਹੀ ਬੜੀ ਦੂਰ ਦੀ ਹੈ ਸੋ ਇੱਕ ਬਾਬਾ ਜੀ ਦੀ ਰਜ਼ਾ ਦੇ ਮੁਤਾਬਿਕ ਹੀ ਇਹ ਪੱਤੇ
ਖਿਲਦੇ ਨੇ ਕਿਉਂਕਿ ਉਹਦੀ ਰਜ਼ਾ ਤੋਂ ਬਗੈਰ ਤਾਂ ਕੁਛ ਵੀ ਨਹੀਂ ਹੋ ਸਕਦਾ। ਇੱਕ ਵਾਰੀ ਜੈਕਾਰਾ ਲਾ ਦਿਓ, ਜੈਕਾਰਾ ਬਾਬਾ ਰੱਤਾ ਪੀਰ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਸੋ ਉਹਨਾਂ ਦੀ ਰਜ਼ਾ ਦੇ ਮੁਤਾਬਿਕ ਹੀ ਸਾਰੇ ਕਾਰ ਵਿਹਾਰ ਕੀਤੇ ਜਾ ਰਹੇ ਨੇ। ਸੋ ਅਗਲੀ ਪਰਫਾਰਮੈਂਸ, ਸੋ ਸਰਦਾਰ ਹਰ ਪ੍ਰਤਾਪ ਸਿੰਘ ਜੀ ਅਜਨਾਲਾ ਸਾਹਿਬ ਜਿਹੜੇ ਕਿ ਵਧਾਈ ਨੇ, ਸੋ ਬਹੁਤ ਬਹੁਤ ਵਧਾਈ ਜੀ। ਪਰਮਾਤਮਾ ਖੁਸ਼ ਰੱਖੇ ਜਿਹਨਾਂ ਨੂੰ ਤੁਸੀਂ ਚੁਣਿਆ, ਤੁਹਾਡੇ ਹਰਮਨ ਪਿਆਰੇ ਲੀਡਰ ਅਤੇ ਹੋਰ ਸੰਸਥਾ ਦੇ ਸਾਰੇ ਮੈਂਬਰ, ਸ਼ੈਲੀ ਜੀ ਯੋਗਾ ਦਾਲਮ ਉਹ ਵੀ ਆਇਆ, ਉਹ ਮੇਰੇ ਨਾਲ ਪੜ੍ਹਦਾ ਰਿਹਾ ਮਸਤਾਂ, ਫਾਰਮੈਸੀ ਕੀਤੀ ਯੋਗਾ ਸਿੰਘ ਦਾਲਮ ਨੰਗਲ, ਉਹ ਵੀ ਮੇਰੇ ਖਿਆਲ ਭਰਾ ਸਾਡਾ ਕਾਂਗਰਸ ਨਾਲ ਸੰਬੰਧ ਰੱਖਦਾ। ਬਹੁਤ ਬਹੁਤ ਹਾਂਜੀ ਆ ਜਾ ਪਰੇ ਆ ਜਾ। ਸੋ ਬਹੁਤ ਬਹੁਤ ਵਧਾਈ ਸਾਰਿਆਂ ਨੂੰ। ਅਗਲਾ ਗੀਤ ਯਾਰ ਹੁੰਦੇ ਨੇ ਸਰਾਣੇ ਪਈ ਬੰਦੂਕ ਵਰਗੇ, ਪਰ ਉਹ ਹੁੰਦੇ ਨੇ ਜਿਹੜੇ ਖੜ ਜਾਣ ਨਾਲ ਦੋ ਚਾਰ, ਜਿਹੜੇ ਪੈਂਦੀਆਂ 'ਚ ਭੱਜ ਜਾਂਦੇ ਨੇ ਉਹ ਨਹੀਂ ਹੁੰਦੇ। ਅੱਜ ਸੰਭਵ ਭੱਜਣ ਵਾਲਾ ਬਹੁਤ ਜਾਂਦਾ, ਪਰ ਗੀਤ ਯਾਰਾਂ ਵੇਲੀਆਂ 'ਤੇ ਚੱਲਦੇ। ਬਿਲਕੁਲ ਭਰਾਵਾਂ ਦੀ ਫਰਮਾਇਸ਼ ਆਪ ਸਭ ਦੀ ਨਜ਼ਰ। ਚੱਲ
ਸੱਜਰੀ ਕਿਸੇ ਸੱਜਰੀ ਸਹਿਰੀ ਹੋਈ ਮਸ਼ੂਕ ਮਾਰ ਗਏ ਯਾਰ ਹੁੰਦੇ ਨੇ ਹੁੰਦੇ ਨੇ ਸਰਾਣੇ ਪਈ ਮਸ਼ੂਕ ਮਾਰ ਗਏ ਯਾਰ ਹੁੰਦੇ ਨੇ ਸਰਾਣੇ ਪਈ ਮਸ਼ੂਕ ਮਾਰ ਗਏ ਬੀਬੀ ਰਾਤ ਵਿੱਚ ਮਾਰੀ ਹੋਈ ਮਸ਼ੂਕ ਮਾਰ ਗਏ ਹੁੰਦੇ ਨੇ ਸਰਾਣੇ ਪਈ ਮਸ਼ੂਕ ਮਾਰ ਗਏ ਯਾਰ ਹੁੰਦੇ ਨੇ ਬਹੁਤ ਬਹੁਤ ਮਿਹਰਬਾਨੀ ਸਵਾਗਲਾ ਗੀਤ ਸਾਡੇ ਦਿਲ ਤੋਂ ਪੁੱਛ ਸੱਜਣਾ ਸੀ ਕਿਉਂ ਪਰਦੇਸੀ ਹੋਏ ਭਰਾ ਨੇ ਸਿਫਾਰਿਸ਼ ਕੀਤੀ ਕਿਉਂਕਿ ਬਹੁਤਾ ਤਾਂ ਹੁਣ MLA ਸਾਹਿਬ ਸਾਡੇ ਵੇਲੇ ਤਾਂ ਦਸਵੀਂ ਤੱਕ ਪੰਜਾਬੀ ਪੜ੍ਹੀ ਅਸੀਂ ਫਸਟ ਆਉਂਦੇ ਰਹੇ ਫਿਰ ਨੋਨ ਮੈਡੀਕਲ ਵਾਲੇ ਫਿਰ ਪਤਾ ਲੱਗਿਆ ਵੀ ਪੜ੍ਹੀ ਕੁਛ ਨਹੀਂ ਅਜੇ ਤੱਕ 10 ਸਾਲ ਰੜਕਦੇ ਨੇ ਜਿਹੜੇ ਨਿਕਲ ਗਏ ਕਿਉਂਕਿ ਪੁਰਾਣੇ ਸਮੇਂ ਦਾ ਐਜੂਕੇਸ਼ਨ ਸਿਸਟਮ ਜਿਹੜਾ ਹੈਗਾ ਉਦੋਂ ਪਹਿਲਾਂ ਤਾਂ ਜ਼ਿਆਦਾ ਵਧੀਆ ਕਿਉਂਕਿ ਉਹ ਲੀਡਰ ਚੰਗੇ ਆ ਪੜ੍ਹੇ ਲਿਖੇ ਲੋਕ ਆ ਉਸ ਸਮੇਂ ਦੇ ਵਿੱਚ ਜਦੋਂ ਦੇਸ਼ ਆਜ਼ਾਦ ਹੋਇਆ ਪੜ੍ਹਾਈ ਥੋੜ੍ਹੀ ਜਿਹੀ ਸਖ਼ਤ ਉਦੋਂ ਬਾਅਦ ਇਹਦਾ ਮਿਆਰ ਡਿੱਗਦਾ ਗਿਆ ਅਸੀਂ ਜ਼ੋਰ ਲਾਉਂਦੇ ਰਹੇ ਪੰਜਾਬੀ 'ਤੇ ਫਿਰ ਗਾਹਾਂ ਜਿੱਥੇ ਜਾਂਦੇ ਅੰਗਰੇਜ਼ੀ ਟੱਕਰ ਜਾਂਦੀ ਹੈ ਬਿਲਕੁਲ ਬਾਈ ਪਰ ਸ਼ੁਕਰ ਹੈ ਪੰਜਾਬੀਆਂ ਦਾ ਹੁਣ ਐਡੀ ਵੀ ਕਿਸੇ ਨੂੰ ਤਕਲੀਫ ਨਹੀਂ ਆਉਂਦੀ ਕਿਉਂਕਿ ਏਅਰਪੋਰਟ 'ਤੇ ਵੀ ਪੰਜਾਬੀ ਅਮੈਰਿਕਾ ਕਨੇਡਾ ਜਿੱਥੇ ਉਤਰੋਗੇ ਤੁਹਾਨੂੰ ਪੰਜਾਬੀ ਮਿਲ ਜਾਂਦੇ ਨੇ ਏਅਰ ਹੋਸਟਸ ਉਹ ਵੀ ਪੰਜਾਬੀ ਪੈਲਟ ਵੀ ਪੰਜਾਬੀ ਮਿਲੇ ਇਸ ਵਾਰ ਸੋ ਸਾਡੇ ਪੰਜਾਬੀਆਂ ਦੀ ਮਿਹਨਤਾਂ ਸਦਕਾ ਬੁਲੰਦੀਆਂ ਦੇ ਚੰਡੀਗੜ੍ਹ ਜੀ ਮਲ ਚੌਧਰੀ ਸਾਹਿਬ ਬੜਾ ਮਾਣ ਬਹੁਤ ਬਹੁਤ ਮਿਹਰਬਾਨੀ ਪਰ ਅੱਜ ਕੱਲ੍ਹ ਸਾਡੇ ਮੁੰਡੇ ਪੜ੍ਹੇ ਲਿਖੇ ਜੀ ਨੂੰ ਵੀ ਪੁੱਛ ਲਓ 6 ਬੈਂਡ ਨਿਊਜ਼ੀਲੈਂਡ ਕੋਈ 7 ਆਸਟ੍ਰੇਲੀਆ ਕਨੇਡਾ ਅਮੈਰੀਕਾ ਜਿੱਥੇ ਜਿੱਥੇ ਕਿਤੇ ਸੈਟਲ ਹੁੰਦੀ ਹੈ ਜ਼ਿਆਦਾਤਰ ਇਹੀ ਲੋਕ ਸਨਮਾਨ ਪੁੱਟੂ ਸ਼ਾਹ ਜੀ ਦਾ ਸੋ ਪੁੱਟੂ ਸ਼ਾਹ ਜੀ ਦਾ ਸਨਮਾਨ ਕਮੇਟੀ ਦੇ ਵਿੱਚ ਯੋਗਦਾਨ ਪਾਇਆ ਬੜੀ ਖੁਸ਼ੀ ਹੋਈ ਅੱਜ ਮਿਲੇ ਬਹੁਤ ਬਹੁਤ ਮੁਬਾਰਕਬਾਦ ਪੁੱਟੂ ਸ਼ਾਹ ਕਾਕਾ ਸਾਹਿਬ ਮਿਲਦੇ ਆਪਾਂ ਰਸਤੇ 'ਚ ਮੈਂ ਪੱਤਰਕਾਰ ਵੀਰ ਆਪਣੇ ਘਰ ਦੇ ਅਜੀਤ ਤੋਂ ਮਿਲੇ ਨੇ ਬਾਈ ਹੋਰੀ ਫਿਰ ਜਗਬਾਣੀ ਤੋਂ ਸਾਰੇ ਬੈਠੇ ਆ ਪ੍ਰੈਜਲ ਮੈਂ ਨੌ ਬੋਲਦਾ ਨਾ ਕਿੱਥੇ ਆ ਮੈਨੂੰ ਦੇ ਦਿਓ ਸੋ ਜਸਵਿੰਦਰ ਸਿੰਘ ਸੰਧੂ ਸਾਹਿਬ ਅਜੀਤ ਅਖਬਾਰ ਤੋਂ ਸਾਡੇ ਵਿੱਚ ਹਜ ਕਸ਼ਮੀਰ ਸਿੰਘ ਜੀ ਐਸ ਸਾਹਿਬ ਨਵਾਂ ਜਵਾਨਾ ਜਗਦੀਪ ਸਿੰਘ ਜੀ ਪਹਿਰੇਦਾਰ ਤੋਂ ਇੱਥੇ ਹਾਜ਼ਰ ਨੇ ਅਤੇ ਨਾਲ ਹੀ ਬਲਜਿੰਦਰ ਸਿੰਘ ਪੰਨੂ ਸਾਹਿਬ ਬਾਹੂ ਜੀ ਸੋ ਅੱਜ ਦੀ ਆਵਾਜ਼ ਤੋਂ ਰਾਜਵਿੰਦਰ ਸਿੰਘ ਜੀ ਗਿੱਲ ਸਾਹਿਬ ਅੱਜ ਦੀ ਆਵਾਜ਼ ਸੋ ਸਰਬਮਾਨ ਸਿੰਘ ਜੀ ਜੌਹਲ ਸਾਹਿਬ ਪੰਜਾਬੀ ਜਾਗਰਣ ਤੋਂ ਸਾਰੇ ਸਮੂਹ ਪ੍ਰੈਸ ਰਿਪੋਰਟਰਾਂ ਦਾ ਜਿਨ੍ਹਾਂ ਨੇ ਇਸ ਮੇਲੇ ਨੂੰ ਅਖਬਾਰਾਂ ਰਾਹੀਂ ਦੱਸਣਾ ਕਿ ਅੱਜ ਇੱਥੇ ਮੇਲਾ ਲੱਗਿਆ ਸੋ ਬਹੁਤ ਬਹੁਤ ਮੁਬਾਰਕਬਾਦ ਸਾਡੇ ਦਿਲ ਤੋਂ ਪੁੱਛ ਸੱਜਣਾ ਸੀ ਕਿਉਂ ਪਰਦੇਸੀ ਹੋਏ ਗੱਲ ਇੱਥੇ ਕਿਉਂਕਿ ਔਖਾ ਹੁੰਦਾ ਵਕਤ ਬੰਦਾ 2 ਘੜੀ ਬੱਸ ਦੇ ਵਿੱਚ ਸਫ਼ਰ ਕਰ ਲਏ ਤਾਂ ਸੀਟ ਨਾਲ ਵੀ ਮੁਹੱਬਤ ਪੈ ਜਾਂਦੀ ਹੈ ਘਰ ਛੱਡਣੇ ਕੋਈ ਸੌਖੇ ਨਹੀਂ ਹੁੰਦੇ ਮੇਰਾ ਗੀਤ ਵੀ ਅਸੀਂ ਪਰਦੇਸੀ ਹੁੰਦੇ ਕਿਉਂ ਆਪ ਸਭ ਦੀ ਨਜ਼ਰ ਕਰਦਾ ਦਿਲ ਤੋਂ ਪੁੱਛ ਸੱਜਣਾ ਅਸੀਂ ਕਿਉਂ ਪਰਦੇਸੀ ਹੋਏ ਘਰ ਛੱਡਣੇ ਸੌਖੇ ਨਹੀਂ ਜਿਨ੍ਹਾਂ ਨੂੰ ਛੱਡਣ ਵੇਲੇ ਰੋਏ ਸਾਡੇ ਦਿਲ ਤੋਂ ਪੁੱਛ ਸੱਜਣਾ ਅਸੀਂ ਕਿਉਂ ਪਰਦੇਸੀ ਸਾਡੇ ਦਿਲ ਤੋਂ ਪੁੱਛ ਸੱਜਣਾ ਅਸੀਂ ਕਿਉਂ ਪਰਦੇਸੀ ਹੋਏ ਸਾਨੂੰ ਅੱਜ ਵੀ ਚੇਤੇ ਨੇ ਹੰਝੂ ਜਿੱਥੇ ਬਚਪਨ ਵੀ ਪਿਆ ਸੀ ਕੋਨੇ ਹਰ
ਚੂਹੇ ਟੋਏ ਸਾਡੇ ਦਿਲ ਤੋਂ ਪੁੱਛ ਸੱਜਣਾ ਸਾਡੇ ਦਿਲ ਤੋਂ ਪੁੱਛ ਸੱਜਣਾ ਅਸੀਂ ਉਮਰ ਦੇਸੀ ਹੋਏ ਪੁੱਤ ਨੌਕਰੀ ਕਰ ਲੈ ਇੱਥੇ ਰਿਸ਼ਵਤ ਖੋਰਾਂ ਨੇ ਲੁੱਟ ਲੁੱਟ ਆਪਣੇ ਹੀ ਘਰ ਭਰ ਲੈ ਕੀਤੀ ਕੋਸ਼ਿਸ਼ ਮਾਪਿਆਂ ਨੇ ਕਿਤੇ ਸਾਡਾ ਪੁੱਤ ਨੌਕਰੀ ਕਰ ਲੈ ਇੱਥੇ ਰਿਸ਼ਵਤ ਖੋਰਾਂ ਨੇ ਲੁੱਟ ਲੁੱਟ ਆਪਣੇ ਹੀ ਘਰ ਭਰ ਲੈ ਸੱਚੀ ਉਮਰੇ ਟੁੱਟ ਜਾਂਦੇ ਸਦਰਾਂ ਦੇ ਹਾਰ ਪਰੋਏ ਦਿਲ ਤੋਂ ਪੁੱਛ ਸੱਜਣਾ ਸਾਡੇ ਦਿਲ ਤੋਂ ਪੁੱਛ ਸੱਜਣਾ ਅੱਜ ਚੌਂਬਰ ਦੇਸੀ ਹੋਏ ਕਿਉਂ ਚੱਕਰਾਂ ਵਿੱਚ ਪੈਂਦੇ ਸਾਡੇ ਦਿਲ ਚ ਪੰਜਾਬ ਵਸੇ ਭਾਵੇਂ ਲੱਖ ਪਰਦੇਸੀ ਰਹਿੰਦੇ ਕੰਮ ਇੱਥੇ ਮਿਲ ਜਾਂਦੇ ਤੇਰੇ ਅਸੀਂ ਕਿਉਂ ਚੱਕਰਾਂ ਵਿੱਚ ਪੈਂਦੇ ਸਾਡੇ ਦਿਲ ਚ ਪੰਜਾਬ ਵਸੇ ਭਾਵੇਂ ਲੱਖ ਪਰਦੇਸੀ ਹਰ ਸ਼ੁਕਰ ਹੈ ਦਾਦੇ ਦਾ ਪਰ ਰੁਲ ਕੇ ਵੀ ਆਮ ਹੋਏ ਦਿਲ ਤੋਂ ਪੁੱਛ ਸੱਜਣਾ ਸਾਡੇ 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 ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਰਿਪਤਿੰਦਰ ਸਿੰਘ ਬਾਜਵਾ ਸਾਹਿਬ ਪੰਚਾਇਤ ਬਾਤਰੀ ਪੰਜਾਬ ਸਰਕਾਰ ਅਤੇ ਯੋਗਾ ਦਾ ਭਰਾ ਮੇਰਾ ਨਾਲ ਆਇਆ ਸੋ ਰਿਪਤਿੰਦਰ ਸਿੰਘ ਬਾਜਵਾ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਸਾਹਿਬ ਨੂੰ ਬਹੁਤ ਬਹੁਤ ਵਧਾਈ ਕੈਬਨਿਟ ਮੰਤਰੀ ਪੰਜਾਬ ਸੋ ਬਹੁਤ ਬਹੁਤ ਵਧਾਈ ਉਹਨਾਂ ਨੂੰ ਯੋਗਾ ਭਰਾ ਸਾਡਾ ਫਿਰ ਉਹਨੂੰ ਬਹੁਤ ਬਹੁਤ ਮੁਬਾਰਕਬਾਦ ਅਤੇ ਅਗਲਾ ਗੀਤ ਆਪ ਸਭ ਦੀ ਨਜ਼ਰ ਇੱਕ ਹੋਰ ਖੂਬਸੂਰਤੀ ਫਰਮਾਇਸ਼ ਆਪ ਸਭ ਦੀ ਨਜ਼ਰ ਕਿਉਂਕਿ ਲਿਖਣ ਵਾਲਾ ਕਈ ਵਾਰ ਬਹੁਤ ਵਧੀਆ ਲਿਖ ਜਾਂਦਾ ਕਲਮਾਂ ਦਾ ਜ਼ੋਰ ਜਿੱਥੇ ਚੱਲਦਾ ਉੱਥੇ ਬੰਦੂਕਾਂ ਅਤੇ ਬੰਬਾਂ ਗੋਲਿਆਂ ਦਾ ਤਾਂ ਨਹੀਂ ਚੱਲਦਾ ਕਿਉਂਕਿ ਅਕਸਰ ਅੱਜ ਦੇ ਸਮੇਂ 'ਚ ਕੋਈ ਸੂਝ ਬਾਂਝਾ ਗੀਤ ਲਾਓਗੇ ਤਾਂ ਚੈਨਲ ਵਾਲਾ ਲਾਉਣ ਨੂੰ ਤਿਆਰ ਨਹੀਂ ਹੁੰਦਾ ਉਹ ਕਹਿੰਦਾ ਚੱਕਵੇਂ ਜੇ ਲਿਆਓ ਜਿਹੜੇ ਚੱਲਦੇ ਅੱਜ ਕੱਲ੍ਹ ਪਰ ਫਿਰ ਵੀ ਕੋਸ਼ਿਸ਼ ਕਰੀ ਦੀ ਹੈ ਕੁਛ ਲਿਖਣ ਦੀ ਪਰ ਕੁਛ ਕੁ ਲੋਕ ਜਿਹੜੇ ਉਹ ਗੀਤਾਂ ਨੂੰ ਸੁਣਦੇ ਉਹਨਾਂ ਵੱਲੋਂ ਬੜੀ ਮੁਹੱਬਤ ਮਿਲਦੀ ਆਪ ਸਭ ਦੀ ਨਜ਼ਰ ਕਰਨ ਲੱਗੇ ਹਾਂ ਅੱਜ ਦੇ ਸਮੇਂ ਦੇ ਹਾਲਾਤ ਆਪ ਸਭ ਦੀ ਨਜ਼ਰ ਨੀ ਤੂੰ ਕੱਲੀ ਨਹੀਂ ਓ ਵਿਕੀਏ ਸਿਵਕੇ ਸੰਸਾਰ ਉੱਤੇ ਉਹ ਲੱਗਦਾ ਏ ਸਾਰਾ ਹੀ ਜਹਾਂ ਵਿਕ ਗਿਆ ਨੀ ਤੂੰ ਕੱਲੀ ਨਹੀਂ ਓ ਵਿਕੀਏ ਸਿਵਕੇ ਸੰਸਾਰ ਉੱਤੇ ਉਹ ਲੱਗਦਾ ਏ ਸਾਰਾ ਹੀ ਜਹਾਂ ਵਿਕ ਗਿਆ ਮੋੜਾਂ ਉੱਤੇ ਖੜੇ ਹੋਏ ਸਿਪਾਹੀਆਂ ਦਾ ਕੀ ਦੋਸ਼ ਜਦੋਂ ਉਹ ਸ਼ਹਿਰ ਵਾਲਾ ਖੁਦ ਸ਼ਹਿਨਸ਼ਾਹ ਵਿਕ ਗਿਆ ਉਹ ਕਿੱਥੋਂ ਇਨਸਾਫ ਦੀ ਕੋਈ ਰੱਖੂਗਾ ਉਮੀਦ
ਓਏ ਕਿੱਥੋਂ ਇਨਸਾਫ ਦੀ ਕੋਈ ਰੱਖੂਗਾ ਉਮੀਦ ਜਦੋਂ ਓ ਜੱਜ ਮੂਹਰੇ ਖੜਾ ਹੀ ਓ ਗਵਾਹ ਵਿਕ ਗਿਆ ਜਦੋਂ ਜੱਜ ਮੂਹਰੇ ਖੜਾ ਹੀ ਗਵਾਹ ਵਿਕ ਗਿਆ ਓਏ ਅੱਖਾਂ ਛਾਵੇਂ ਜਿਨ੍ਹਾਂ ਦਾ ਨਾ ਪਾਇਆ ਕਿਸੇ ਮੁੱਲ ਕੌਡੀ ਜਿਉਂਦੇ ਜੀ ਜਿਨ੍ਹਾਂ ਦਾ ਨਾ ਪਾਇਆ ਕਿਸੇ ਮੁੱਲ ਕੌਡੀ ਓਏ ਜਦੋਂ ਤੁਰ ਗਏ ਤਾਂ ਉਹਨਾਂ ਦਾ ਹੀ ਨਾਂ ਵਿਕ ਗਿਆ ਖੜ ਦਹਿਲੀਜ ਤੇ ਉਡੀਕਾਂ ਕਿਵੇਂ ਸੱਜਣਾ ਨੂੰ ਬੋਲਦਾ ਬਨੇਰੇ ਉੱਤੇ ਕਾਂ ਵਿਕ ਗਿਆ ਉਹ ਪੈਸੇ ਲਈ ਮਨੁੱਖ ਬਾਰੇ ਗਿਆ ਏ ਮਸ਼ੀਨ ਪੈਸੇ ਲਈ ਮਨੁੱਖ ਬਾਰੇ ਗਿਆ ਏ ਮਸ਼ੀਨ ਰਹੀ ਖੁਸ਼ੀ ਕਾਹਦੀ ਕੱਲਾ ਕੱਲਾ ਚਾਹ ਵਿਕ ਗਿਆ ਰਹੀ ਖੁਸ਼ੀ ਕਾਹਦੀ ਕੱਲਾ ਕੱਲਾ ਚਾਹ ਵਿਕ ਗਿਆ ਉਹ ਜਿਹਦੇ ਬਾਰੇ ਕਹਿੰਦੇ ਸੀ ਨਾ ਓਏ ਵਿਕੂਗਾ ਕਰੋੜਾਂ ਵੱਟੇ ਜਿਹਦੇ ਬਾਰੇ ਕਹਿੰਦੇ ਸੀ ਨਾ ਵਿਕੂਗਾ ਕਰੋੜਾਂ ਵੱਟੇ ਅੱਜ ਪਤਾ ਲੱਗਿਆ ਕੋਟੀਆਂ ਦੇ ਭਾ ਵਿਕ ਗਿਆ ਫਸੇ ਮੱਝਧਾਰ ਵਿੱਚ ਲੋਕਾਂ ਦਾ ਕੀ ਬਣੂ ਜਦੋਂ ਓਏ ਕੌਮ ਦਾ ਹੀ ਖੁਦ ਰਹਿਨੁਮਾ ਵਿਕ ਗਿਆ ਪ੍ਰਗਟ ਦੱਸ ਕਿਵੇਂ ਓਏ ਲੱਗੇਗਾ ਕਿਨਾਰੇ ਪ੍ਰਗਟ ਦੱਸ ਕਿਵੇਂ ਲੱਗੇਗਾ ਕਿਨਾਰੇ ਜਦੋਂ ਬੇੜੀ ਨੂੰ ਚਲਾਉਂਦਾ ਹੀ ਮਲਾਹ ਵਿਕ ਗਿਆ ਉਹ ਧਰਮ ਦੇ ਠੇਕੇਦਾਰਾਂ ਰੱਬ ਬਦਨਾਮ ਕੀਤਾ ਧਰਮ ਦੇ ਠੇਕੇਦਾਰਾਂ ਰੱਬ ਬਦਨਾਮ ਕੀਤਾ ਉਹ ਲੋਕੀ ਸੋਚਦੇ ਨੇ ਅੱਜ ਤਾਂ ਖੁਦਾ ਵਿਕ ਗਿਆ ਲੋਕੀ ਸੋਚਦੇ ਨੇ ਖੁਦ ਹੀ ਖੁਦਾ ਵਿਕ ਗਿਆ ਲੋਕੀ ਸੋਚਦੇ ਨੇ ਅੱਜ ਤਾਂ ਖੁਦਾ ਵਿਕ ਗਿਆ ਬਹੁਤ ਬਹੁਤ ਮਿਹਰਬਾਨੀ ਹੁਣ ਰੱਬੀ ਜਾਂ ਸਬੱਬੀ ਮੇਲ ਹੋਣਗੇ ਵੰਡੇ ਹੋਏ ਪੰਜਾਬ ਦੀ ਤਰ੍ਹਾਂ ਇੱਕ ਫਰਮਾਇਸ਼ ਕੀਤੀ ਭਰਾ ਨੇ ਆਪ ਸਭ ਦੀ ਨਜ਼ਰ ਖਿੜੇ ਅਰਮਾਨ ਅੱਜ ਹੋ ਗਏ ਬੇ ਮਿੱਟੇ ਹੋਏ ਗੁਲਾਬ ਦੀ ਤਰ੍ਹਾਂ ਸਾਡੇ ਖਿੜੇ ਅਰਮਾਨ ਅੱਜ ਹੋ ਗਏ ਬੇ ਮਿੱਟੇ ਹੋਏ ਗੁਲਾਬ ਦੀ ਤਰ੍ਹਾਂ ਹੁਣ ਰੱਬੀ ਜਾਂ ਸਬੱਬੀ ਮੇਲ ਹੋਣ ਗਏ ਬੇ ਵੰਡੇ ਗਏ ਪੰਜਾਬ ਦੀ ਤਰ੍ਹਾਂ ਹੁਣ ਰੱਬੀ ਚੰਦ ਬੱਬੀ ਮੇਲ ਹੋਣੇ ਵੰਡੇ ਹੋਏ ਪੰਜਾਬ ਦੀ ਤਰ੍ਹਾਂ ਇਹਦੇ ਵਿੱਚ ਦੋਸ਼ ਵੇ ਜਦੋਂ ਸਾਡੇ ਮਾਪਿਆਂ ਨੂੰ ਪੂਰਾ ਵੀ ਨਾ ਹੋਸ਼ ਵੇ ਲੇਖਤ ਕਦੀਰਾਂ ਦਾ ਕੀ ਇਹਦੇ ਵਿੱਚ ਦੋਸ਼ ਜਦੋਂ ਸਾਡੇ ਮਾਪਿਆਂ ਨੂੰ ਪੂਰਾ ਵੀ ਨਾ ਹੋਸ਼ ਵੇ ਲੱਗ ਚੁਗਲਾਂ ਦੇ ਆਖੇ ਦਿਲ ਭੁੰਨ ਤੇ ਬੇ ਭੱਠੀ ਚ ਕਬਾਬ ਦੀ ਤਰ੍ਹਾਂ ਰੱਬੀ ਜਾਂ ਸਬੱਬੀ ਮੇਲ ਹੋਣ ਗਏ ਬੇ ਹੁਣ ਰੱਬੀ ਜਾਂ ਸਬੱਬੀ ਮੇਲ ਹੋਣ ਗਏ ਬੇ ਵੰਡੇ ਹੋਏ ਪੰਜਾਬ ਦੀ ਤਰ੍ਹਾਂ
ਦਿੱਤੀ ਪਰ ਗਿੱਟ ਬਹਿਰੀਆਂ ਕੰਡਿਆਰੀ ਪੁਰ ਲਾ ਦਿੱਤੀ ਇੱਕ ਥਾਂ ਪੰਜਾਬ ਬਾਂਦੋਂਗੀ ਕਿ ਵਿੱਚ ਵਾਸਤੀ ਪਰ ਗਿੱਟ ਬਹਿਰੀਆਂ ਕੰਡਿਆਰੀ ਪੁਰ ਲਾ ਦਿੱਤੀ ਕਰੇ ਕੰਡਿਆਣੀ ਤੁਰ ਟੱਪ ਜਾਵੇ ਉੱਟ ਕੇ ਉਹ ਕਾਬਦੀ ਤਰਾ ਨਦੀ ਜੰਗ ਬੱਤੀ ਮੇੜ ਹੁਣ ਹੁਣ ਰੱਬੀ ਜੰਗ ਬੱਤੀ ਮੇੜ ਹੁਣ ਵੰਡੇ ਹੋਏ ਪੰਜਾਬ ਦੀ ਤਰ੍ਹਾਂ ਸੋ ਥੈਂਕ ਯੂ ਜੀ ਥੈਂਕ ਯੂ ਵੈਰੀ ਮੱਚ ਸੋ ਇੱਥੇ ਬਹੁਤ ਬਹੁਤ ਮਹਾਨ ਸ਼ਖਸੀਅਤਾਂ ਤਸ਼ਰੀਫ ਫਰਮਾਨ ਨੇ ਸੋ ਸਾਰਿਆਂ ਦਾ ਵੈਲਕਮ ਕਰਦੇ ਹਾਂ ਸੋ ਸਵਾਗਤ ਕਰਦੇ ਹਾਂ ਰਿਸਪੈਕਟਿਡ ਸਰਦਾਰ ਤਰਪਿੰਦਰਜੀਤ ਸਿੰਘ ਬਾਜਵਾ ਸਾਹਿਬ ਸੋ ਪੰਚਾਇਤ ਮੰਤਰੀ ਪੰਜਾਬ ਸਰਕਾਰ ਸੋ ਉਹਨਾਂ ਦਾ ਵੈਲਕਮ ਕਰਦੇ ਹਾਂ ਸੋ ਸਵਾਗਤ ਕਰਦੇ ਹਾਂ ਸਾਡੀ ਆਈ ਹੋਈ ਪੂਰੀ ਟੀਮ ਦੀ ਇਹ ਕੋਸ਼ਿਸ਼ ਰਹੀ ਹੈ ਕਿ ਤ੍ਰਿਪਤ ਜਿੰਦਰ ਸਿੰਘ ਬਾਜਵਾ ਸੋ ਉਹਨਾਂ ਦਾ ਵੈਲਕਮ ਕਰਦੇ ਹਾਂ ਸੋ ਸਵਾਗਤ ਕਰਦੇ ਹਾਂ ਸੋ ਪੰਚਾਇਤ ਮੰਤਰੀ ਪੰਜਾਬ ਸਰਕਾਰ ਸੋ ਰਿਸਪੈਕਟਿਡ ਸਰਦਾਰ ਹਰਪ੍ਰਤਾਪ ਅਜਨਾਲਾ ਜੀ ਐਂਡ ਕਵਰ ਪ੍ਰਤਾਪ ਸਿੰਘ ਜੀ ਸੋ ਉਹਨਾਂ ਦਾ ਵੀ ਵੈਲਕਮ ਕਰਦੇ ਹਾਂ ਸੋ ਸਵਾਗਤ ਕਰਦੇ ਹਾਂ ਸਾਡੇ ਬੜੇ ਪਿਆਰੇ ਪਿਆਰੇ ਸ਼ਰੋਤੇ ਨੇ ਜੋ ਸਾਨੂੰ ਬਹੁਤ ਪਿਆਰਾ ਜਿਹਾ ਮਾਣ ਦੇ ਕੇ ਗਏ ਨੇ ਸੋ ਥੈਂਕ ਯੂ ਸਾਡੇ ਪੰਗੂ ਆੜਤੀਆ ਜੀ ਐਂਡ ਮਲ ਚੌਧਰੀ ਬੋੜਾ ਤੋਂ ਸਾਨੂੰ ਬੜਾ ਪਿਆਰਾ ਜਿਹਾ ਮਾਣ ਦਿੱਤਾ ਹੈ ਸੋ ਸ਼ੁਕਰੀਆ ਸੋ ਜਿੰਨੀਆਂ ਵੀ ਸੰਗਤਾਂ ਆਈਆਂ ਹੋਈਆਂ ਨੇ ਸੋ ਸਾਰਿਆਂ ਦਾ ਇੱਕ ਵਾਰੀ ਫਿਰ ਤੋਂ ਵੈਲਕਮ ਕਰਦੇ ਹਾਂ ਕਹਿੰਦੇ ਭੈਣ ਭਰਾ ਜਾਂ ਮਾਂ ਬੋਲਾਂ ਮੈਂ ਸਭ ਨੂੰ ਰੱਬ ਦੀ ਥਾਂ ਬੋਲਾਂ ਇੱਥੇ ਹਰ ਸ਼ਖਸੀਅਤ ਨਾਮੀ ਹੈ ਮੈਂ ਕੀਦਾ ਕੀਦਾ ਨਾ ਬੋਲਾਂ ਸੋ ਮੇਰੇ ਲਈ ਸਾਰੇ ਮੈਂਬਰਸ ਬੜੇ ਅਜ਼ੀਜ਼ ਨੇ ਸੋ ਜਿੰਨੇ ਵੀ ਇੱਥੇ ਮਹਾਨ ਸ਼ਿਕਸ਼ਾ ਤਰਸ਼ੀਫ ਫਰਮਾਨ ਨੇ ਸੋ ਮੇਰੇ ਕੋਲ ਨੇਮ ਅਨਾਊਂਸ ਗਲਤ ਹੋ ਗਿਆ ਹੋਵੇ ਤਾਂ ਇਸ ਲਈ ਸੋ ਸੋਰੀ ਸੋ ਆਓ ਜੀ ਸੋ ਬਹੁਤ ਬਹੁਤ ਫਿਰ ਮੁਬਾਰਕਬਾਦ ਸਾਰੇ ਮਾਤੀ ਸਾਹਿਬਾਨ ਤ੍ਰਿਪਤ ਰਜਿੰਦਰ ਸਿੰਘ ਜੀ ਬਾਜਵਾ ਸਾਹਿਬ ਦੇ ਨਾਲ ਹੀ ਬਾਈ ਹੋ ਜੀ ਬਹੁਤ ਬਹੁਤ ਮਿਹਰਬਾਨੀ ਕੋਲੋਂ ਲੰਘਦੀ ਪੰਜੇਬਾਂ ਛੜਕਾਵੇਂ ਜਾਣ ਕੇ ਕੋਲੋਂ ਲੰਘਦੀ ਥੋੜ੍ਹਾ ਜਿਹਾ ਕਿਉਂਕਿ ਮੂਡ ਆ ਜਿਹੜਾ ਥੋੜ੍ਹਾ ਜਿਹਾ ਗੰਭੀਰ ਬਣਦਾ ਗਿਆ ਨਾ
ਖਲੀਨੇ ਅੱਜ ਗਾਜਰਾ ਤੂੰ ਭਾਵੇਂ ਜਾਣ ਕੇ ਇਹਦੇ ਕੋਲੋਂ ਲੰਘ ਦੂਹੀ ਲੰਘਦੀ ਪੰਜੇ ਭਾਵੇਂ ਜਾਣ ਕੇ ਇਹਦੇ ਕੋਲੋਂ ਲੰਘਦੀ ਲੰਘਦੀ ਪੰਜੇ ਭਾਵੇਂ ਕਾਮੇ ਜਾਣ ਕੇ ਇਹਦੇ ਕੋਲੋਂ ਲੰਘਦੀ एक जरूरी सूचना जी, एक गड्डी दी चाबी डिगी आ, शेवरले दा मार्का लग्या होया, ते किसे वीर दी चाबी होवे तां इह डिंपल भाई जदों लै जाइओ दुबारे फिर बोलदा जी कि कार दी चाबी डिगी है गड्डी दी शेवरले गड्डी दा मार्का लग्गिया गड्डी दी चाबी दे उत्ते संभाल लिओ बाजी वाह अपने कीमती समान अपने बच्चे अपने मोबाइल फोन ते पर्स वगैरह संभाल के रखियो जी मेले विच बहुत बहुत धन्यवाद सारे ने एक बार फिर बहुत स्वागत थोड़ी देर तो बाद कबड्डियां कुश्तियां होनी उस तो पहले एक बार फिर डिंबल भाई जी का धन्यवाद जिन्होंने बदौलत आप जी के रूबरू होया थोड़ा जिहा समा बकया बचिया बकाया वो बकाए के रूप के लास्ट जाते जाते आप जी की हाजरी भरीए एक बार फिर आप जी के रूबरू एक पर्स भी डिगया किसी का वो भी साढ़े डिंबल साउंड की क्वाल जे मैंबर ने उन्हों को थैंक यू जेब च पा लो बड़ी मेहरबानी आओ जी एक बार फिर तो आप जी के रूबरू गायक ते नायक हरजीत हरमन बड़ी सेवा करता डिंबल साउंड पैसे पूसे भी लभ लैंदा होर जोगे स्कूलों कॉलेजों की वजह करके दूरों दूरों मिल जाए कॉल डिग्री कॉलेज मस्तवाणा मैं इन्हों कंटीन च गाने गुने सुनाया करता मेरे तो सुन लिया करते वेला जब बंदा उतों ही गाने लाना लगता क्यों रिश्तेदारी ब्याह च गा लिया कि कुछ मेरे याद आ होर कंटीना साढ़े मस्तवाणे कॉलेज दियाँ योगा सिंह दानव नंगल सो बहुत प्यार जो भी मिलता भरा खुशी होंगी तो चंगा अपने सो लास्ट कर दिए जी बोलना दिल खुश रख मित्र होके आओ जी ਖੁਸ਼ ਰੱਖ ਮਿੱਤਰਾ ਕਿਸੇ ਤੋਂ ਲੈਣਾ ਹੋਵੇ ਖੁਸ਼ ਰੱਖ ਮਿੱਤਰਾ ਛੱਡ ਚੱਕਰਾਂ ਵਿੱਚ ਪੈਣਾ ਹੋਵੇ ਖੁਸ਼ ਰੱਖ ਮਿੱਤਰਾ ਵਾਂਗ ਬਤਾਈਏ ਫੁੱਲਾਂ ਵਾਂਗੂ ਖਿੜਕੇ ਹੋਈਏ ਚਿਹਰੇ ਨਾ ਮੁੜ ਜਾਈਏ ਇਹ ਦੁਨੀਆਂ ਹੈ ਮੇਲੇ ਵਰਗੀ ਮੇਲੀਆਂ ਵਾਂਗ ਫੁੱਲਾਂ ਵਾਂਗੂ ਖਿੜਕੇ ਹੋਈਏ ਵਾਧਾ ਘਾਟਾ ਵਾਧਾ ਘਾਟਾ ਸਿੱਖ ਲੈ ਦਿਲ ਤੋਂ ਪੈਣਾ ਹੋ ਦਿਲ ਖੁਸ਼ ਰੱਖ ਮਿੱਤਰਾ ਦਿਲ ਖੁਸ਼ ਰੱਖ ਆਪਾਂ ਕੀ ਦੁਨੀਆਂ ਤੋਂ ਲੈਣਾ ਹੋ ਦਿਲ ਖੁਸ਼ ਰੱਖ ਮਿੱਤਰਾ
ਕੁੜੀ ਰਜਾ ਚ ਰਹੀਏ ਫਿਰ ਕਿਤ ਗੱਲ ਤੋਂ ਡਰੀਏ ਪਿਛਲੇ ਛੰਡ ਪੁੱਛਤਾ ਆ ਗੱਲ ਅੱਜ ਦੀ ਜੇਕਰ ਰੱਬ ਦੀ ਰਜਾ ਚ ਰਹੀਏ ਛੱਡ ਕੇ ਸਾਰੇ ਉਹ ਛੱਡ ਕੇ ਸਾਰੇ ਮਨ ਪਰ ਜੁੱਤ ਤਾਂ ਕਹਿਣਾ ਹੋਵੇ ਛੱਡ ਚੱਕਰਾਂ ਵਿੱਚ ਪੈਣਾ ਹੋਵੇ ਆਪਾਂ ਵੀ ਕਿਸੇ ਤੋਂ ਲੈਣਾ ਹੋਵੇ ਛੱਡ ਚੱਕਰਾਂ ਵਿੱਚ ਪੈਣਾ ਹੋਵੇ ਸੋ ਬਹੁਤ ਬਹੁਤ ਮਿਹਰਬਾਨੀ ਜੀ ਸੋ ਹੁਣ ਲਾਸਟ ਵਿੱਚ ਬੋਲੀ ਆ ਬਾਕੀ ਇਜਾਜ਼ ਉਸ ਤੋਂ ਬਾਅਦ ਬੜਾ ਪਿਆਰ ਆਪ ਸਾਹਿਬ ਵੱਲੋਂ ਫਿਰ ਆਪਦੇ ਨਗਰ ਖੇੜੇ ਦੀ ਇੰਨੀ ਤਾਦਾਦ ਦੇ ਵਿੱਚ ਮੈਂ ਫਿਰ ਕਹਿੰਦਾ ਕਿ ਲੋਕਾਂ ਦਾ ਇਕੱਠਾ ਹੋਣਾ ਤੁਹਾਡਾ ਆਪਸ ਵਿੱਚ ਭਾਈਚਾਰਕ ਸਾਂਝ ਦਾ ਪ੍ਰਤੀਕ ਹੈ ਇਲਾਕੇ 'ਚ ਆਪਸ ਵਿੱਚ ਬਣੀ ਹੋਈ ਮੁਹੱਬਤ ਦਾ ਪ੍ਰਤੀਕ ਆ ਸੋ ਬਾਬਾ ਜੀ ਅੱਗੇ ਬੇਨਤੀ ਹੈ ਪਰਮਾਤਮਾ ਅੱਗੇ ਕਹਿੰਦੀ ਇਹ ਇਤਫਾਕ ਬਣਿਆ ਰਹੇ ਚਲੋ ਬ੍ਰੇਕ ਲੈਂਦੇ ਮੈਂ ਹੈ ਤੁਹਾਡੇ ਵਿੱਚ ਤਦ ਤੱਕ ਸਾਡੇ ਲੀਡਰ ਸਾਹਿਬਾਨ ਆਪ ਸਭ ਦੇ ਰੂਬਰੂ ਹੋਣਗੇ ਕੁਝ ਗੱਲਾਂ ਦਿਲ ਦੀਆਂ ਤੁਹਾਡੇ ਨਾਲ ਸਾਂਝੀਆਂ ਹਾਲੇ ਆਓ ਜੀ ਹਲੇ ਸੋ ਇੱਕ ਵਾਰੀ ਫਿਰ ਤੋਂ ਆਈਆਂ ਹੋਈਆਂ ਸਾਰੀਆਂ ਸੰਗਤਾਂ ਨੂੰ ਬਾਬਾ ਜੀ ਦੇ ਮੇਲੇ ਦੀਆਂ ਬਹੁਤ ਬਹੁਤ ਮੁਬਾਰਕਾਂ ਸੋ ਬੜਾ ਪਿਆਰਾ ਜਿਹਾ ਮਾਣ ਮਿਲਿਆ ਸਾਨੂੰ ਮਲ ਚੌਧਰੀ ਬੋੜਾਂਵਾਲੇ ਤੋਂ ਸੋ ਰਿਸਪੈਕਟਿਡ ਸਾਡੇ ਭੰਗੂ ਆੜਤੀਆ ਸਾਹਿਬ ਸਾਡੇ ਜੋਗਾ ਜੀ ਉਹਨਾਂ ਵੱਲੋਂ ਵੀ ਬੜਾ ਪਿਆਰਾ ਜਿਹਾ ਮਾਣ ਮਿਲਿਆ ਸੋ ਰਿਸਪੈਕਟਿਡ ਸਾਰੇ ਮੈਂਬਰ ਸਾਡੇ ਲਈ ਬੜੇ ਅਜ਼ੀਜ਼ ਨੇ ਸਾਡੇ NRI ਦੋਸਤ ਜਿਹੜੇ ਬਾਹਰ ਬੈਠੇ ਨੇ ਉਹਨਾਂ ਵੱਲੋਂ ਵੀ ਸਾਡੇ ਇਸ ਮੇਲੇ ਦਾ ਬਹੁਤ ਸਹਿਯੋਗ ਸੀ ਸੋ ਬੜਾ ਪਿਆਰਾ ਪਿਆਰਾ ਜਿਹਾ ਮਾਣ ਮਿਲਿਆ ਹੈ ਸੋ ਖੁਸ਼ੀਆਂ ਦਾ ਖੇੜਿਆਂ ਨਾਲ ਮੇਲੇ ਸਜਾਏ ਜਾਂਦੇ ਨੇ ਸੋ NRI ਦੋਸਤ ਵਿਦੇਸ਼ਾਂ 'ਚ ਵੀ ਬੈਠੇ ਆਪਣੇ ਪਿੰਡ ਦਾ ਧਿਆਨ ਕਰਦੇ ਨੇ ਔਰ ਆਪਣੇ ਪਿੰਡ ਨਾਲ ਪਿਆਰ ਕਰਦੇ ਨੇ ਸੋ ਜੋ ਇਹ ਮੇਲੇ ਕਰਾਉਂਦੇ ਨੇ ਸੋ NRI ਬੜੇ ਪਿਆਰੇ ਪਿਆਰੇ ਦੋਸਤ ਨੇ ਜੋ ਬਾਹਰ ਬੈਠੇ ਵੀ ਆਪਣੇ ਮਾਂ ਬਾਪ ਭੈਣ ਭਰਾ ਨੂੰ ਯਾਦ ਕਰਕੇ ਸੋ ਉਸ ਪੀਰਾਂ ਦੀ ਦਰਗਾਹ 'ਤੇ ਮੇਲੇ ਸਜਾਉਂਦੇ ਨੇ ਕਹਿੰਦੇ ਨਹੀਂ ਉਹ ਲੱਭਣਾ ਹੁਸਨ ਪੰਜਾਬ ਵਰਗਾ ਨਹੀਂ ਉਹ ਲੱਭਣਾ ਹੁਸਨ ਪੰਜਾਬ ਵਰਗਾ ਨਾ ਉਹ ਫੁੱਲ ਅਤੇ ਨਾ ਫੁਲਕਾਰੀਆਂ ਨੇ ਜਿੱਥੇ ਮਰਜ਼ੀ ਜਾ ਕੇ ਟੌਰ ਬਣਾ ਲਈਏ ਅਤੇ ਮੱਲਾਂ ਸਦਾ ਪੰਜਾਬੀਆਂ ਨੇ ਮਾਰੀਆਂ ਨੇ ਸੋ ਇਹ ਮੇਰਾ ਪੰਜਾਬੀ ਵਿਰਸਾ ਹੈ ਇਹ ਮੇਰਾ ਪੰਜਾਬੀ ਕਲਚਰ ਹੈ ਇਹ ਮੇਰਾ ਪੰਜਾਬੀ ਲੋਕ ਰੰਗ ਹੈ ਕਹਿੰਦੇ ਨਾ ਹੁਣ ਕਤੇ ਜਾਣ ਤਰਿੰਜਣ ਨਾ ਹੁਣ ਕਤੇ ਜਾਣ ਤਰਿੰਜਣ ਅਤੇ ਨਾ ਚਰਖੀ ਦੀਆਂ ਕੂਕਾਂ ਨਾ ਹੁਣ ਆਵਣ ਪਿੰਡ ਮੇਰੇ ਵੱਲੋਂ ਸ਼ਾਹ ਵੇਲੇ ਦੀਆਂ ਸ਼ੂਕਾਂ ਨਾ ਹੁਣ ਕੈਂਠੇ ਅਤੇ ਨਾ ਕਜਲੇ ਦੀ ਧਾਰ ਹੌਲੀ ਹੌਲੀ ਬਦਲ ਗਿਆ ਮੇਰੇ ਪੰਜਾਬ ਦਾ ਸੱਭਿਆਚਾਰ ਬਟ ਉਹੀ ਸੱਭਿਆਚਾਰ ਨੂੰ ਬਰਕਰਾਰ ਰੱਖਦੇ ਹੋਏ ਸੋ ਸਾਡੀ ਸੋ ਗੁਜ਼ਾਰਿਸ਼ ਕਰਦੀ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨ ਧੰਨ ਬਾਬਾ ਰੱਤਾ ਪੀਰ ਦੀ ਜਗ੍ਹਾ 'ਤੇ ਪਹੁੰਚੇ ਸਾਡੇ ਬਹੁਤ ਹੀ ਸਤਿਕਾਰਯੋਗ ਆਰਯੋਗ ਸਰਦਾਰ ਤ੍ਰਿਪਤ ਰਜਿੰਦਰ ਸਿੰਘ ਜੀ ਬਾਜਵਾ ਪੇਂਡੂ ਵਿਕਾਸ ਮੰਤਰੀ ਅਤੇ ਪੰਚਾਇਤ ਮੰਤਰੀ ਅਤੇ ਉਹਨਾਂ ਦੇ ਨਾਲ ਪਹੁੰਚੇ ਸਲਵਿੰਦਰ ਸਿੰਘ ਜੀ ਬੱਲ ਚੇਅਰਮੈਨ ਅਤੇ ਉਜਾਗਰ ਸਿੰਘ ਜੀ ਲਾਟੀ ਕਾਸ਼ਤੀਵਾਲ ਅਤੇ ਤਰਪਾਲ ਸਿੰਘ ਜੀ ਚੇਅਰਮੈਨ ਮੋਰਾਂਵਾਲਾ ਅਤੇ ਹੋਰ ਇਹ ਸਾਡੇ ਸਾਰੇ ਹੀ ਮੇਲੇ ਦਾ ਜਿਹੜਾ ਪ੍ਰਬੰਧ ਸੀਗਾ ਉਹ ਭਾਅ ਜੀ ਹਰਪ੍ਰਤਾਪ ਸਿੰਘ ਜੀ ਦੀ ਰਹਿਨਮਾਈ ਹੇਠ ਹੋਣਾ ਸੀਗਾ ਉਹ ਬਾ ਵਿਦੇਸ਼ ਜਾਣ ਕਰਕੇ ਉਹਨਾਂ ਭਾਅ ਜੀ ਤ੍ਰਿਪਤ ਹਰਿੰਦਰ ਬਾਜਵਾ ਦੀ ਡਿਊਟੀ ਲਾਈ ਆ ਉਹ ਪਹੁੰਚੇ ਨੇ ਉਹਨਾਂ ਦੇ ਨਾਲ ਆਏ ਹੋਏ ਜਗਰਾਜ ਸਿੰਘ ਜੀ ਅਜਨਾਲਾ ਸੁਖਪਾਲ ਸਿੰਘ ਜੀ ਕੰਦੋਵਾਲੀ ਅਤੇ ਹੋਰ ਅਮਨਦੀਪ ਸਿੰਘ ਜੀ ਝੰਡੇਰ ਹਰਪਾਲ ਸਿੰਘ ਖਾਨੋਵਾਲ ਰਾਜਵੀਰ ਸਿੰਘ ਮਧੂਸ਼ੰਗਾ ਸੁੱਖ ਗਿੱਲ ਐਕਸ ਬਲਾਕ ਪ੍ਰਧਾਨ ਪਰਸ਼ੋਤਮ ਸਿੰਘ ਜੀ ਬਾਠ ਨਰਿੰਦਰ ਸਿੰਘ ਲੋਹਾਰਕਾ ਅਤੇ ਹੋਰ ਇਸ ਕਲੱਬ ਦੇ ਪ੍ਰਧਾਨ ਇਕਬਾਲ ਸਿੰਘ ਜੀ
ਬਲਵਿੰਦਰ ਸਿੰਘ ਬਾਊ, ਰਿਸ਼ਪਾਲ ਸਿੰਘ ਪਾਲੀ ਪ੍ਰਧਾਨ ਯੂਨੀਅਨ, ਸਰਵਣ ਸਿੰਘ ਸੇਠੀ, ਸਰਵਣ ਸਿੰਘ ਨਿਜਾਮਪੁਰਾ ਸੇਠੀ, ਪੰਨੂ ਬਤਰਾ ਅਤੇ ਧਰਮਜੀਤ ਸਿੰਘ, ਹੋਰ ਇਹਨਾਂ ਮੈਂ ਸਾਰਿਆਂ ਨੂੰ ਜੀ ਆਇਆਂ ਆਖਦਾ ਹਾਂ। ਇਹਨਾਂ ਦਾ ਬਹੁਤ ਹੀ ਧੰਨਵਾਦ ਜਿਹੜੇ ਮੇਰੇ ਵੀਰਾਂ ਨੇ ਐਡਾ ਤਕੜਾ ਉਪਰਾਲਾ ਕਰਕੇ ਮੇਲਾ ਕਰਾਇਆ। ਹੁਣ ਮੈਂ ਬੇਨਤੀ ਕਰੂੰਗਾ ਭਗਵੰਤ ਪਾਲ ਸਿੰਘ ਜੀ ਸੱਚਰ, ਸਾਡੇ ਜ਼ਿਲ੍ਹਾ ਪ੍ਰਧਾਨ, ਉਹ ਸਟੇਜ 'ਤੇ ਆਉਣ, ਉਹਨਾਂ ਨੂੰ ਮੈਂ ਜੀ ਆਇਆਂ ਕਹਿੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਰੱਤਾ ਪੀਰ ਜੀ ਦੇ ਸਲਾਨਾ ਜੋੜ ਮੇਲੇ 'ਤੇ ਉਚੇਚੇ ਤੌਰ 'ਤੇ ਪਹੁੰਚੇ ਹੋਏ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਤ੍ਰਿਪਤ ਰਜਿੰਦਰ ਸਿੰਘ ਜੀ ਬਾਜਵਾ, ਕੈਬਨਿਟ ਮੰਤਰੀ ਪੰਜਾਬ, ਉਹਨਾਂ ਦੇ ਨਾਲ ਮੇਰੇ ਵੀਰ ਸਰਦਾਰ ਜੁਗਰਾਜ ਸਿੰਘ ਜੀ ਅਜਨਾਲਾ, ਸਰਦਾਰ ਸਰਵਣ ਸਿੰਘ ਜੀ, ਇਸ ਕਲੱਬ ਦੇ ਪ੍ਰਧਾਨ ਸਰਦਾਰ ਇਕਬਾਲ ਸਿੰਘ ਜੀ, ਸਰਦਾਰ ਧਰਮ ਸਿੰਘ ਜੀ ਕੰਗ, ਪਲਜਿੰਦਰ ਜੀ, ਸੁੱਖ ਗਿੱਲ ਜੀ, ਸੁੱਖ ਕੰਦੋਵਾਲੀ ਜੀ, ਮੇਰਾ ਵੀਰ ਅਮਨ ਚਢੇਰ, ਪੁਰਸ਼ੋਤਮ ਜੀ, ਸਰਵਣ ਸਿੰਘ ਜੀ, ਸਾਰੇ ਹੀ ਮੇਰੇ ਸਤਿਕਾਰਯੋਗ, ਬਲਦੇਵ ਸਿੰਘ ਭੋਏਵਾਲੇ ਜੀ, ਸਰਦਾਰ ਦਿਲਬਾਗ ਸਿੰਘ ਜੀ, ਸੋਨੀ ਕੱਥੂ ਨੰਗਲ ਜੀ, ਮੇਰੇ ਕਹਿਣ ਤਾਂ ਭਾਵ ਵੀ ਸਾਰੇ ਹੀ ਮੇਰੇ ਇੱਥੇ ਜਿਹੜੇ ਮੇਰੇ ਵੀਰ ਨੇ, ਮੇਰੇ ਸਾਥੀ ਨੇ, ਉਚੇਚੇ ਤੌਰ 'ਤੇ ਪਹੁੰਚੇ ਨੇ, ਅਤੇ ਖਾਸ ਤੌਰ 'ਤੇ ਵੱਖ ਵੱਖ ਪਿੰਡਾਂ ਤੋਂ ਪਹੁੰਚੇ ਹੋਏ ਮੇਰੇ ਨੌਜਵਾਨ ਵੀਰੋ, ਮਤਾਓ ਅਤੇ ਭੈਣੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮੇਰੇ ਵੀਰਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਕਿ ਜਿਹੜਾ ਸਾਨੂੰ ਸਾਰਿਆਂ ਨੂੰ ਇੱਥੇ ਇਕੱਤਰ ਕਰਕੇ ਅਤੇ ਸਾਡੀ ਮਾਂ ਬੋਲੀ ਪੰਜਾਬੀ ਉਹਦੇ ਵਧੀਆ ਵਧੀਆ ਗਾਇਕ ਸੱਦ ਕੇ ਅਤੇ ਸਾਨੂੰ ਆਪਣੇ ਸੱਭਿਆਚਾਰ ਦੇ ਨਾਲ ਜੋੜਨ ਦਾ ਇਹਨਾਂ ਨੇ ਉਪਰਾਲਾ ਕੀਤਾ। ਬੜੀ ਸਾਫ਼ ਸੁਥਰੀ ਇਹਨਾਂ ਨੇ ਗਾਇਕੀ ਦਾ ਇਜ਼ਹਾਰ ਕੀਤਾ ਹਰਮਨ ਨੇ ਅਤੇ ਇਸ ਤੋਂ ਪਹਿਲਾਂ ਮੇਰੇ ਛੋਟੇ ਵੀਰ ਧੀਰੇ ਗਿੱਲ ਨੇ। ਸੋ ਤੁਹਾਨੂੰ ਕਲੱਬ ਵਾਲਿਆਂ ਨੂੰ ਇਸ ਗੱਲ ਦੀ ਮੁਬਾਰਕਬਾਦ ਹੈ ਅਤੇ ਆਸ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਤੁਸੀਂ ਇਸੇ ਤਰ੍ਹਾਂ ਹੀ ਸਾਫ਼ ਸੁਥਰੀ ਗਾਇਕੀ ਦੇ ਨਾਲ ਅਤੇ ਪਿੰਡਾਂ ਦੀ ਸਾਡੀ ਜਿਹੜੀ ਖੇਡ ਕਬੱਡੀ ਹੈ ਉਹਦੇ ਨਾਲ ਇਸ ਇਲਾਕੇ ਦਾ ਮਾਣ ਵਧਾਓਗੇ। ਮੈਂ ਸਰਦਾਰ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਜੀ ਦਾ ਆਪਣੇ ਜ਼ਿਲ੍ਹੇ ਅੰਮ੍ਰਿਤਸਰ ਵਿੱਚ ਅਤੇ ਸਰਦਾਰ ਹਰਪ੍ਰਤਾਪ ਸਿੰਘ ਜੀ ਅਜਨਾਲਾ ਦੇ ਹਲਕੇ ਅਜਨਾਲਾ ਵਿੱਚ ਆਉਣ 'ਤੇ ਜ਼ਿਲ੍ਹਾ ਕਾਂਗਰਸ ਕਮੇਟੀ ਦਿਹਾਤੀ ਵੱਲੋਂ ਤੁਹਾਡੇ ਸਾਰਿਆਂ ਦੀ ਤਰਫੋਂ ਜੀਆਂ ਆਖਦਾ ਅਤੇ ਨਾਲ ਹੀ ਇਹ ਵਿਸ਼ਵਾਸ ਵੀ ਦੋਨਾਂ ਕਿ ਇਹ ਜਿਹੜੇ ਇਲਾਕੇ ਨੇ, ਇਹ ਨਗਰ ਨੇ, ਇਹ ਸਾਰੇ ਹੀ ਬਾਜਵਾ ਸਾਹਿਬ ਸਰਦਾਰ ਹਰਪ੍ਰਤਾਪ ਸਿੰਘ ਅਜਨਾਲਾ ਦੀ ਇਹ ਜਿਹੜੀ ਬੈਲਟ ਹੈ, ਇਹ ਰੀੜ੍ਹ ਦੀ ਹੱਡੀ ਨੇ। ਜਦ ਵੀ ਅਜਨਾਲਾ ਸਾਹਿਬ ਇੱਥੇ ਕੋਈ ਵੀ ਪ੍ਰੋਗਰਾਮ ਦਿੰਦੇ ਨੇ ਅਤੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਇੱਥੇ ਲੋਕ ਆ ਕੇ ਸ਼ਮੂਲੀਅਤ ਕਰਦੇ ਨੇ, ਚਾਹੇ ਉਹ ਧਾਰਮਿਕ, ਸਮਾਜਿਕ ਅਤੇ ਰਾਜਨੀਤਿਕ ਪਿੜ ਕਿਉਂ ਨਾ ਹੋਵੇ, ਤੁਹਾਨੂੰ ਅੱਜ ਇੰਨੀ ਗਰਮੀ ਦੇ ਵਿੱਚ ਵੀ ਇਹ ਇਕੱਠ ਇਸ ਗੱਲ ਦਾ ਦਰਸਾਉਂਦਾ ਹੈ ਕਿ ਸਾਰੇ ਹੀ ਸਰਦਾਰ ਹਰਪ੍ਰਤਾਪ ਅਜਨਾਲਾ ਦੇ ਨਾਲ, ਅਜਨਾਲਾ ਪਰਿਵਾਰ ਦੇ ਨਾਲ, ਤੁਹਾਡੇ ਨਾਲ ਅਤੇ ਤੁਹਾਡੀ ਪਾਰਟੀ ਇੰਡੀਅਨ ਨੈਸ਼ਨਲ ਕਾਂਗਰਸ ਦੇ ਨਾਲ ਪਿਆਰ ਕਰਦੇ ਨੇ। ਸੋ ਤੁਹਾਡਾ ਇੱਥੇ ਆਉਣ 'ਤੇ ਬਹੁਤ ਬਹੁਤ ਧੰਨਵਾਦ ਜੀ ਆਇਆਂ। ਸਰਦਾਰ ਹਰਪ੍ਰਤਾਪ ਜੀ ਅਜਨਾਲਾ ਕਿਉਂਕਿ ਪਰਿਵਾਰਕ ਰੁਝੇਵਿਆਂ ਦੇ ਕਾਰਨ ਉਹ ਵਿਦੇਸ਼ ਗਏ ਨੇ, ਉਹਨਾਂ ਦੇ ਛੋਟੇ ਭਾਈ ਸਰਦਾਰ ਜੁਗਰਾਜ ਸਿੰਘ ਜੀ ਅਜਨਾਲਾ ਇੱਥੇ ਪਹੁੰਚੇ ਨੇ ਅਤੇ ਸਰਦਾਰ ਹਰਪ੍ਰਤਾਪ ਅਜਨਾਲਾ ਨੇ ਟੈਲੀਫੋਨ 'ਤੇ ਸਰਦਾਰ ਤ੍ਰਿਪਤਿੰਦਰ ਸਿੰਘ ਜੀ ਬਾਜਵਾ ਜੀ ਨੂੰ ਬੇਨਤੀ ਕੀਤੀ ਕਿ ਬਾਜਵਾ ਸਾਹਿਬ ਤੁਸੀਂ ਸਾਰੇ ਰੁਝੇਵੇਂ ਛੱਡ ਕੇ ਅਤੇ ਆਪਣੇ ਛੋਟੇ ਭਰਾ ਦੇ ਹਲਕੇ ਵਿੱਚ ਆਉਣਾ ਹੈ ਅਤੇ ਥੋੜ੍ਹਾ ਬਹੁਤਾ ਮਾਣ ਸਤਿਕਾਰ ਵੀ ਇਸ ਕਲੱਬ ਵਾਲਿਆਂ ਦਾ ਮਾਲੀ ਤੌਰ 'ਤੇ ਵੀ ਦੇਣਾ ਹੈ। ਬਾਕੀ ਜੋ ਉਹ ਆਉਣਗੇ, ਬਾਕੀ ਜੋ ਪ੍ਰੋਗਰਾਮ ਹੋਣਗੇ, ਜੋ ਪਿੰਡਾਂ ਦੇ ਵਿਕਾਸ ਦੇ ਕੰਮ ਨੇ, ਉਹ ਅਜਨਾਲਾ ਸਾਹਿਬ ਬਾਜਵਾ ਸਾਹਿਬ ਨਾਲ ਆਮ ਮੀਟਿੰਗ ਕਰਕੇ ਅਤੇ ਤੈਅ ਕਰਨਗੇ। ਅੱਜ ਤੁਹਾਡੇ ਸਾਰਿਆਂ ਵੱਲੋਂ, ਕਲੱਬ ਵੱਲੋਂ ਮੈਂ ਵੀ ਬੇਨਤੀ ਕਰਦਾ ਬਾਜਵਾ ਸਾਹਿਬ ਨੂੰ ਕਿ ਅੱਜ ਥੋੜ੍ਹਾ ਜਿਹਾ ਜੋ ਵੀ ਜਾਇਜ਼ ਸਮਝਦੇ ਹੋਣਗੇ ਉਹ ਕਲੱਬ ਨੂੰ ਕੁਝ ਨਾ ਕੁਝ ਮਾਲੀ ਸਹਾਇਤਾ ਦੇ ਕੇ ਜ਼ਰੂਰ ਜਾਣ। ਸੋ ਸਾਰੇ ਜਿਹੜੇ ਲੋਕ ਨੇ ਉਹ ਕਬੱਡੀ ਵੇਖਣ ਦੇ ਚਾਹਵਾਨ ਨੇ, ਉੱਥੇ ਜਾ ਰਹੇ ਨੇ, ਅਤੇ ਹੁਣ ਮੈਂ ਬੇਨਤੀ ਕਰਦਾ ਸਰਦਾਰ ਤ੍ਰਿਪਤਿੰਦਰ ਸਿੰਘ ਬਾਜਵਾ ਜੀ ਨੂੰ ਕਿ ਉਹ ਆ ਕੇ 2 ਮਿੰਟ ਤੁਹਾਡੇ ਨਾਲ ਵਿਚਾਰ ਸਾਂਝੇ ਕਰਨ। ਸਰਦਾਰ ਤ੍ਰਿਪਤ ਰਜਿੰਦਰ ਸਿੰਘ ਜੀ ਬਾਜਵਾ, ਕੈਬਨਿਟ ਮੰਤਰੀ ਪੰਜਾਬ, ਉਹ ਸਾਡੇ ਨਾਲ ਆ ਰਹੇ ਨੇ ਅਤੇ ਉਹ ਤੁਹਾਡੇ ਨਾਲ ਵਿਚਾਰ ਸਾਂਝੇ ਕਰਦੇ ਨੇ। ਉਸ ਤੋਂ ਬਾਅਦ ਆਪਾਂ ਸਾਰਿਆਂ ਨੇ ਹੀ ਬੜੇ ਸੁਚੱਜੇ ਢੰਗ ਦੇ ਨਾਲ ਇੱਥੇ ਜਿਹੜੀਆਂ ਸਨਮਾਨਿਤ ਕਰਨੀਆਂ ਸ਼ਖਸੀਅਤਾਂ ਉਹਨਾਂ ਨੂੰ ਸਨਮਾਨਿਤ ਦੇ ਕੇ ਅਤੇ ਫਿਰ ਅਸੀਂ ਕਬੱਡੀ ਦੇ ਪਿੜੇ ਜਾ ਕੇ ਅਤੇ ਉੱਥੇ ਮੈਚ ਜਿਹੜੇ ਨੇ ਉਹ ਸ਼ੁਰੂ ਕਰਾਉਣੇ ਨੇ ਅਤੇ ਇੱਕ ਵਾਰੀ ਫਿਰ ਸਾਰੇ ਹੀ ਤੁਹਾਡੇ ਕਲੱਬ ਵਾਲਿਆਂ ਦਾ, ਤੁਹਾਡੇ ਸਾਰਿਆਂ ਦਾ, ਜਿਹੜੀ ਮੇਰੀ ਸਾਥੀ, ਮੇਰੀ ਟੀਮ ਨੇ, ਸਰਦਾਰ ਪ੍ਰਸ਼ੋਤਮ ਸਿੰਘ ਹੋਣੀ, ਸੁੱਖ ਹੋਣੀ, ਅਮਨ ਚਢੇਰ ਜੀ ਹੋਣੀ, ਸਾਰੇ ਹੀ ਮੇਰੇ ਵੀਰ ਜਿਹੜੇ ਇੱਥੇ ਬੈਠੇ ਨੇ, ਡਿਪਟੀ ਸਾਹਿਬ ਨੇ, ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਮੈਂ ਬੇਨਤੀ ਕਰਦਾ ਸਰਦਾਰ ਤ੍ਰਿਪਤ ਰਜਿੰਦਰ ਸਿੰਘ ਜੀ ਬਾਜਵਾ ਜੀ।
ਅੱਜ ਮੋਹਨ ਭੰਡਾਰੀਆਂ ਪਿੰਡ ਦੇ ਵਿੱਚ ਬਾਬਾ ਰੱਤਾ ਪੀਰ ਦਾ ਮੇਲਾ ਵੇਖਣ ਦਾ ਮੌਕਾ ਮਿਲਿਆ। ਅਸੀਂ ਸਿਆਸੀ ਜ਼ਿੰਦਗੀ ਦੇ ਵਿੱਚ ਹੋਰਨਾਂ ਕੰਮਾਂ 'ਚ ਰੁੱਝੇ ਰਹਿੰਦੇ ਹਾਂ, ਪਰ ਕਲਚਰਲ ਪ੍ਰੋਗਰਾਮ ਦੇਖਣ ਦਾ ਪ੍ਰੋਗਰਾਮ ਬਹੁਤ ਘੱਟ ਮਿਲਦਾ। ਸੋ ਇਸ ਕਲੱਬ ਦੇ ਸੱਦੇ 'ਤੇ ਅੱਜ ਆਏ ਹਾਂ। ਹਰਪ੍ਰਤਾਪ ਅਜਨਾਲਾ ਜੀ ਨੇ ਟੈਲੀਫੋਨ ਕੀਤਾ ਸੀ ਵੀ ਜ਼ਰੂਰ ਜਾਇਓ, ਸੋ ਉਹਨਾਂ ਦਾ ਹੁਕਮ ਵਜਾਉਣ ਲਈ ਆਇਆ ਵਾਂ। ਲੋਕਾਂ ਦਾ ਧਿਆਨ ਕਬੱਡੀ ਵੱਲ ਅਤੇ ਗੀਤ ਸੰਗੀਤ ਵੱਲ ਆ, ਅਤੇ ਇਹੋ ਜਿਹੇ ਵੇਲੇ ਲੈਕਚਰਬਾਜ਼ੀ ਵੀ ਬੜੀ ਘੱਟ ਆਉਣੀ ਚਾਹੀਦੀ ਹੈ। ਸੋ ਵਧਾਈ ਦੇਣਾ ਕਿ ਤੁਸੀਂ ਨੌਜਵਾਨਾਂ ਨੂੰ ਮੇਲਿਆਂ ਵਾਲੇ ਪਾਸੇ, ਖੇਡਾਂ ਵਾਲੇ ਪਾਸੇ ਲਾ ਰਹੇ ਹੋ, ਜਿਹਦੇ ਨਾਲ ਜਿਹੜੀ ਕੈਪਟਨ ਸਾਹਿਬ ਦੀ ਪਾਲਿਸੀ ਹੈ ਵੀ ਜੋ ਨੌਜਵਾਨਾਂ ਨੂੰ ਨਸ਼ੇ ਵਾਲੇ ਪਾਸਿਓਂ ਹਟਾਉਣਾ, ਉਹਦੇ 'ਚ ਤੁਹਾਡੀ ਇਹ ਪਾਲਿਸੀ ਜਿਹੜੀ ਹੈ ਬੜੀ ਕਾਮਯਾਬ ਹੋ ਰਹੀ ਹੈ, ਤੁਹਾਡੀ ਮਦਦ ਦੀ ਲੋੜ ਹੈ। ਸੋ ਪ੍ਰਧਾਨ ਜੀ ਸੱਜਰ ਸਾਹਿਬ, ਅਜਨਾਲਾ ਸਾਹਿਬ ਦੇ ਭਰਾ ਆਏ ਨੇ, ਇਸ ਕਲੱਬ ਦੇ ਪ੍ਰਧਾਨ ਇਕਬਾਲ ਸਿੰਘ ਹੋਰੀ, ਸਰਵਨ ਸਿੰਘ ਹੋਰੀ, ਮੈਂ ਸਾਰਿਆਂ ਦਾ ਰਿਣੀ ਹਾਂ ਜਿਨ੍ਹਾਂ ਅੱਜ ਇੱਥੇ ਸੱਦ ਕੇ ਮੈਨੂੰ ਮਾਣ ਬਖਸ਼ਿਆ। ਅਜਨਾਲਾ ਸਾਹਿਬ ਨੇ ਹੁਕਮ ਕੀਤਾ ਸੀ ਵੀ ਕੁਝ ਨਾ ਕੁਝ ਅਨਾਊਂਸ ਕਰਕੇ ਆਇਓ, ਮੈਂ 2 ਲੱਖ ਰੁਪਈਆ ਕਲੱਬ ਵਾਲਿਆਂ ਨੂੰ ਦੇਣਾ ਵਾਂ। ਬਾਕੀ ਇਸ ਪਿੰਡ ਦੀਆਂ ਗਲੀਆਂ ਨਾਲੀਆਂ ਦੀ ਜੋ ਵੀ ਹਰਪ੍ਰਤਾਪ ਅਜਨਾਲਾ ਚਾਹੇਗਾ ਜਿਸ ਕੰਮ ਲਈ, ਮੈਂ 5 ਲੱਖ ਰੁਪਈਆ ਹਰਪ੍ਰਤਾਪ ਅਜਨਾਲਾ ਦੀ ਡਿਸਪੋਜ਼ਲ 'ਤੇ ਰੱਖਣਾ, ਉਹ ਪਿੰਡ ਨੂੰ ਜਿਸ ਮਰਜ਼ੀ ਕੰਮ 'ਤੇ ਦੇ ਦੇ। ਸੋ ਤੁਹਾਡਾ ਇਸ ਸੱਦਣ ਦਾ ਬਹੁਤ ਬਹੁਤ ਸ਼ੁਕਰੀਆ। ਆਓ ਸਾਰੇ ਜਣੇ ਚੱਲ ਕੇ ਕਬੱਡੀ ਦਾ ਮਜ਼ਾ ਮਾਣੀਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ। ਬੰਦੇ ਹੋਏ ਪੰਜਾਬ ਦੀ ਤਰ੍ਹਾਂ।